शुक्रिया मेरी अजीजा राजवंत पंजाबी गुरसेवक ते मेरे बहुत ही प्यारे विद्यार्थी गुरजन ते सामने बैठे विद्यार्थियों। दुनिया के 195 मुल्क ने 800 करोड़ की आबादी है तो उन्होंने 799,99,99,000 सियाने ने मैं कल्ला ही मूर्ख हाँ। तुम पुछोगे किवें मूर्ख हैं, इसलिए कि मैं ये सच का ज्ञान है। पहली गल, दुनिया 7,000 जबाना ने, 7,000 भाषावां, 2,000 हिंदुस्तान दियाँ, 22 संविधान दियाँ, 24 साहित्य अकैडमी मिलती है अवार्ड, जितों मैं भी अवार्ड मिले ट्रांसलेशन का, मेरे शागिर्द दर्शन आश्रम में मिले हुआ है। तो इन सारिया जबाना चो मैं 4.5 जबाना आदि, पंजाबी, हिंदी, अंग्रेजी। उवें स्पीड ला लो कि पंजाबी रोल्स रॉयस कार होगी, हिंदी थोड़ा जा थले आ जाओ, तो अद्धी उर्दू, थोड़ी थोड़ी अरबी, फारसी, संस्कृत। तो मैं 4.5 जबाना कच्चिया पक्या सीख के दावा करा मैं बहुत कुछ आता है, तो फिर मैथों वह तो मूर्ख कोई होया ना। इस तरह दुनिया की 800 करोड़ आबादी, 195 मुल्क, मैं 15-20 देखे ने, जो होर जिंदा रह गया 20-25 देख लाँगे। 800 करोड़ चो 14 करोड़ पंजाबी ने, तो 14 करोड़ पंजाबियों तक मेरी पहुँच है। तो थोड़ी बहुत ही मेरी ठगी चलती हुई तो शायद दूजे भी पता होएगा, कोई हिंदी उर्दू वाले इधर उधर, तो कुल मिला के जो मैं 20 करोड़ बंदे भी जानते हो, 780 करोड़ बंदे मैं जानते नहीं। 150 मुल्क मैं गया नहीं। तो सब तो वड्डी गल कि मैं पता है कि जिंदगी एक बार की खेड़ है, एक बार जमना, एक बार मरना। अपना धर्म नाल कोई विरोध नहीं, पर जिहड़े धर्म के व्यापारी ने उन्होंने ना कुछ देना ना लैना, इधर का मार उधर करना। अगला जन्म होएगा, कोई जन्म जन्म नहीं होंदा। कार का एक्सीडेंट होंदा, वह कबाड़िए कोल पहुँच जाती है, तो बंदा भी एक मिनट छोड़ रह जाता, बस अगला जन्म सुधार लो भाई, आही जन्म सुधार लो। पहला साह लैन तो लैके आखिरी साह लैन तक जिंदगी का सच यही है। मैं जिहड़ियां तुहानूं छोटी छोटी गल्लां दसनियां वो यही दसनियां कि जिंदगी एक बारी मिलती है। जिहड़े पिंड वाले बच्चे ने तुसीं शब्द एक सुना होगा अत बत फेर सही, जिन्हां ने सुने हाथ खड़े करो, अत बत फेर सही सुना है, इन्हां नूं छड्ड के हुण देख लो अपनी पंजाबी किन्नी तरक्की करके। 40-50 साल पुराने शब्द नहीं सानू आते, नवे असी जा रहे हैं। कंप्यूटर ए रैम, टिमकी रैम, इमकी रैम, तो मैं सिर्फ अपने बचपन के शब्द बोले, 40-50 साल पुराना होएगा। जो असी खेडते सी कच्चिया थावं होंदिया सी, तो जो खेडना तो किसी ने रोंडी पिट लैनी जिन्हों चीट करना कहते, तो तरीका यह होंदा सी जिहड़े स्कोर बनाने होंदे सी अपने, कि उत्थे मिट्टी दे लाइना लाई जाने 1, 2, 3, 4, क्योंकि कुछ अनपढ़ बंदे भी होंदे सी नाल दे, 1, 2, 3 च फिर गिन लैना कि मेरे इन्ने नंबर हो गए। तो जोड़ा ज़्यादा सियाणा होंदा सी उन्हें विचों ऐ मेस देना 1-2, फिर तो मेरे वर्ग उस तो भी ज़्यादा सियाणा होंदा, उन्हें सारे मेस देने। मैं कहना अत बत फेर सी, लेट अस रीस्टार्ट। खेड दे विच रीस्टार्टिंग हो सकती है बेटा, लेकिन जिंदगी च कोई रीस्टार्टिंग नहीं। दूजी गल, सब तो वड्डी कमाई प्यार होंदा, रिश्ते होंदे ने। लोग एवं झूठे काम च लगे हुए ने, साडा दा बाबा पहले ही दस गए सच्चा सौदा की है। 24 साल 36,000 किलोमीटर पैदल सफर किया सी बाबा नाल, मेरे लिए एवर ग्रेट द ग्रेटस्ट स्कॉलर ने, सब तो वड्डे मोटीवेशनल परसनैलिटी उ ने जिन्हों तो मैं सीखा। चलो एक दो निक्किया गल्लां नाल मैं स्टार्ट किया, जिस मकसद लिए अज मैं आया जां मैनूं बुलाया गया, वह मकसद ये है कि मैं तुहानूं जिहड़ा काम मैं इस यूनिवर्सिटी 42 साल आपे करता रहा, मैं 42 साल इतने पढ़ाया, 42 PhD करवाए ने, 125 के करीब MPhil करवाए ने, बाकी सैकड़े हज़ार बच्चों मेरा रिश्ता रहा तो है, मेरे फोन 6,000 नंबर ने, ते तो शामिल होकर अज मेरा ख्याल है 6,050-60 हो जाने हैं, तो मैं 1 सैकेंड के हर नंबर कट लैना, तो मैं हर स्टूडेंट के घर भी पहुँच जाता, उन्होंने विहां से भी चल जाता है। वो मेरे को बहुत सारिया जुगत है, वो थोड़ा सारिया ऑनलाइन ही पहुँचता, ऑफलाइन एक नवी बीमारी चली है ऑनलाइन, मतलब घर बैठ के तुसी कपड़े पाए नहीं, तैयार होए नहीं, उबासियाँ ले जाने, तो सैमीनार अटेंड कर रहे। एनी हाउ लैट्स कम टू द पॉइंट। पहली गल,
मैं अपनी क्लास च पहले दिन जदों पढ़ाउंदा सी सब दे नां जानदा सी, ना इसलिए जानदा सी कि मेरा इन्हां नाल एक साल का रिश्ता। तो हुण जदों मैं इत्थे नहीं पढ़ा रहा तो अज मैं इसलिए आया कि जो काम मैं हर साल अपने आप करता सी इन्हां ने मैनूं मौका दित्ता करन दा। तो मैं कह सकदा कि 2023-24 दे सैशन नूं मैं मिलिया हां। सब तो पहला तो हाथ खड़े करके मैं दसो बई किहड़े बच्चे इस बार एम ए फस्ट ईयर जां जिहड़ा साडे ऑनर स्कूल की थां ते मल्टी डिसिपलन कोर्स शुरू होया उस फस्ट ईयर वाले किहड़े ने, चंगी तरह हाथ खड़े करो तो पता लग जाए जो बाकी पुराने ने। तो ज़्यादा मेरा फोकस तुहाडे ते होना। पहली गल तो यह कि बहुत सारे बंदे जो पंजाबी बेटा आवाज़ क्लीयर आ रही, जिहड़े बहुत सारे बंदे पंजाबी आउंदे ने बहुत घट हों जो चा ना लाते खुशी ना लाते हैं, पर कि ना कि खदशा बैठा होंगे भी साढ़ा की बनूगा। तो सुख न बहुत गिनती पंजाबियों की उन्होंने है जो कह जी पंजाबी पंजूबी की होंगी है। मेरे सामने को बंदा पंजूबी कह के देखे फिर देखो मैं हाल की करता। तो कम तो विषय ले जो मैं थोड़ा तो अच्छ दस के जाना तो तुम जान लगे सोचूगा कि हाँ बेस्ट कोर्स दुनिया जो कोई कर रहे हैं तो असं यही कर रहे हैं। जो मैं डिपार्टमेंट की मार्केटिंग नहीं कर रहा, जो मैं अपनी जबान की मार्केटिंग कर रहा, जिहड़ी जबान इन्नी कु अमीर है कि जे विरासत वल जाइए तो दुनिया की सब तो पहली जबान नाल इहदी सकीरी रलदी है, ते जे अज वल जाइए तो दुनिया के 195 मुल्कां चों 150 मुल्कां च पंजाबी वसदे ने, पंजाबी बोलते हैं। जिन्हां नूं वहम है कि बाहरले देशां च पंजाबी है नहीं, पंजाबी है नहीं, पंजाबी मर गई, पंजाबी मर गई, तुहानूं इह गल कदे समझ नहीं आई भी जिउंदी जागदी कोई शख्सियत किवें मर सकदी है, पंजाबी तां कदे मर ही नहीं सकदी। अच्छा कहना नहीं चाहिए रिकॉर्डिंग हो रही है तो जिहड़े बंदे पंजाबी मर गई करदे उहनां दे अपने न्याणे तां पंजाबी है नहीं। मैं डेटा कढ के दस सकदा ते विदेशां दे विच कॉन्फ्रेंस होंदियां जून जुलाई दे महीने, साढ़े होंदियां दसंबर दे महीने। हुण मैं इंप्लाई नहीं ना इसलिए खुली गल कर सकदा, मैनूं कहड़ा कितों चिट्ठी आऊगी वीसी तों कि तूं गलत गल करदा। उधर जून जुलाई च कॉन्फ्रेंसां पछमी मुल्कां च, इधर नवंबर दसंबर। उत्थे जून जुलाई दे विच मौसम इहो जिहा हुंदा है जिथे इधर लैण जाण नूं जी करदा कि इत्थे गर्मी है उत्थे जाओ, तो फिर कॉन्फ्रेंस कराउंदे ने पंजाबी भाषा का भविख। तो दसंबर चोणां दे हड कुंगड़ जांदे आ, कालियां बर्फां पैंदियां, फिर असीं कॉन्फ्रेंस के बुला लैंदे आ, वह इधर आ जांदे आ, 6 महीने उधर 6 महीने इधर। वह आके कहिंदे पंजाबी मर गई पंजाबी मर गई, जे कहिंदा पंजाबी मर गई पंजाबी मर गई, ना पंजाबी मरी सी ना पंजाबी है ते ना पंजाबी रहिंदी दुनिया तक कदे मरेगी, अपने दिमाग विच बिठा। और मैं गल तत्थां दे आधार ते कह रहा, कोई इमोशनल होके नहीं कह रहा, मेरी माँ मेरी माँ मेरी माँ। मैं अपनी माँ नूं बहुत प्यार करदा, पर माँ उही हुंदी है जिहड़ी तुहानूं कम लावे। तुसीं माँ दे गोडे नाल बह के लत्तां घुटी जाओ ते तुसीं फिजियोथेरेपिस्ट होवो ना ते माँ दा गिट्टा तोड़ दो, इह कहिड़ी सेवा होई भई। नॉन प्रोफेशनल्स आर देयर जिहड़े कहिंदे आ पंजाबी माँ दी सेवा करनी। डॉक्टर सेवा कर सकता, तुसी पंजाबी दे डॉक्टर बनना, तुहानू पता होवे पंजाबी की है ते किवें पढ़ाउणी है। ते सियाणी मां कहूगी भी चल जा, सब तो पहला घरों बाहर तुरे। मैं बहुत वड्डे टीचरां तो पढ़िया, मैनूं इस गल दा माण है, साडे स्टार वार्स प्रोफेसर गुलवंत सिंह पंजाबी हिंदी अंग्रेजी उर्दू अरबी फारसी बंगाली भाषा के विद्वान, डॉक्टर चरण सिंह नाटककार दलीप कौर टिवाणा, डॉक्टर प्रेम प्रकाश सिंह संस्कृत भाषा के विद्वान, डॉक्टर रतन सिंह जग्गी मेडिवल पीरियड के स्कॉलर। तो मैरन टिवाण ना मेरा बहुत नेड़ता का रिश्ता से, गुस्से गिले का रिश्ता से, जिम्मे घर चप्पा कर लेना। तो मैं जो एम फिल पढ़ता एक एग्जाम्पल देन लग्या, तो मैडम मेरे टीचर से, तो टर्म पेपर पढ़ना से मैं, तो मैं अपनी हवा च कि नाटक का मैडम का फील्ड नहीं है, डॉक्टर चरण सिंह रिटायर हो चुके से, मैडम ड्रामा पढ़ा लग गए, तो मैं पेपर लिखा जाके दे आया। तो जिस दिन पढ़ना सी बाहर खड़ा उड़ीक रहा, मैडम आवगे पेपर देंगे आप पढ़ देंगे। तो मैडम तो इन्होंने हसबेंड आ गए बहुत हौली जे बोलते हैं। मैं कहा प्रोफेसर मैडम कहते अच्छ बीमार ने उन्होंने आना नहीं। मैं कहा जी अच्छा,
ਤੇ ਤੁਹਾਡਾ ਕਹਿੰਦੇ ਪੇਪਰ ਦਿੱਤਾ ਸੀ। ਮੈਂ ਪੇਪਰ ਫੜਿਆ, ਉਹਦੇ ਐਂ ਕਾਟੇ ਟਕ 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 ਟਕ, ਸੌਰੀ ਕਾਟੇ, ਪਿੱਛੇ ਲਿਖਿਆ ਦੁਬਾਰਾ ਲਿਖੋ। ਹੁਣ ਮੈਡਮ ਦਾ ਫੀਲਡ ਨਹੀਂ ਸੀ ਡਰਾਮਾ, ਡਾਕਟਰ ਚਰਨ ਸਿੰਘ ਮੇਰੇ ਟੀਚਰ ਸੀ, ਉਹ ਰਿਟਾਇਰ ਹੋ ਚੁੱਕੇ ਸੀ, ਅਤੇ ਮੈਡਮ ਦੀ ਉਦੋਂ ਵੀ ਐਮਫਿਲ 'ਚ ਪੜ੍ਹਦਾ, ਡਰਾਮੇ ਦੀ ਕਲਾਸ ਮੈਨੂੰ ਭੇਜਦੇ ਸੀ, ਤੂੰ ਜਾ। ਮੈਂ ਰੋਂਦਾ ਰੋਂਦਾ ਘਰ 'ਚ ਚਲਿਆ ਗਿਆ। ਮੈਂ ਕਿਹਾ ਮੈਡਮ ਆ ਕੇ ਲਿਖਿਆ, ਉਹ ਕਾਟੇ ਕੋਈ ਮਾਰਤੇ। ਉਹ ਕਹਿੰਦੇ ਮਾਰਤੇ। ਮੈਂ ਕਿਹਾ ਜੀ, ਜਦੋਂ ਮੈਂ ਥੋੜ੍ਹਾ ਸਹਿਜ ਹੋਇਆ ਵੀ ਤੁਸੀਂ ਆਪ ਕਹਿੰਦੇ ਹੋ ਡਰਾਮਾ ਤੁਹਾਡਾ ਫੀਲਡ ਨਹੀਂ ਹੈ ਵੀ ਨਹੀਂ, ਅਤੇ ਡਰਾਮਾ ਮੇਰਾ ਫੀਲਡ ਆ। ਉਦੋਂ ਵੀ ਮੈਂ ਬੜਾ 30 ਮਾਰਕਾਂ ਸੀ, ਥੀਏਟਰ ਥੂਟਰ ਲਟਰਮ ਪਟਰਮ ਸਵਾ ਕੇ ਸਾਰਾ ਕੁਛ ਕਰਦਾ ਸੀ, ਅਤੇ ਮੇਰੀ ਦੋਸਤੀ ਆਪਣੇ ਤੋਂ ਵੱਡਿਆਂ ਨਾਲ ਹੁੰਦੀ ਹੈ ਜਾਂ ਛੋਟਿਆਂ ਨਾਲ ਹੁੰਦੀ ਹੈ, ਹਾਣੀਆਂ ਨਾਲ ਕੋਈ ਦੋਸਤ ਨਹੀਂ, ਜਾਬਾਂ ਦਾ ਭੇੜ ਹੀ ਹੁੰਦਾ, ਹਾਂ ਹੀ ਕਰੀ ਜਾਓ। ਇਸ ਲਈ ਮੇਰੀਆਂ ਦੋਸਤੀਆਂ ਜਾਂ ਵੱਡਿਆਂ ਨਾਲ ਜਾਂ ਸਭ ਤੋਂ ਛੋਟਿਆਂ ਨਾਲ, ਜਿਹੜਾ ਇਸ ਵੇਲੇ ਮੇਰਾ ਸਭ ਤੋਂ ਵੱਡਾ ਦੋਸਤ ਆ, ਜਿਹੜਾ ਇਹਦੇ ਮੂੰਹ 'ਚੋਂ ਨਾਂ ਰਾਜਵੰਤ ਕੌਰ ਮਾਨ ਨਿਕਲ ਗਿਆ ਸੀ, ਉਹ ਤੁਹਾਨੂੰ ਦੱਸ ਦਿੰਦਾ, ਇੱਕ ਇਪਟਾ ਮੂਵਮੈਂਟ ਚੱਲੀ ਹੈ, ਥੀਏਟਰ ਦੀ ਪਰਸਨੈਲਿਟੀ ਨੇ ਰਾਜਵੰਤ ਕੌਰ ਮਾਨ, ਉਹਦੀ 92 ਸਾਲ ਦੀ ਉਮਰ ਹੈ। ਸੋ 92 ਸਾਲ ਦੀ ਉਮਰ ਤੋਂ ਲੈ ਕੇ 9 ਦਿਨ ਦੇ ਜਵਾਕ ਤੱਕ ਮੇਰੀ ਸਭ ਨਾਲ ਦੋਸਤੀ ਹਾਣੀਆਂ ਨਾਲ ਹੈ ਨਹੀਂ, ਚਾਹਣੀ ਨਾਲ ਤਾਂ ਵੀ ਨਹੀਂ ਕਿ ਹਾਣੀ ਸ਼ਾਮ ਨੂੰ ਬਿਜ਼ੀ ਹੁੰਦੀ ਆ 4 ਘੰਟੇ 5 ਘੰਟੇ, ਉਹਨਾਂ ਨੇ ਸ਼ਾਮ ਨੂੰ ਮਹਿਫਲ ਮੁਹਫਲ ਲਾਉਣੀ ਹੁੰਦੀ ਆ, ਅਤੇ ਮੈਂ ਚਾਹ ਪੀਣ ਵਾਲਾ ਬੰਦਾ, ਇਸ ਲਈ ਮੈਂ ਸ਼ਾਮ ਨੂੰ ਕੰਮ ਦਾ ਨਹੀਂ ਕਿਸੇ ਦਾ। ਸੋ ਇਸ ਕਰਕੇ ਹਾਣੀਆਂ ਨਾਲ ਮੇਰੀ ਬਹੁਤੀ ਬਣਦੀ ਨਹੀਂ, ਪਰ ਮੈਂ ਮਹਿਫਲਾਂ ਅਟੈਂਡ ਕਰਦਾ ਉਹਨਾਂ ਦੀਆਂ, ਬਿਨਾਂ ਪੀਤੇ ਉਹਨਾਂ ਤੋਂ ਬਾਅਦ ਨਸ਼ੇ ਵਿੱਚ ਰਹਿੰਦਾ, ਅਤੇ ਉਹਨਾਂ ਨੂੰ ਘਰੋਂ ਘਰ ਛੱਡਣ ਦੀ ਡਿਊਟੀ ਵੀ ਨਿਭਾਈ ਹੋਈ ਹੈ। ਸੋ ਲੈਟਸ ਕਮ ਟੂ ਦਾ ਪੁਆਇੰਟ, ਇਸ ਲਈ ਮੇਰਾ ਸਤਿਕਾਰ ਹੈ ਪਰਿਵਾਰਾਂ 'ਚ ਬਹੁਤ ਜ਼ਿਆਦਾ, ਹਾਲਾਂਕਿ ਕੋਈ ਵੱਡੀ ਗੱਲ ਨਹੀਂ ਹੈ, ਕੋਈ ਐਡੀ ਮਾੜੀ ਗੱਲ ਨਹੀਂ। ਸ਼ਰਾਬ ਪੀਣੀ ਜਿਹਨੂੰ ਚੰਗੀ ਲੱਗਦੀ ਪੀਓ, ਮੈਨੂੰ ਨਹੀਂ ਚੰਗੀ ਲੱਗਦੀ, ਮੈਂ ਨਹੀਂ ਪੀਂਦਾ, ਕਦੇ ਨਹੀਂ ਪੀਤੀ, ਇਹ ਕੋਈ ਫੰਡਾ ਨਹੀਂ ਕਿ ਇਹ ਚੀਜ਼ ਪੀਓ ਨਾ ਪੀਓ, ਜੋ ਜੀ ਕਰਦਾ ਕਰੋ, ਪਰ ਤੁਹਾਡੇ ਕੋਈ ਵੀ ਕੰਮ ਕਰਨ ਨਾਲ ਕਿਸੇ ਦੂਸਰੇ ਨੂੰ ਤਕਲੀਫ ਨਾ ਹੋਵੇ, ਬਸ ਇੰਨਾ ਕੁ ਫਾਰਮੂਲਾ। ਤਾਂ ਮੈਡਮ ਨੂੰ ਕਿਹਾ, ਮੈਡਮ ਵੀ ਤੁਸੀਂ ਕਾਟੇ ਮਾਰ ਕੇ ਲਿਖਤਾ, ਦੁਬਾਰਾ ਲਿਖੋ, ਦੱਸੋ ਤੁਸੀਂ ਮੈਂ ਕੀ ਲਿਖਾਂ। ਕਹਿੰਦੇ ਮੈਨੂੰ ਕੀ ਪਤਾ ਕੀ ਲਿਖੇ, ਮੇਰਾ ਕਿਹੜਾ ਡਰਾਮਾ ਫੀਲਡ ਆ। ਮੈਂ ਕਿਹਾ ਜੀ, ਤੁਹਾਡਾ ਡਰਾਮਾ ਫੀਲਡ ਨਹੀਂ, ਮੈਂ ਆਪਣੇ ਵੱਲੋਂ ਪੇਪਰ ਬੜਾ ਅੱਛਾ ਲਿਖਿਆ, ਕੱਲ੍ਹ ਅੱਜ ਤੇ ਭਲਕ ਨਾਟਕ ਦਾ ਬ੍ਰੈਕਤੀਅਨ ਥੀਏਟਰ ਤੋਂ ਸਟੱਡੀ ਕੀਤੀ ਹੋਈ ਹੈ। ਕਹਿੰਦੇ ਬਸ ਮੈਨੂੰ ਨਹੀਂ ਪਤਾ, ਦੁਬਾਰਾ ਲਿਖ। ਮੈਂ ਜਦੋਂ ਉੱਠਣ ਲੱਗਿਆ, ਮੈਂ ਕਿਹਾ ਜੀ ਮੈਂ ਦੁਬਾਰਾ ਲਿਖ ਲਿਆ, ਮੈਂ ਕੋਈ ਗੱਲ ਨਹੀਂ, ਭਾਵੇਂ ਦੁਬਾਰਾ ਲਿਖਾ ਲਓ, 4 ਲਿਖਾ ਲਓ, 50 ਲਿਖਾ ਲਓ, ਮੈਨੂੰ ਕੋਈ ਦਿੱਕਤ ਨਹੀਂ। ਕਹਿੰਦੇ ਮੈਂ ਇਸ ਲਈ ਤੁਹਾਨੂੰ ਦੁਬਾਰਾ ਲਿਖਣ ਲਈ ਕਿਹਾ ਕਿ ਮੈਨੂੰ ਇਹ ਜਚੇ ਜਾਣੀ। ਮੈਂ ਕਿਹਾ ਜੀ ਅੱਛਾ। ਕਹਿੰਦੇ ਅਸਲ 'ਚ ਜੋ ਮੈਡਮ ਨੇ ਮੈਨੂੰ ਗੁਰਮੰਤਰ ਦਿੱਤਾ, ਜੋ ਮੈਂ ਇੱਥੇ ਫੜਿਆ ਹੋਇਆ, ਜਿਸ ਵੇਲੇ ਉਹਨਾਂ ਨੇ ਮੈਨੂੰ ਗੁਰਮੰਤਰ ਦਿੱਤਾ ਉਦੋਂ ਮੇਰੀ ਮਾਂ ਜਿਉਂਦੀ ਸੀ, ਪਰ 4 ਸਾਲ ਬਾਅਦ ਮੇਰੀ ਮਾਂ ਦੁਨੀਆ ਤੋਂ ਚਲੀ ਗਈ, ਅਤੇ ਅੱਜ ਮੈਨੂੰ ਉਹ ਸਾਰੀਆਂ ਗੱਲਾਂ ਜਦੋਂ ਮੈਂ ਯਾਦ ਕਰਦਾ ਤਾਂ ਮੈਡਮ ਟਿਵਾਣਾ ਦੇ ਹਵਾਲੇ ਨਾਲ ਯਾਦ ਕਰਦਾ। ਉਹ ਕਹਿੰਦੇ ਇੱਕ ਮਾਂ ਦਾ ਬੱਚਾ ਸਕੂਲ ਗਿਆ, ਰਿਜ਼ਲਟ ਆਉਣਾ ਸੀ, ਉੱਦਾਂ ਭੱਜਿਆ ਭੱਜਿਆ ਘਰ ਆਇਆ। ਮਾਂ ਕਹਿੰਦੀ ਹਾਂ ਭੱਜਿਆ ਉਹਨਾਂ, ਬੀਪੀ ਮੈਂ ਪਾਸ ਹੋ ਗਿਆ। ਕਹਿੰਦੀ ਅੱਛਾ, ਉਹਨੇ ਸਾਰੇ ਮਰਜ਼ੇ ਲੱਡੂ ਵੰਡਤੇ, ਮੇਰਾ ਮੁੰਡਾ ਪਾਸ ਹੋ ਗਿਆ, ਮੇਰਾ ਮੁੰਡਾ ਪਾਸ ਹੋ ਗਿਆ। ਕਹਿੰਦੀ ਦੂਜੀ ਮਾਂ ਦਾ ਮੁੰਡਾ ਆਇਆ, ਰਿਜ਼ਲਟ ਤੋਂ ਬਾਅਦ ਹੇੜੇੜ ਕਰਦਾ, ਕਹਿੰਦੀ ਕੀ ਹੇੜੇੜ ਕੀ ਕਰੀ ਜਾਂਦਾ, ਪੁਜੀਸ਼ਨ ਦੱਸ ਕਿਹੜੀ ਆਈ ਆ। ਕਹਿੰਦਾ ਸੈਕਿੰਡ। ਮਾਂ ਨੇ ਮਾਰਿਆ ਜੁਖਟ, ਪਤਨੀ ਸੈਕਿੰਡ ਆ ਕੇ ਚੰਗਾੜਾ ਮਾਰੀ ਜਾ, ਖਬਰਦਾਰ ਫਸਟ ਕਿਉਂ ਨਹੀਂ ਆਇਆ। ਕਹਿੰਦੇ ਬਸ ਮੈਂ ਤਾਂ ਦੁਬਾਰਾ ਲਿਖਿਆ ਕਿ ਤੂੰ ਫਸਟ ਆਵੇਂ ਸੈਕਿੰਡ ਨਾ ਆਵੇ, ਅਤੇ ਮੈਨੂੰ ਜ਼ਿੰਦਗੀ 'ਚ ਫਸਟ ਆਉਣਾ ਮੇਰੇ ਟੀਚਰ ਨੇ ਸਿਖਾਇਆ। ਇਸ ਤੋਂ ਪਹਿਲਾਂ ਮੇਰੀ ਟੀਚਰ ਮਾਂ ਸੀ, ਉਹ ਗਾਰਗੀ ਦੀ ਬੇਬੇ ਬਾਰੇ ਸੁਣਿਆ ਹੋਣਾ ਤੁਸੀਂ, ਉਹੀ ਜਿਹੀ ਮਾਂ ਸੀ, ਉਹ ਜਿੰਨਾ ਉਹ ਭੜਕਾਉਂਦੀ ਸੀ, ਉਹਦੇ ਭੜਕਾਉਣ ਦਾ ਨਤੀਜਾ ਮੈਂ ਸਭ ਤੋਂ ਘੱਟ ਭੜਕਾਇਆ ਗਿਆ ਆਪਣੇ ਭੈਣਾਂ ਭਰਾਵਾਂ 'ਚ, ਲੇਕਿਨ ਉਹਦੇ ਬਾਰੇ ਅਨਪੜ੍ਹ ਸੀ, ਕਦੇ ਉਹਨੇ ਸਕੂਲ ਦਾ ਮੂੰਹ ਨਹੀਂ ਸੀ ਦੇਖਿਆ, ਪਰ ਉਹਨੇ ਜ਼ਿੰਦਗੀ ਦੀ ਪੜ੍ਹਾਈ ਇੰਨੀ ਜ਼ਬਰਦਸਤ ਕੀਤੀ ਹੋਈ ਸੀ ਕਿ ਮੇਰੀ ਮਾਂ ਦਾ ਨਾਂ ਸੀ ਸ਼੍ਰੀਮਤੀ ਦੁਆਰਕੀ ਦੇਵੀ, 1981 'ਚੋਂ ਚਲੇ ਗਏ, 24 ਘੰਟੇ ਮੇਰੇ ਨਾਲ ਹੀ ਰਹਿੰਦੇ ਨੇ, ਮੇਰੇ ਕਮਰੇ 'ਚ ਰਹਿੰਦੇ ਨੇ, ਹਾਲੇ ਵੀ ਉਹਦੀ ਅੱਖ ਦੀ ਘੂਰੀ ਮੈਨੂੰ ਦੱਸ ਦਿੰਦੀ ਹੈ ਕਿ ਆਹ ਕੰਮ ਕਰਨਾ ਕਿ ਨਹੀਂ ਕਰਨਾ, ਅਤੇ ਉਹਨਾਂ ਬਾਰੇ ਮਸ਼ਹੂਰ ਸੀ ਵੀ ਜਿਹਦਾ ਨਿਆਣਾ ਨਹੀਂ ਪੜ੍ਹਦਾ ਉਹਨੂੰ ਦੁਆਰਕੀ ਦਾ ਦੂਜ ਚੰਗਾ ਤੋਂ ਪੜ੍ਹਨ ਲੱਗ ਜੂਗਾ। ਸੋ ਪੜ੍ਹਾਈ ਕਿਤਾਬਾਂ ਕਾਪੀਆਂ 'ਚ ਨਹੀਂ ਹੁੰਦੀ, ਜ਼ਿੰਦਗੀ ਦੀ ਪੜ੍ਹਾਈ ਹੁੰਦੀ ਆ। ਅੱਜ ਮੈਂ ਜਿਸ ਵਿਸ਼ੇ 'ਤੇ ਤੁਹਾਡੇ ਨਾਲ ਗੱਲ ਕਰਨੀ ਆ, ਉਹ ਵਿਸ਼ਾ ਇਹ ਹੈ ਕਿ ਮੰਨ ਕੇ ਤੁਰੋ ਕਿ ਜ਼ਿੰਦਗੀ ਇੱਕ ਵਾਰੀ ਮਿਲਣੀ ਆ, ਕੋਈ ਐਸਾ ਨਹੀਂ ਦੋ ਵਾਰ ਮਿਲਣ ਦਾ ਹੋਵੇ ਇਰਾਦਾ, ਕਿਸੇ ਬਾਬੇ ਨੇ ਕਹਿ ਤਾ ਹੋਵੇ। ਅੱਛਾ ਉਦੋਂ ਉਹ ਵੀ ਕਹਿੰਦੇ ਉਹਨਾਂ ਨੂੰ ਪਤਾ ਨਹੀਂ ਮਿਲਦੀ, ਉਹ ਕਹਿਣਗੇ ਤੁਹਾਡਾ ਤੁਹਾਡੀ 84 ਕੱਟੀ ਦੇਣੇ ਅਸੀਂ, ਮਤਲਬ ਤੁਹਾਨੂੰ ਦੁਬਾਰਾ ਜਨਮ ਨਾ ਲੈਣਾ ਪਵੇ, ਵੀ ਉਹ ਸਾਨੂੰ ਪਤਾ ਹੀ ਅਸੀਂ ਨਾ ਨਹੀਂ ਲੈਣਾ ਪੈਣਾ। ਜ਼ਿੰਦਗੀ ਇੱਕ ਵਾਰੀ ਮਿਲਦੀ ਆ, ਅਤੇ ਇੱਕ ਵਾਰੀ ਮਿਲੀ ਜ਼ਿੰਦਗੀ ਆਪਣੇ ਮਨ ਨਾਲ ਜੁਣੀ ਚਾਹੀਦੀ ਆ, ਆਪਣੇ ਮਨ ਨਾਲ ਜੁਣੀ ਚਾਹੀਦੀ ਆ।
ਤੁਹਾਡੇ 'ਚ ਕੋਈ ਐਸਾ ਹੈ ਜਿਹੜਾ ਬਿਨਾਂ ਮਨ ਤੋਂ ਪੰਜਾਬੀ ਦਾ ਕੋਰਸ ਕਰਨ ਆਇਆ ਹੋਵੇ? ਪੰਜਾਬੀ ਵਾਲੇ ਸਾਰੇ ਵੈਸੇ ਮਨ ਵਾਲੇ ਹੁੰਦੇ ਆ, ਘਰਦਿਆਂ ਨਾਲ ਲੜ ਲੁੜ ਕੇ ਆਉਂਦੇ ਆ, ਡਾਕਟਰ ਇੰਜੀਨੀਅਰ ਨਹੀਂ ਬਣਦੇ, ਸੋ ਕੋਈ ਬਿਨਾਂ ਮਨ ਨਾਲ ਤਾਂ ਹੈ ਨਹੀਂ, ਅਤੇ ਜੇ ਨਹੀਂ ਬਹੁਤ ਚੰਗੀ ਗੱਲ ਆ। ਆਪਣੇ ਮਨ ਨਾਲ ਫੈਸਲਾ ਕਰੋ, ਕੱਲ੍ਹ ਨੂੰ ਤੁਸੀਂ ਮਾਂ ਪਿਓ ਬਣਨਾ ਅਤੇ ਬੱਚਿਆਂ ਨੂੰ ਆਪਣੇ ਮਨ ਨਾਲ ਫੈਸਲਾ ਕਰਨ ਦਿਓ। ਸਾਡੇ ਸਿਸਟਮ 'ਚ ਕੀ ਆ ਕਿ ਪਿਓ ਕਹਿੰਦਾ ਬੇਟਾ ਮੈਂ ਸੰਗੀਤਕਾਰ ਬਣਨਾ ਚਾਹੁੰਦਾ ਸੀ ਪਰ ਮੇਰੇ ਡੈਡੀ ਨੇ ਮੈਨੂੰ ਇੰਜੀਨੀਅਰ ਬਣਾਤਾ, ਤੂੰ ਮੇਰਾ ਸੁਪਨਾ ਪੂਰਾ ਕਰ, ਤੂੰ ਸੰਗੀਤਕਾਰ ਬਣ। ਉਹ ਵਿਚਾਰਾ ਚਿੱਤਰਕਾਰ ਬਣਨਾ ਚਾਹੁੰਦਾ, ਉਹਨੂੰ ਸੰਗੀਤਕਾਰ ਬਣਾਤਾ। ਅੱਗੇ ਫਿਰ ਆਪਣੇ ਜਵਾਕ ਨੂੰ ਕਹਿੰਦਾ ਇਹ ਬੇਟਾ ਮੇਰਾ ਜੀ ਕਰਦਾ ਸੀ ਚਿੱਤਰਕਾਰ ਬਣਨ ਦਾ ਪਰ ਮੇਰੇ ਡੈਡੀ ਨੇ ਆਪਣਾ ਸੁਪਨਾ ਮੇਰੇ 'ਚ ਪੂਰਾ ਕਿਹਾ ਸੰਗੀਤਕਾਰ ਬਣ ਜਾ, ਮੈਂ ਚਾਹੁੰਦਾ ਤੂੰ ਚਿੱਤਰਕਾਰ ਬਣ। ਤੋ ਪੀੜ੍ਹੀ ਦਰ ਪੀੜ੍ਹੀ ਕੰਮ ਮੈਂ ਚਲੀ ਜਾਂਦਾ। ਇਸ ਲਈ ਫੈਸਲੇ ਆਪਣੇ ਆਪ ਕਰੋ, ਸੁਣੋ ਸਭ ਦੀ, ਕਰੋ ਆਪਣੀ। ਇਹਦਾ ਮਤਲਬ ਇਹ ਨਹੀਂ ਕਿ ਆਪ ਉਧਰੇ ਹੋ ਜਾਓ, ਲੇਕਿਨ ਕਨਵਿੰਸ ਕਰੋ ਆਪਣੇ ਘਰ ਦੇ, ਤੁਹਾਡੇ 'ਚੋਂ ਕਨਵਿੰਸਿੰਗ ਪਾਵਰ ਹੋਣੀ ਚਾਹੀਦੀ ਹੈ ਅਤੇ ਲਿਟਰੇਚਰ ਤੁਹਾਨੂੰ ਇਹੀ ਸਿਖਾਉਂਦਾ। ਹੁਣ ਮੈਂ ਆਪਣੇ ਲੈਕਚਰ ਦਾ ਵਿਸ਼ਾ ਜੋ ਰੱਖਿਆ ਉਹ ਮੈਂ ਤੁਹਾਨੂੰ ਬਿਨਾਂ ਵਿਸ਼ਾ ਦੱਸੇ ਇਹ ਭੂਮਿਕਾ ਬੰਨ੍ਹ ਦਿੱਤੀ, ਉਹ ਹੈ ਕਿ ਆਓ ਪੰਜਾਬੀ ਵਿੱਚ ਕੈਰੀਅਰ ਬਣਾਈਏ। ਮੈਂ 8 ਸਾਲ ਕੋਲਮ ਲਿਖਿਆ ਸੀ, 2004 ਤੋਂ 11 ਤੱਕ ਅਜੀਤ ਅਖਬਾਰ 400 ਲੇਖ ਜਿਹ 'ਚੋਂ ਬਹੁਤੇ ਇਹਦੀਆਂ ਉਂਗਲਾਂ ਦੀ ਛੋਹ ਦੇ ਨਾਲ ਗਏ ਹੋਏ ਆ ਰਾਜਵੰਦ ਦੇ। ਉਦੋਂ ਮੈਂ ਇੱਕ ਕੋਲਮ ਲਿਖਿਆ ਸੀ ਆਓ ਪੰਜਾਬੀ ਵਿੱਚ ਕੈਰੀਅਰ ਬਣਾਈਏ। ਪੰਜਾਬੀ ਵਿੱਚ ਕੈਰੀਅਰ ਹੈ, ਬਹੁਤ ਅੱਛਾ ਕੈਰੀਅਰ ਹੈ, ਪੂਰੀ ਦੁਨੀਆ 'ਚ ਕੈਰੀਅਰ ਹੈ। ਜੇ ਤੁਸੀਂ ਸੁਭਾਉਕੀ ਪੰਜਾਬੀ ਐੱਮ ਏ 'ਚ ਆ ਗਏ ਤਾਂ ਵੀ ਕੋਈ ਹਰਜ ਨਹੀਂ, ਸੋਚ ਸਮਝ ਕੇ ਆਏ ਹੋ ਤਾਂ ਵੀ ਕੋਈ ਹਰਜ। ਮੈਂ ਤੁਹਾਨੂੰ ਆਟੋਬਾਇਓਗ੍ਰਾਫੀਕਲ ਰੈਫਰੈਂਸਿਸ ਤਾਂ ਦੇ ਰਿਹਾ ਕਿ ਤੁਹਾਡੇ ਕੋਲ ਪ੍ਰਮਾਣ ਹੋਵੇ। ਮੈਂ ਬਾਬਾ ਨਹੀਂ ਨਾ ਕਿ ਕਹਿੰਦਾ ਰੱਬ ਹੈਗਾ, ਮੇਰੇ ਕੋਲ ਤਾਂ ਜੋ ਹੈ ਮੈਂ ਉਹੀ ਦਿਖਾ ਸਕਦਾ। ਮੈਂ 55 ਸਾਲ ਪਹਿਲਾਂ ਜਦੋਂ 9ਵੀਂ ਜਮਾਤ 'ਚ ਪੜ੍ਹਦਾ ਸੀ 69 'ਚ, ਪ੍ਰਥਮ ਪਾਤਸ਼ਾਹ ਦੀ 5ਵੀਂ ਜਨਮ ਸ਼ਤਾਬਦੀ ਸੀ ਅਤੇ ਮੈਂ ਖੁਸ਼ਕਿਸਮਤ ਹਾਂ ਕਿ ਮੈਂ 550 ਸਾਲ ਮਨਾਏ। 5ਵੀਂ ਜਨਮ ਸ਼ਤਾਬਦੀ ਵੇਲੇ ਮੈਂ 9ਵੀਂ 'ਚ ਪੜ੍ਹਦਾ ਸੀ, ਮੈਂ ਬਾਬਾ ਜੀ 'ਤੇ ਕਵਿਤਾ ਲਿਖੀ ਅਤੇ ਮੈਂ ਸਕੂਲ ਦਾ ਬੈਸਟ ਸਪੀਕਰ ਬਣਿਆ ਅਤੇ 550 ਸਾਲਾਂ 'ਤੇ ਮੈਂ ਚੀਫ ਗੈਸਟ ਬਣ ਕੇ ਸਮਾਗਮਾਂ ਵਿੱਚ ਬਣਿਆ। ਉਸ ਤੋਂ ਪਹਿਲਾਂ 1966 ਦੇ ਵਿੱਚ ਦਸਮ ਪਾਤਸ਼ਾਹ ਦੀ 3ਜੀ ਜਨਮ ਸ਼ਤਾਬਦੀ ਸੀ ਜਦੋਂ ਮੈਂ 6ਵੀਂ 'ਚ ਪੜ੍ਹਦਾ ਸੀ, ਉਦੋਂ ਮੈਂ ਉਹਨਾਂ 'ਤੇ ਭਾਸ਼ਣ ਦਿੱਤਾ, ਸਕੂਲ ਦਾ ਬੈਸਟ ਸਪੀਕਰ ਬਣਿਆ। ਹੁਣ 66 ਅਤੇ 69 ਮੈਂ 2 ਸਾਲ ਸਪੈਸ਼ਲ ਦੱਸ ਰਿਹਾ ਤੁਹਾਨੂੰ, ਤੁਹਾਨੂੰ ਪੰਜਾਬ ਦਾ ਇਤਿਹਾਸ ਪਤਾ ਹੋਏਗਾ। 47 ਦੀ ਵੰਡ ਬਾਰੇ ਸੁਣਿਆ, ਘੱਟ ਵੱਡ ਹੋਈ, ਬਹੁਤ ਕੁਛ ਹੋਇਆ, ਪਰ 47 ਦੀ ਵੰਡ ਅਸੀਂ ਤਨ 'ਤੇ ਜ਼ਿਆਦਾ ਹੰਢਾਈ, ਮਨ 'ਤੇ ਤਾਂ ਹੰਢਾਈ ਪਰ ਤਨ 'ਤੇ ਹੰਢਾਈ। ਇੱਕ ਵੰਡ 66 'ਚ ਵੀ ਹੋਈ ਆ ਜਦੋਂ ਪੰਜਾਬ 'ਚੋਂ ਹਰਿਆਣਾ ਅਤੇ ਹਿਮਾਚਲ ਨਿਕਲਣੇ, ਅਸੀਂ ਪਾਣੀ ਲੈਣਾ ਨਹੀਂ, ਅਸੀਂ ਪਾਣੀ ਦੇਣਾ ਨਹੀਂ, ਜਿੱਥੋਂ ਪਾਣੀ ਲੈਣਾ ਉਹ ਵੀ ਪੰਜਾਬ ਸੀ, ਜਿਹਨੂੰ ਦੇਣਾ ਉਹ ਵੀ ਪੰਜਾਬ ਹੈ। 66 ਤੱਕ ਹਰਿਆਣਾ ਹਿਮਾਚਲ ਇਹ ਪੰਜਾਬ ਪੰਜਾਬ ਸੀ, 1912 ਤੱਕ ਦਿੱਲੀ ਵੀ ਪੰਜਾਬ ਸੀ ਅਤੇ ਹੁਣ ਦਿੱਲੀ ਹਰਿਆਣਾ ਪੰਜਾਬ ਹਿਮਾਚਲ ਦੇ ਝਗੜੇ ਪਾਣੀ ਆਇਆਂ ਤੋਂ ਆਪਣੇ ਹੀ ਪਾਣੀ ਵੰਡ ਕੇ ਫਿਰ ਆਪ ਹੀ ਰੌਲਾ ਪਾ ਰਿਹਾ ਸੀ। ਪਹਿਲਾਂ ਇੱਕ ਘਰ ਦੇ 4 ਟੁਕੜੇ ਕਰ ਲਏ। 66 ਦੇ ਵਿੱਚ ਪੰਜਾਬੀ ਸੂਬਾ ਬਣਿਆ ਅਤੇ ਮੇਰਾ ਨਾਂ ਸਤੀਸ਼ ਕੁਮਾਰ ਹੈ, ਦੱਸਣ ਦੀ ਲੋੜ ਨਹੀਂ। ਅਤੇ ਮੈਂ ਕੁਦਰਤੀ ਬ੍ਰਾਹਮਣਾਂ ਦੇ ਮਹੱਲੇ 'ਚ ਰਹਿੰਦਾ ਸੀ, ਉਹਨਾਂ ਬ੍ਰਾਹਮਣਾਂ ਦੇ ਵਿੱਚ ਮੈਂ ਜਾਤ ਪਾਤ ਨੂੰ ਮੰਨਦਾ ਨਹੀਂ ਪਰ ਇੰਟਰੋਡਕਸ਼ਨ ਦੇਣ ਲਈ ਦੱਸਣਾ ਹੀ, ਬ੍ਰਾਹਮਣਾਂ ਦੇ ਮਹੱਲੇ 'ਚ ਇੱਕ ਘਰ ਕਸ਼ਤਰੀਆਂ ਦਾ ਸੀ ਸਾਡਾ, ਪਰ ਸਭ ਤੋਂ ਵੱਡੇ ਬ੍ਰਾਹਮਣ ਅਸੀਂ ਸੀ, ਅੰਡਾ ਮੀਟ ਸ਼ਰਾਬ ਸਿਗਰਟ ਇਹ ਉਹ ਕੁਛ ਨਹੀਂ। ਅਤੇ ਮੇਰੇ ਡੈਡ ਮੰਦਰ ਦੇ ਇੰਚਾਰਜ ਸੀ ਅਤੇ ਮੈਂ ਐਂਕਰਿੰਗ ਉਸ ਮੰਦਰ ਦੇ ਵੀ ਸਿੱਖੀ ਹੋਈ ਆ। ਹਰ ਐਤਵਾਰ ਉਸ ਮੰਦਰ 'ਚ ਕੀਰਤਨ ਹੁੰਦਾ ਸੀ ਅਤੇ ਮੈਂ ਬੜੀ ਛੋਟੀ ਉਮਰ 'ਚ ਉੱਥੇ ਮੈਂ 11 ਸਾਲ ਤੱਕ ਸੁਣਾਉਣ ਰਿਹਾ, ਸਾਰੀਆਂ 11 ਸਾਲ ਤੋਂ ਪਹਿਲਾਂ ਦੀਆਂ ਗੱਲਾਂ ਜੋ ਮੈਂ ਦੱਸਣ ਲੱਗਾ ਅਤੇ ਮੈਂ ਐਂਕਰਿੰਗ ਕਰਦਾ ਸੀ। ਅਤੇ ਇੱਕ ਵਾਰ ਮੈਂ ਮਾਈਕ ਹੁੰਦਾ ਸੀ ਐਂਕਰਿੰਗ ਕਰ ਰਿਹਾ ਅਤੇ ਮੈਂ ਆਪਣੀ ਚੱਲ ਤੂੰ ਭਜਨ ਸੁਣਾ ਅਤੇ ਸਾਡੀ ਭਾਸ਼ਾ ਪੁਆਧੀ ਸੁਨੌਰ ਵੱਲ ਦੀ, ਉਹ ਕਹਿੰਦਾ ਮੈਨੂੰ ਤਾਂ ਦੂਆ ਆਉਂਦਾ। ਹੁਣ ਅੱਜ ਕੱਲ੍ਹ ਤਾਂ ਦੂਆ ਦੇ ਅਰਥ ਉਲਟ ਨੇ ਨਾ, ਜ਼ਿਆਦਾ ਵਿਗੜ ਗਿਆ ਕੰਮ। ਮੈਂ ਕਿਹਾ ਹੈ ਤਾਂ ਭਜਨ? ਕਹਿੰਦਾ ਹਾਂ। ਮੈਂ ਕਿਹਾ ਸੁਣਾ ਦੇ। ਉਹਨੇ ਉੱਥੇ ਭਜਨ ਸੁਣਾਇਆ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਜਾਂ ਲਾ ਲਾ ਵੇਂਦੀ ਦੁਨੀਆ ਸਾਰੀ ਹੈ, ਫੁੱਲ ਭੁਲੇਖੇ ਆ ਕੇ ਫੇਰਾ ਪਾ ਜਾਵੀ, ਸਾਰੇ ਕੂਠਾ ਨੇਰਾ ਜੋਤ ਜਗਾ ਜਾਵੀ। ਹੁਣ ਜਦੋਂ ਮਾਈਕ 'ਚੋਂ ਆਵਾਜ਼ ਗਈ ਉਹ ਸਾਰੇ ਬ੍ਰਾਹਮਣ ਇਕੱਠੇ ਹੋ ਕੇ ਆ ਗਏ। ਮੇਰਾ ਨਿਕਲਿਆ ਬੱਬੀ, ਉਹਨੂੰ ਪਤਾ ਸੀ ਮੁੰਡਾ ਸਿਆਣਾ, ਮੈਂ ਝਿੜਕ ਡਾਂਡ ਨਹੀਂ ਸਕਦੇ ਸੀ, ਪਤਾ ਸੀ ਮੇਰਾ ਨਾਂ ਦਲੀਲ ਚੰਦ ਆ, ਬੇਟਾ ਘਰ 'ਚ ਰੱਖਿਆ, ਮੇਰੇ ਨਾਲ ਕੋਈ ਬਹਿਸ ਨਹੀਂ ਕਰਦਾ।
ਵੀ ਤੁਸੀਂ ਜਿੱਤ ਜਾਓਗੇ। ਮੈਂ ਉਦੋਂ ਵੀ ਦਲੀਲ ਜਾਣ ਸੀ। ਉਹ ਆਏ ਮੇਰੇ ਸਾਰੇ ਚਾਚੇ ਤਾਏ ਮਹੱਲੇ ਵਾਲੇ, ਓਏ ਬੱਬੀ ਆ ਕਿਆ ਕਰਦੀ ਆ? ਮੈਨੇ ਕਿਹਾ ਜੀ ਕਿਆ ਕਰਦੀ ਆ? ਕਹਾ ਮੰਦਰ ਮਾ ਗੁਰਦੁਆਰੇ ਕਾ ਭਜਨ ਲਾ ਦਿਆ। ਹੁਣ ਤੁਸੀਂ ਮੇਰਾ ਜਵਾਬ ਸੁਣੋ। ਉਹ ਸਾਰੇ ਖੜੇ ਨੇ ਤਿਲਕ ਧਾਰੀ। ਮੈਂ ਕਿਹਾ ਜੀ ਮੰਦਰ ਔਰ ਗੁਰਦੁਆਰੇ ਮਾ ਕਿਆ ਫਰਕ ਹੋਆ, ਮੈਨੂੰ ਫਰਕ ਸਮਝਾ ਦੋ। ਉਸ ਤੋਂ ਬਾਅਦ ਜਵਾਬ ਹੀ ਕੋਈ ਨਹੀਂ ਸੀ। ਉਸ ਵੇਲੇ ਇਹ ਮੈਂ ਤੁਹਾਨੂੰ ਗੱਲ ਇਸ ਲਈ ਸੁਣਾਈ ਕਿ ਮੈਂ 1964 'ਚ 10 ਸਾਲ ਦਾ ਸੀ, 6ਵੀਂ 'ਚ ਪੜ੍ਹਦਾ ਸੀ, ਸਕੂਲ ਦਾ ਬੈਸਟ ਸਪੀਕਰ ਸੀ, ਸਭ ਤੋਂ ਚੰਗੀ ਪੰਜਾਬੀ ਬੋਲਦਾ ਸੀ, ਅਤੇ ਪ੍ਰੇਅਰ ਦੇ ਵਿੱਚ ਜਦੋਂ ਟੀਚਰਾਂ ਡਿਊਟੀ ਲੱਗਦੀ ਹੈ ਵੀ ਅੱਜ ਫਲਾਣਾ ਦਿਨ ਹੈ ਭਾਸ਼ਣ ਦਿਓ, ਮੈਂ ਕੰਮ ਕਰਦਾ ਸੀ ਉਦੋਂ ਹੀ। ਅਤੇ ਮੈਂ ਡਾਕਟਰ ਬਣਨਾ ਚਾਹੁੰਦਾ ਸੀ। 69 'ਚ ਮੈਂ 9ਵੀਂ ਜਮਾਤ ਕੀਤੀ ਪਾਸ। ਉਹ 3-4 ਸਾਲ ਜਿਹੜੇ ਸੀ ਪੰਜਾਬੀ ਸੂਬੇ ਵਾਲੇ ਬੱਚੇ ਸੀ ਸਾਰੇ, ਜੋ ਘਰੋਂ ਸੁਣ ਕੇ ਆਉਂਦੇ ਅੱਗੇ ਚਲਾ ਦਿੰਦੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਬੜਾ ਬੁਲੀ ਹੋਇਆ ਮੈਂ। ਤੁਸੀਂ ਹਿੰਦੂ ਪੰਜਾਬੀ ਨੂੰ ਪੰਜਾਬੀ ਨਹੀਂ ਮੰਨਦੇ, ਤੁਸੀਂ ਹਿੰਦੂ ਪੰਜਾਬੀ ਨੂੰ ਪੰਜਾਬੀ ਨਹੀਂ ਮੰਨਦੇ। ਅੱਛਾ ਮੈਂ ਕਮਜ਼ੋਰ ਸੀ, ਛੋਟਾ ਜਿਹਾ ਕਾਸੀ, ਲੜਪੜ ਸਕਦਾ ਨਹੀਂ ਸੀ, ਮੇਰੇ ਕੋਲ ਤਾਂ ਸਰ ਮੇਰੀ ਕੈਂਚੀ ਵਾਂਗ ਜ਼ਬਾਨ ਹੀ ਚੱਲਦੀ ਸੀ। ਉਹ ਮੈਂ ਕਿਹਾ ਭਾਈ ਸਭ ਤੋਂ ਚੰਗੀ ਪੰਜਾਬੀ ਮੈਨੂੰ ਆਉਂਦੀ ਹੈ, ਕਲਾਸ ਦਾ ਮੈਂ ਮਨੀਟਰ ਹਾਂ, ਰੋਜ਼ ਮੈਂ ਸਵੇਰੇ ਭਾਸ਼ਣ ਦਿੰਦਾ ਤੁਹਾਨੂੰ ਮਾਸਟਰ ਬਣ ਕੇ 4 ਫੁੱਟ 5 ਇੰਚ ਕੱਦ ਦੇ ਨਾਲ, ਪਰ ਇਹ ਅੰਦਰ ਨਾ ਅੰਦਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਨੂੰ ਟੋਰਚਰ ਕਰਦੀ ਸੀ। ਅਤੇ ਜਦੋਂ ਮੈਂ 9ਵੀਂ ਜਮਾਤ ਪਾਸ ਕੀਤੀ 69 'ਚ ਅਤੇ 70 'ਚ 10ਵੀਂ ਪਾਸ ਕੀਤੀ, ਮੈਂ 10ਵੀਂ ਪਾਸ ਕੀਤੇ 53 ਸਾਲ ਹੋ ਗਏ, ਮੈਂ ਉਸ ਤੋਂ 3 ਸਾਲ ਪਿੱਛੇ ਜਾ ਕੇ 55 ਸਾਲ ਦੀ ਗੱਲ ਸੁਣਾ ਰਿਹਾ। ਅਤੇ ਮੈਂ ਇੰਨਾ ਕੁ ਕੌਨਫੀਡੈਂਟ ਸੀ, ਇਹ ਆਓ ਪੰਜਾਬੀ 'ਚ ਕੈਰੀਅਰ ਬਣਾਏ ਦੀ ਬੁਨਿਆਦ ਦੱਸ ਰਿਹਾ, ਕਿ ਮੈਂ ਇੰਨਾ ਕੌਨਫੀਡੈਂਟ ਸੀ ਕਿ ਜਦੋਂ ਮੈਂ 10ਵੀਂ ਪਾਸ ਕੀਤੀ ਅਤੇ ਪਟਿਆਲੇ ਸਰਹੰਦੀ ਗੇਟ, ਤੁਸੀਂ ਦੇਖਿਆ ਹੋਣਾ ਬੱਸ ਸਟੈਂਡ ਜਿੱਥੇ ਬਣਿਆ ਪੁਰਾਣਾ ਬੱਸ ਸਟੈਂਡ, ਉੱਥੇ ਅਸੀਂ ਰਹਿੰਦੇ ਸੀ, ਅਤੇ ਮਹਿੰਦਰਾ ਕਾਲਜ ਉੱਥੋਂ 2-2.5 ਕਿਲੋਮੀਟਰ ਸੀਗਾ ਸਾਈਕਲ 'ਤੇ ਜਾਣਾ। ਅਤੇ ਮੇਰੇ ਡੈਡ ਪੜ੍ਹੇ ਲਿਖੇ, ਉਹਨਾਂ ਨੇ ਮੈਨੂੰ ਪਹਿਲੀ ਜਮਾਤ ਤੋਂ ਹੀ ਅੰਗਰੇਜ਼ੀ ਸਿਖਾਤੀ ਸੀ ਜਦੋਂ ਸਕੂਲ 'ਚ 6ਵੀਂ 'ਚ ਲੱਗਦੀ ਸੀ, ਜਿਹਦਾ ਨਤੀਜਾ ਇਹ ਨਿਕਲਿਆ ਕਿ ਮੈਨੂੰ ਅੰਗਰੇਜ਼ੀ ਵੀ ਚੰਗੀ ਆਉਂਦੀ ਹੈ। ਮੈਂ ਪ੍ਰਿੰਸ ਚਾਰਲਸ ਦੇ ਭਾਸ਼ਣ ਦਾ ਲਾਈਵ ਟਰਾਂਸਲੇਸ਼ਨ ਕੀਤਾ ਹੈ ਲਾਈਨ ਵਾਈਜ਼ ਲਾਈਨ 2006 ਦੇ ਵਿੱਚ। ਅਤੇ ਮੈਂ ਘਰੋਂ ਤੁਰਿਆ, ਡੈਡ ਮੇਰੇ ਪੜ੍ਹੇ ਲਿਖੇ, ਸੈਕਿੰਡ ਵਰਲਡ ਵਾਰ 'ਚ ਰਹੇ, ਫੌਜੀ ਰਹੇ, ਫਿਰ ਮੇਰਾ ਸਭ ਤੋਂ ਵੱਡਾ ਭਰਾ ਇੰਜੀਨੀਅਰ, ਮੈਥੋਂ ਵੱਡਾ ਭਰਾ ਉਸੇ ਮਹਿੰਦਰਾ ਕਾਲਜ ਐਮ ਏ ਜੋਗ੍ਰਫੀ ਦਾ ਸਟੂਡੈਂਟ, ਅਤੇ ਮੈਂ ਸਾਈਕਲ ਚੱਕ ਕੇ ਆਪੇ ਤੁਰ ਪਿਆ। ਅਤੇ ਸਾਡੇ ਵੇਲੇ ਚੰਗੇ ਵੇਲੇ ਸੀ ਇਸ ਪੱਖੋਂ, ਇੰਸਟੀਟਿਊਸ਼ਨ ਦੇ ਪੱਖੋਂ, ਕਿ ਕਾਲਜ ਦੇ ਵੀ ਤੁਹਾਡਾ ਮੈਡੀਕਲ ਹੁੰਦਾ ਸੀ, ਮੈਡੀਕਲ ਕਾਰਡ ਬਣਦਾ ਸੀ, ਉਹ ਕਾਰਡ ਮੇਰੇ ਕੋਲ ਹੁਣ ਤੱਕ ਪਿਆ, ਜਿਹਦੇ 'ਚ ਉਮਰ 14 ਸਾਲ, ਕੱਦ 4 ਫੁੱਟ 8 ਇੰਚ, ਵਜ਼ਨ 40 ਕਿਲੋ, ਅਤੇ ਮੇਰੇ ਪੈਡਲ 'ਤੇ ਪੈਰ ਨਹੀਂ ਸੀ ਲੱਗਦੇ। ਅਤੇ ਉੱਥੇ ਇੱਕ ਹੋਬੀ ਕਲਾਸ ਲੱਗਦੀ ਸੀ ਡਾਂਸਿੰਗ ਪੇਂਟਿੰਗ, ਅਤੇ ਮੈਂ ਕੀ ਹੋਬੀ ਲਈ ਹੋਊਗੀ, ਮੈਂ ਹੋਬੀ ਲਈ ਫਸਟ ਏਡ, ਅਤੇ ਹੁਣ ਵੀ ਉਹ ਮੇਰੇ ਕੋਲ ਫਸਟ ਏਡ ਵਾਲੀ ਕਿਤਾਬ ਪਈ ਹੈ, ਕਿਉਂਕਿ ਮੇਰੇ ਲਈ ਦੋ ਹੀ ਚੀਜ਼ਾਂ ਇੰਪੋਰਟੈਂਟ ਨੇ। ਮੇਰੀ ਇੱਕ ਕੋਟੇਸ਼ਨ ਹੈ ਕਿ ਮੈਂ ਬੰਦਿਆਂ ਨੂੰ ਕਿਤਾਬਾਂ ਵਾਂਗ ਅਤੇ ਕਿਤਾਬਾਂ ਨੂੰ ਬੰਦਿਆਂ ਵਾਂਗ ਪੜ੍ਹਦਾ। ਕਿਤਾਬਾਂ ਮੇਰੇ ਲਈ ਜਿਉਂਦੇ ਜਾਗਦੇ ਬੰਦੇ ਨੇ, ਬੰਦੇ ਜਿਉਂਦੇ ਜਾਗਦੀਆਂ ਕਿਤਾਬਾਂ। ਅੱਜ ਮੈਂ 60-70 ਨਵੀਆਂ ਕਿਤਾਬਾਂ ਪੜ੍ਹਨ ਆਇਆ। ਅਤੇ ਮੈਂ ਰਸਤੇ 'ਚ ਫੈਸਲਾ ਕੀਤਾ, ਇਹ ਹੁਣ ਪੰਜਾਬੀ ਦੇ ਕੈਰੀਅਰ ਦੀ ਬੁਨਿਆਦ ਦੇਖੋ, ਕਿ ਜੇ 55 ਸਾਲ ਪਹਿਲਾਂ ਪੁਆਧੀ ਉਪਭਾਸ਼ਾ ਬੋਲਣ ਵਾਲਾ, ਥਾਰੇ ਮਾਰੇ ਕਰਨ ਵਾਲਾ ਇੱਕ ਬੱਚਾ, ਜਿਹਦੇ ਸਾਈਕਲ 'ਤੇ ਪੈਡਲ ਨਹੀਂ ਲੱਗਦੇ, ਉਹਨੇ ਡਿਸੀਜ਼ਨ ਕੀਤਾ ਜੋ ਤੁਸੀਂ ਅੱਜ ਕਰ ਰਹੇ ਹੋ, BA CA ਕਰਕੇ ਚੰਗੇ ਸਕੂਲਾਂ 'ਚ ਪੜ੍ਹ ਕੇ, ਔਰ ਬਿਨਾਂ ਘਰਦਿਆਂ ਨਾਲ ਗੱਲ ਕੀਤੇ, ਸਲਾਹ ਕੀਤੇ, ਦੱਸਿਆ ਵੀ ਨਹੀਂ, ਇਹ ਵੀ ਨਹੀਂ ਸੋਚਿਆ ਕਿ ਮੈਨੂੰ ਐਡਮਿਸ਼ਨ ਕਰਾਉਣ ਜਾਵੇ। ਪਹਿਲੀ ਵਾਰ ਕਾਲਜ ਜਾਣਾ, ਬੂਥਾ ਜਾ ਕੇ ਵੜ ਗਏ ਅੰਦਰ, ਕਿਉਂਕਿ ਬੋਲਣਾ ਆਉਂਦਾ, ਜਿਹਦੇ ਮਰਜ਼ੀ ਨਾਲ ਗੱਲ ਕਰ ਲਾਂਗੇ। ਰਸਤੇ 'ਚ ਮੈਂ ਡਿਸੀਜ਼ਨ ਲਿਆ ਕਿ ਮੈਂ ਡਾਕਟਰ ਨਹੀਂ ਬਣਨਾ, ਡਾਕਟਰ ਨਹੀਂ ਬਣਨਾ, ਦੋ ਕਾਰਨਾਂ ਕਰਕੇ। ਪਹਿਲਾ ਕਾਰਨ ਤਾਂ ਇਹ ਕਿ ਮੈਂ ਇਮੋਸ਼ਨਲ ਬਹੁਤ ਜ਼ਿਆਦਾ, ਮੈਂ ਡਾਕਟਰ ਬਣ ਵੀ ਗਿਆ, ਮੈਂ ਕਾਮਯਾਬ ਨਹੀਂ ਹੋਣਾ, ਜਦ ਮਰੀਜ਼ ਆਊਗਾ ਉਹਦੀ ਝੰਗਾੜ ਬਾਅਦ 'ਚ ਨਿਕਲੂ, ਮੈਂ ਪਹਿਲਾਂ ਬੁੱਕਣ ਲੱਗ ਜਾਣਾ, ਅਤੇ ਮੈਂ ਆਪਰੇਸ਼ਨ ਨਹੀਂ ਕਰ ਸਕਣਾ, ਵਗੈਰਾ ਵਗੈਰਾ। ਪਰ ਦੂਸਰਾ ਜਿਹੜਾ ਲੌਜਿਕ ਸੀ, ਐਂਡ ਇਟਸ ਏ ਪ੍ਰੈਕਟੀਕਲ, ਮੈਂ ਕਾਗਜ਼ ਬੜੇ ਸਾਂਭਦਾ, ਮੇਰੇ ਕੋਲ ਉਹ ਕਾਗਜ਼ ਹੁਣ ਵੀ ਪਿਆ ਜਿਹਦੀ ਮੈਂ ਐਗਜ਼ੈਂਪਲ ਦੇਣ ਲੱਗਿਆ। ਮੈਂ ਅਖਬਾਰ ਅਖਬੂਰ ਪੜ੍ਹਦਾ ਸੀ ਉਦੋਂ ਵੀ, ਸਕੂਲ 'ਚੋਂ ਖਬਰਾਂ ਲਿਖਣ ਦੀ ਡਿਊਟੀ ਨਹੀਂ ਹੁੰਦੀ ਇੱਕ, ਉਹ ਮੇਰੀ ਡਿਊਟੀ ਸੀ। ਇਹ ਆ ਵੀ ਦੋ ਬੈਂਚਾਂ 'ਤੇ ਖੜ੍ਹ ਕੇ ਲਿਖਣੀਆਂ ਪੈਂਦੀਆਂ ਸੀ, ਕਿਉਂਕਿ ਉੱਚਾ ਹੁੰਦਾ ਸੀ ਬੋਰਡ। ਅਤੇ 5ਵੀਂ ਜਮਾਤ ਜਦ ਮੈਂ ਸਰਕਾਰੀ ਸਕੂਲ ਗਿਆ, ਪਹਿਲੇ ਦਿਨ ਉੱਥੇ ਲਾਇਬ੍ਰੇਰੀ ਸੀ, ਮੈਂ ਬੈਠਾ ਅਖਬਾਰ ਪੜ੍ਹ ਰਿਹਾ ਸੀ, ਅਤੇ ਇੱਕ ਟੀਚਰ ਆਏ, ਕਹਿੰਦੇ ਵਾਹ ਬੱਬੀ ਅਖਬਾਰ ਪੜ੍ਹ ਰਿਹਾ। ਉਹਨੂੰ ਉਦੋਂ ਪਤਾ ਲੱਗਿਆ ਵੀ ਅਖਬਾਰ ਪੜ੍ਹਨਾ ਚੰਗਾ ਕੰਮ ਹੁੰਦਾ। ਅਤੇ ਹੁਣ ਮੈਂ 6 ਦਿਨ 6 ਤੋਂ 7ਵੇਂ ਦਿਨ 18 ਅਖਬਾਰ ਪੜ੍ਹਦਾ। ਤਾਂ ਮੈਂ ਉਹਨਾਂ ਦਿਨਾਂ 'ਚ ਅਜੀਤ ਅਖਬਾਰ ਦੇ ਵਿੱਚ ਇੱਕ ਖਬਰ ਪੜ੍ਹੀ, ਕਿਸੇ ਭਾਈ ਸਾਹਿਬ ਦੀ ਫੋਟੋ ਛੱਪੀ ਹੋਈ ਸੀ,
सरदार जी नीचे खबर सी, मैं थोड़ा एग्जैक्ट खबर सुना रही, फोटो सी नीचे लिखे गुरचरण सिंह मेहता ने पंजाब यूनिवर्सिटी चंडीगढ़ तो PhD कर ली है, हूँ वो डॉक्टर बन गया। उन्होंने भाई वीर सिंह की कविता से खोज की है, तो भाई वीर सिंह दनछपिया कवितावान भी लभिया। तो गुरचरण सिंह मेहता फिर बाद च बधाई दी जब मैं बड़ा हो गया कि तुहानू मैं पढ़िया होया, तो मैं सोचा भी आप डॉक्टर बनी। उदो मैं ये नहीं पता भी PhD डॉक्टर कहते, बड़े को पता लगा भी होंगे ही डॉक्टर हुई है। मैं कहा डॉक्टर ठीक है, तो इन्हें मैं भाई वीर सिंह रिसर्च की आप पूरन सिंह कर लाँगे। इन्हें भाई वीर सिंह अनछपिया कवितावान लभ अमृतसरों, तो मैं लभूंगा जापान तो। मैं उदो ही पता कि पूरन सिंह जापान पढ़िया हुआ है। और इतफाक देखो कि मैं नाटक का बंदा, नाटक तो MA का डेटेशन लिखा, नाटक तो MPhil की, जो PhD होन लगी तो मैं यूनिवर्सिटी एक नौकरी मिल गई, वह नाम से रिसर्च असिस्टेंट पूरन सिंह स्टडीज़। पूरन सिंह की शताब्दी आनी सी, तो 4 साल पहले मैं नौकरी दी गई कि तू पूरन सिंह ते रिसर्च करनी है। तो मैं वाइस चांसलर ने इंटरव्यू किया तू पूरन सिंह PhD कर, तो मैं PhD पूरन सिंह की करनी पी। मैं बहुत सारा काम किया। हूँ जी गल मैं जिस नुक्ते आ रहा, तुम इमेजिन कर सकते हो कि 55 साल पहला एक 14 साल का मुंडा जिदा ना सतीश कुमार होवे, रहा बामणा के महल च होवे, पंजाबी सूबा बनया होवे, बुली होया होवे, किसी हिंदू पंजाबी नूं पंजाबी नहीं मानते। तो मैं उदों ही सोचा कि मैं पंजाबी च कैरियर बनाना, तो दुनिया नूं दसना कि पंजाबी पंजाबियों की है, ना हिंदुओं की, ना सिखां की, ना मुसलमानों की, ना बोधियों की, ना जैनियों की, ना पारसियों की। पर अगली गल जी तुहाडे लई बहुत इंपोर्टेंट है कि मैं फिर ऐ नहीं कीता कि एवें पंजाबी कर ली तो अपलाई करता। मैं क्या हूँ जे मैं ये डॉक्टर बनना है पंजाबी का, तो फिर वह जि डॉक्टर बनना जो ऑपरेशन वाला डॉक्टर बनना सी। इसलिए मैं हिंदी भी उन्नी चंगी आनी चाहिए जिनी पंजाबी आँदी है, ताकि मैं हिंदुस्तान में दस सकता कि मेरी पंजाबी की है। मैं अंग्रेजी भी उन्नी चंगी आनी चाहिए, मैं दुनिया में दस सकता कि मेरी पंजाबी की है। मैं उर्दू भी उन्नी चंगी आनी चाहिए है, मैं जोड़े पंजाबी इधरों पाकिस्तान वाले पास चले गए जिन्हों की माँ बोली उर्दू का ठप्पा लाता, साढ़े तो हिंदी का ठप्पा लाता, बाकियों ने पंजाबी का ठप्पा आपे ला लिया, उन्होंने दस सकता कि पंजाबी की चीज़ है। आई स्किल्ड माई सैल्फ, स्किल डिवेलपमेंट कोर्स नहीं होंगे ये लैक्चर, स्किल डिवेलपमेंट कोर्स। आई स्किल्ड माई सैल्फ, मैं MA ऑनर्स पंजाबी की, MPhil की, PhD की, MA हिंदी की, MA अंग्रेजी की, उर्दू सीख्या। MA नहीं मेरी हो पा रही रुझेव्या करके, पर मरण तो पहला मैं उर्दू की MA करनी है, वो मेरे एजेंडे च हाले भी, पर वो वक्त नहीं लग सकया। कदे हैड बन गए, डीन बन गए, सुभा बन गए, खे बन गए, टाइम नहीं लग्या। काम कर बहुत ज़्यादा ने, अजय ही मैं स्टूडेंट हाँ मौलाना आजाद यूनिवर्सिटी का MA उर्दू का, तो उत्थे वो कैंसल नहीं करते, इसलिए मेरी स्टूडेंटशिप चल रही है, स्टिल आई एम स्टूडेंट ऑफ MA। उस वेले फिर मैं जो सोचा कि मैं अपने आपको स्किल करना है, फिर मैं अपने आप को स्किल किया, तो 55 साल तो बाद अज जे मैं आ जाऊँ तो अज मैं दुनिया का बहुत दुनिया भर च माण मिलता कि मैं बड़ा अच्छा ओरेटर, बड़ा अच्छा बोलना, 14 घंटे भी लगातार बोल सकता, 4 घंटे भी बोल सकता। तो 4 घंटे तो अभी ताज़ा ही गल है, मैं पंजाब यूनिवर्सिटी यूथ वेलफेयर डिपार्टमेंट ने इंडक्शन प्रोग्राम से लैक्चर देने लिए बुलाया, 10 बजे लैक्चर से। आत्मजीत नाटक का मेरे बड़े क्लोज फ्रेंड ने, कहता लंच तू मेरे को करना, वे भरा वाला रिश्ता। मैं यार तू बीमार, भाभी बीमार, मैं लंच तेरे को नहीं कहना, असं आप बनावे लंच करना, हुक्म सी। मैं अच्छा जी, तो मैं लैक्चर करना कॉलेजों तो आए हुए स्टूडेंट सारे, तो लैक्चर करते करते फोन खड़क गया ट्रन, तो मैं फोन लैक्चर करता भी सुन लैंना, बिचे जोड़ देना सारे फोन, जिदा फोन आएगा उन्होंने थोड़े ना जोड़ दूंगा, तो जोड़ दूंगा। फोन चक्या वो, मैं क्या मैं पता यार लंच करना है, मतलब 2 तो बज लेंदे, कहना 2:05 हो गए, तो मैं लैक्चर करते 4:05 हो चुके से। सो जो मैं अपने आप को स्किल किया, तो जिस दिन मैं 2006 च प्रिंस चार्ल्स के लैक्चर की ट्रांसलेशन की लाइव, उन्होंने इंटरप्रटेशन उसके लिए टैक्निकल ना है, मैं लाइव ट्रांसलेशन तो कह रहा भी सौखा हो, YPS एक डायस से प्रिंस चार्ल्स बोल रहा है, जिहड़ा महाराणी का मुंडा हुण राजा बन गया, उसकी माँ बोली अंग्रेजी, उस महाराणी का मुंडा जिन्हें 200 साल हिंदुस्तान च राज किया, 98 साल पंजाब से किया, 102 साल असी डक्की रखे से। तो मैं द्वारकी देवी का मुंडा जिन्हें 6वीं जमात तो तप्पड़ स्कूलों च अंग्रेजी सीखी, हूँ एक लाइन वह बोल रहा, एक लाइन मैं बोल रहा, लाइन का नाल मैं ट्रांसलेशन कर रहा,
पूरा दुनिया का मीडिया कवर कर रहा, उहदे च कोई नौ जिन्नी भी गलती की गुंजाइश नहीं हो सकती। तो एक IAS ऑफिसर मैनू असिस्ट कर लिखा, उदो मैं पता लगे मैं नहीं IAS किते चंगा काम किया, मामे के कहते नहीं किया IAS, एंड IAS वॉज असिस्टिंग मी, मेरी हैल्प ले खड़े से जो लैक्चर उन्हें लिखती आया है। तो मैं इन्ना फास्ट ट्रांसलेटर सी कि उत्थे उन्होंने एक सेंटेंस बोलिया, जो अद्धा ही बोलिया, मेरा सुभाग काफ़ी काला है, तो मैं अद्धे का नाल अनुवाद करता, कहना होल्ड ऑन जेंटलमैन लेट मी कंप्लीट माई सेंटेंस, तो मैं नाल दिन भी अनुवाद हौली बोल रख दे बंदे मैंने गल तो पूरी कर दे, गल तो मेरे हाल चुपसा थी। ए लोग हसे, जेंटलमैन व्हाट यू सेड दे वर एप्रिशिएटिंग यू। पंजाबी दे विच आओ, कैरियर बनाओ। कैरियर तो राजे हर चीज़ है, हर चीज़ है। एक अमीर घर के मुंडे ने सोचा भी हिंदुस्तान के बस अड्डे के बाथरूम नहीं होंगे, होंगे भी नहीं, खासकर कुड़ियों लिए तो बहुत वड्डी प्रॉब्लम होंगी है, साढ़े देश कद किसी ने सोचे ही नहीं। सब तो वड्डी समस्या फीमेल की यही है, जब मेरा विआह होया मैं फिर बाद पता लग गया जो असं बसा सफर करते से कि वड्डी समस्या, जो तो मैं फस्ट हैंड एक्सपीरियंस आप नेड़े वेख्या, वो मन च आया कि जी बाथरूम बना दो सारे हिंदुस्तान। घर के कहते भी तेरा दिमाग ठीक है, वो बामना पता नहीं खतरियां का मुंडा है, तू की काम कर लग्या। तो उन्हें पूरे हिंदुस्तान से एजेंडा बनाया, हर थां बस अड्डिया बाथरूम बनाए, तो उत्थे उहदा एक रुपए दो रुपए जाना लिखिया ता कि उहदा खर्चा चलता रहे। तो उन्हें बाथरूम ने सुलभ शौचालय, सुलभ जो कि चंगी तरह उपलब्ध है। सो फील्ड किसी च भी हो सकता है, पर जे तुसी पंजाबी च कैरियर बना ना आए हो तो यू आर नॉट लक्की, यू आर द लक्कीएस्ट। तो लक्कीएस्ट का बहुत वचन नहीं होंदा, लक्कीएस्ट मतलब तुसी सब तो ज़्यादा लक्की हो, कुछ शब्दों के बहुत वचन होंदे ही नहीं। वो इसलिए कि हुण मैं तुहानू पंजाबी बारे वो गल्लां दसांगा, शायद तुसी ना सुनिया हो, तुहानू हैरानी होवे, बड़िया ने नहीं सुनिया। पंजाबी कित्थों आई, बड़ी बहस चल रही है, साढ़े बहुत सारे विद्वान क्योंकि किसी ना किसी विचारधारा जुड़े होंगे है, वह फिर कदम किसी चक देंगे, कदम किसी रद्द कर देंगे। पर हूँ जे थोड़ा पिछा महाराजे नाल मिलता हो, भावें पाटे कपड़े पाई फिरते हो, तो सच तो यही है ना कि साडा पिछा रलदा। संस्कृत सब तो पुरानी जबान है जिदे विचों सानू रचनावां मिलदी। ऋग्वेद दुनिया की पहली किताब मनी जाती है, चार वेद रचे गए, ऋग्वेद, यजुर्वेद, अथर्ववेद, सामवेद, वो चारों नूं रला के नाटक बनया, सामवेद चों संगीत आया। सब तो पुरानी जबान संस्कृत, दुनिया की पहली किताब ऋग्वेद, ते संस्कृत चों पाली, प्राकृत, अपभ्रंश, अपभ्रंशां, फिर साडियां भारतीय भाषावां आईयां, ते सारयां दे विच बहुत सारियां चेंजेस आईयां होईयां ने। लेकिन पंजाबी संस्कृत की सकी है ऐ सीधी 90 डिग्री के एंगल से आई हुई है, इस करके यदि शब्दावली, यदि सेंटेंस फॉर्मेशन उहदे नाल रलदी है। जिमें संस्कृत शब्द है दंत, हिंदी च की कहिंदे दंत नूं, दांत, ते साडे दंद त दा दत्ता तों नहीं बणे। संस्कृत च कहिंदे गऊ, पंजाबी कहते गाए, पर पंजाबी भी गऊ, संस्कृत भी गऊ। एक शब्द है पंड, पंड की होंगी है, सिर के उत्ते रखी दी है, पर साड़ी संस्कृत पंड का मतलब है दिमाग, जिड़ी अंदर पंड है। 1350 ग्राम की पंड नहीं चक्की फिरते, सब की बराबर है, ऐ वहम ही है, तो दिमाग बहुत ज़्यादा बराबर है। इस इस्तेमाल किमें करना गल वक्री है, तुसी अपनी रोल्स रॉयस कार तूड़ी वाले कोठे च खड़ा दो, कार का तो कोई कसूर नहीं ना, ये 1350 ग्राम का पुरजा, तो 10% हाले इस्तेमाल होया, 10% ने इन्ने बंब बंदूकों बरूद बनाते भी जे कि बाकी 90% इस्तेमाल हो जाए फिर की होगा। तो आइंस्टाइन सब तो वड्डा स्कॉलर सी, उहदे एक स्टूडेंट सी काफ़ी तिखा जिवें मेरा गुरसेवक है, ते मेरा अकादमिक वारस है। तो जदों उहदी डैथ हुई आइंस्टाइन की, तो उहदी कबर चों उहने उहदा दिमाग कढ लिया रिसर्च करन वास्ते, क्योंकि उत्थे जलाउंदे नहीं दबाउंदे आ, पता लग गया कि उह रिसर्च कर रहा,
अपने उस्ताद के दिमाग से, बाकी साइंसिस्ट कहते भी सानू भी चाहिए पर असी भी करनी है। तो आइंस्टाइन के दिमाग से रिसर्च हुई तो उसका जोड़ा आई क्यू सी या इस्तेमाल से वह 15% निकलिया 15%। सो 1350 ग्राम का पुर्जा साडा सब का सेम है, तुसी इसनू इस्तेमाल जो मर्जी करी जाओ। तो जदों तुसी अपनी जबान च करोगे इनू एक थां ते लाओगे, जिमें बड़ी सिंपल एग्जाम्पल है कि तुसी उंगली मारो पर जे जोर दी रैबटा मारो कि मेरी गल विंगी हो जाती है, सारी एनर्जी एक थां ते लाओगे तो कोई प्रॉब्लम नहीं है, कोई प्रॉब्लम नहीं है। सो पंजाबी दे विच जिहड़ा शब्द स्पंड संस्कृत चो आया उहदा मतलब है दिमाग, ते पंड तो शब्द बना है पंडित, पंडित मतलब जिहड़ा पंड दी रोटी खावे यानी प्रोफेसर नूं पंडित, पंड तो बना शब्द पांडा जिहड़ा पंड दी रोटी खावे। ते हुण प्रोफेसर बनन लई तुहानूं नैट करना पैंदा, जे थोड़े न्याणे कहण असीं स्कूल तां गए नहीं पर असीं प्रोफेसर हैं, उमें फिर पंडित जमांदरू होने लग गए भी अच पंडित है, जिस करके उस शब्द का सत्कार घट गया। लेकिन वह पंड जी साढ़े अंदर है वह पंजाबी जाके कि पंड बन गई जी बाहर है, आप और कुछ काम किया ही नहीं बस पंड कट के बाहर रखी है। सब पंड बहर अंदर वाड़ो तो मसला हल हो जाऊगा। हुण तुहानूं इक हिस्टोरिकल फैक्ट सुनाउण लग्गिआ, तुहानूं पता लगा असीं किहड़ी जबान च एमए करना है। जदों पहली बार टेप रिकॉर्डर दी कार्ड कढ़ी गई वॉइस रिकॉर्डिंग, तो उहदा टैसट करना सी उस बंदे ने, मैनूं ना अक्सर भुलेखा पै जांदा वी एडिसन है जां दो बंदे ने जिन्हां ने इहो जिहियां बहुत सारियां खोजां कीतीआं, मैनूं दोवां च भुलेखा अक्सर रहिंदा, गूगल कढ के देखण दी लोड़ नहीं, मैनूं चेता हुणे ही आ जाऊगा। उस बंदे ने टेप रिकॉर्डर नू टेस्ट करन लई एदां एक मीटिंग रखी, तो उन्हें सोचा भी जदों टेस्ट करना है तो टेस्टिंग च आवाज़ रिकॉर्ड होएगी ना, तो पहली आवाज़ केड़ी रिकॉर्ड होनी चाहिए है दुनिया च जिहदा इतिहास रहे। उन्हें उस वेले दे सब तो वड्डे स्कॉलर मैक्स मूलर नू बुलाया, मैक्स मूलर सब आए, हुण ऑडियंस बैठी है, इधर बंदा अपना जंत्र ले बैठा, उधर मैक्स मूलर डायस से खड़े ने, उन्हें बटन दबिया, उन्हें बोलना शुरू किया। जब बोलना शुरू किया हाल जरौला पै गया, दिस मशीन इज फ्लॉप इज नॉट सक्सेसफुल कॉन्ट रिकॉर्ड एनीथिंग वगैरह वगैरह, मैं पंजाबी समझा दूंगा। मैक्स मूलर साहब कहते बैठो बैठो बैठो, ए रिकॉर्डिंग मशीन ठीक है, ताड़ियाँ मारो, वेल डन, गुड जॉब, रिकॉर्डिंग मशीन बन गई, रिकॉर्डर बन गया। वो कहें सन तक कुछ समझ आया नहीं, कहते थानू समझ नहीं आया मशीन किमें खराब होगी भाई, मशीन 1350 ग्राम की चुकी फिरते हैं जो नहीं वरते तो कोई कसूर नहीं ना। वो कहते मैं सोचा, हम डायलॉग सुनो मैक्स मूलर का, ग्रेट स्कॉलर कहते मैं सोचा जो दुनिया च पहली बार कोई ह्यूमन वॉयस रिकॉर्ड होनी है तो कि होनी चाहिए है, तो मैं लगे भी दुनिया की सब तो पहली किताब च होनी चाहिए, द फर्स्ट बुक इन द वर्ल्ड विच इज़ अवेलेबल। कहते पहली किताब है ऋग्वेद संस्कृति, मैं ऋग्वेद के श्लोक बोलिया जो थोड़ा समझ नहीं आए, तो जे संस्कृत का सीधा रिश्ता पंजाबी नाल है तो दुनिया च पहली आवाज जी रिकॉर्ड हुई है पंजाबी की हुई हुई है। इन्नी अमीर जबान है जिदे पढ़ना है। मैं तुलना करके समझाना हूं अंग्रेजा नूं, तो खैर चंगी तरह मैं समझाना जिन्होंने सिर पर बिठाया है ना, हुण देश जाके मैं समझाया है, मेरी वीडियो वूडियो देख लैना। साडी जबान टोनल जबान है, धुनी आत्मक है, तो रब ने सुख ना साडा गला भी कुहाड़ना पाटिया है नहीं मुहावरा के जी गला कुहाड़ना पाटिया, वो एवं मुहावरा के पिछे फैक्ट है। जिन्नियां भी अग्रेरियन सोसाइटीज होंदियां खेतीबाड़ी वालियां उन्होंने वोकल कॉर्ड स्ट्रोंग होंगे, जिन्ने भी एग्रेरियन सोसाइटी खेतीबाड़ी वाले, क्यों? क्योंकि तुसी मीलां तक होकरे मारने होंगे, ओ बापू ओए
ਸਾਡੇ ਤਾਂ ਪੰਜਾਬੀ ਬੰਦਾ ਬੋਲੇ ਤੇ ਬੰਦਾ ਐ ਜੇ ਹੋ ਜਾਂਦਾ ਜੀ ਮੈਨੂੰ ਭਾਈ ਸੁਣਾ ਮੈਂ ਠੀਕ ਗੱਲ ਤਾਂ ਨਹੀਂ ਸੁਣ ਰਿਹਾ ਜ਼ਿਆਦਾ ਤਾਂ ਨਹੀਂ ਸੁਣ ਰਿਹਾ ਇਸੇ ਲਈ ਹੁਣ ਇਹਦੀ ਐਗਜ਼ਾਮਪਲ ਇਸ ਤੋਂ ਉਲਟ ਦੇ ਰਿਹਾ ਜਿੰਨੇ ਮਜੀਸ਼ੀਅਨਸ ਨੇ ਦੁਨੀਆ ਭਰ ਦੇ ਕਦੇ ਅੰਗਰੇਜ਼ੀ ਗੀਤ ਸੁਣੋ ਅੰਗਰੇਜ਼ੀ ਗੀਤ ਸੁਣ ਕੇ ਬਾਲਰੂਮ ਡਾਂਸ ਹੁੰਦਾ ਨਾ ਅਤੇ ਪੰਜਾਬੀ ਸੁਣ ਕੇ ਉਸੇ ਵੇਲੇ ਪੈਰ ਚੱਕੇ ਜਾਂਦੇ ਆ ਦੁਨੀਆ 'ਚ ਹਰ ਕੌਮ ਦੇ ਨੀਗਰਾਂ ਦੇ ਵਿਆਹਾਂ 'ਚ ਵੀ ਪੰਜਾਬੀ ਗੀਤ ਵੱਜਦੇ ਉਹਦੇ ਪਿੱਛੇ ਰੀਜ਼ਨ ਕੀ ਆ ਇੱਕ ਮਿਊਜ਼ਿਕ ਦੀ ਟਰਮ ਹੈ ਸਕੇਲ ਪੰਜਾਬੀਆਂ ਦਾ ਗਾਇਕੀ ਦੇ ਵਿੱਚ ਸਕੇਲ ਸਭ ਤੋਂ ਉੱਚਾ ਜਿਹੜਾ ਕਿਸੇ ਵੇਲੇ ਗੁਰਮੀਤ ਬਾਵਾ ਦਾ ਰਿਹਾ ਫਿਰ ਦਲੇਰ ਮਹਿੰਦੀ ਦਾ ਹੁਣ ਇੰਨਾ ਉੱਚਾ ਸਕੇਲ ਹੈ ਤੁਸੀਂ ਅੱਜ ਘਰ ਜਾ ਕੇ ਦਲੇਰ ਮਹਿੰਦੀ ਦਾ ਰੰਗ ਦੇ ਬਸੰਤੀ ਗੀਤ ਸੁਣਨਾ ਪਰ ਰੰਗ ਦੇ ਬਸੰਤੀ ਮੈਂ ਸਿੰਗਰ ਨਹੀਂ ਇਸ ਲਈ ਦੱਸ ਨਹੀਂ ਸਕਦਾ ਪਰ ਇੱਦਾਂ ਜਾ ਰਿਹਾ ਅਤੇ ਮੈਂ ਗੁਰਮੀਤ ਬਾਵਾ ਜੀ ਦੇ ਸਕੇਲ ਬਾਰੇ ਲਤੀਫਾ ਇੱਕ ਬਣਾਇਆ ਸੀ ਸਟੇਜ 'ਤੇ ਐਂਕਰਿੰਗ ਕਰਦੇ ਕਿ ਕਿਸੇ ਨੇ ਪੁੱਛਿਆ ਜੀ ਬਾਵਾ ਜੀ ਦੀ ਆਵਾਜ਼ ਕਿੰਨੀ ਉੱਚੀ ਆ ਮੈਂ ਕਿਹਾ ਜੀ ਬਸ ਇੰਨੀ ਉੱਚੀ ਉੱਥੋਂ ਰੱਬ ਤੱਕ ਜਾਣ ਦੇ ਟਾਂਗੇ 'ਤੇ 2 ਰੁਪਏ ਲੱਗਦੇ ਆ ਸੋ ਜਿਹੜੀ ਜ਼ਬਾਨ ਇੰਨੀ ਅਮੀਰ ਹੈ ਹੁਣ ਮੈਂ ਤੁਹਾਨੂੰ ਟੈਕਨੀਕਲੀ ਸਮਝਾਉਂਦਾ ਕਿੱਦਾਂ ਅਮੀਰ ਹੈ ਸਾਡੀ ਟੋਨਲ ਜ਼ਬਾਨ ਹੈ ਸਾਡੇ ਕੋਲ 52 ਧੁਨੀਆਂ ਨੇ ਇਹੀ 52 ਧੁਨੀਆਂ ਦੇਵਨਾਗਰੀ 'ਚ ਨੇ ਇਹੀ 52 ਧੁਨੀਆਂ ਉਰਦੂ 'ਚ ਨੇ ਕਿਉਂਕਿ ਉਰਦੂ ਪੰਜਾਬ ਵਿੱਚ ਪੈਦਾ ਹੋਈ ਹੈ ਸ਼ਾਹਜਹਾਂ ਦੇ ਵੇਲੇ ਪੈਦਾ ਹੋਈ ਹੈ ਪੰਜਾਬੀ 'ਚ ਕਿਤਾਬ ਮਿਲਦੀ ਹੈ ਪੰਜਾਬ ਵਿੱਚ ਉਰਦੂ ਮਹਿਮੂਦ ਸ਼ਿਰਾਨੀ ਦੀ ਭਾਸ਼ਾ ਵਿਭਾਗ ਨੇ ਛਾਪੀ ਹੋਈ ਆ ਇੱਥੋਂ ਦੇ ਜਿਹੜੇ ਫੌਜੀ ਸੀ ਮੁਗਲ ਰਾਜ ਵੇਲੇ ਉਹਨਾਂ ਨੂੰ ਬ੍ਰਜ ਆਉਂਦੀ ਸੀ ਜਿਹੜਾ ਕਿ ਹਿੰਦੀ ਦਾ ਪੁਰਾਣਾ ਰੂਪ ਹੈ ਹਿੰਦੀ ਵੀ ਸਾਡੇ ਵਾਂਗੂ ਪੰਜਾਬੀ ਵਾਂਗੂ ਜਿਹੜੀ ਬਹੁਤੀ ਪਾਪੂਲਰ ਹੋਈ 19 ਸੈਂਚਰੀ 'ਚ ਹੋਈ ਹੈ ਸਾਡੇ ਵਾਲੇ ਪੰਜਾਬੀ ਦੇ ਲੇਖਕ ਉਰਦੂ 'ਚ ਲਿਖਦੇ ਸੀ ਅਤੇ ਕਹਿੰਦੇ ਸੀ ਅਸੀਂ ਪੰਜਾਬੀ 'ਚ ਵੀ ਲਿਖਦੇ ਹਾਂ ਅਤੇ ਹਿੰਦੀ ਵਾਲੇ ਬ੍ਰਜ 'ਚ ਲਿਖਦੇ ਸੀ ਕਹਿੰਦੇ ਸੀ ਅਸੀਂ ਹਿੰਦੀ 'ਚ ਲਿਖਦੇ ਹਾਂ ਪਰ ਅਸੀਂ ਬ੍ਰਜ 'ਚ ਵੀ ਲਿਖਦੇ ਹਾਂ ਉਰਦੂ ਵਿੱਚ ਵੀ 52 ਧੁਨੀਆਂ ਨੇ ਹੁਣ ਉਰਦੂ ਦਾ ਬੈਕਗਰਾਊਂਡ ਫਾਰਸੀ ਅਤੇ ਅਰਬੀ ਨਾਲ ਹੈ ਅਰਬੀ ਦੇ ਵਿੱਚ 26 ਅੱਖਰ ਫਾਰਸੀ ਦੇ 30 ਅੱਖਰ ਜਿਹਨੂੰ ਸੀ ਆਪਾਂ ਕਹਿੰਦੇ ਸੀ ਹਰਫੀ 30 ਅੱਖਰ ਪਰ ਜਦ ਉਰਦੂ ਬਣੀ ਉੱਤਰ ਭਾਰਤ ਦੇ ਵਿੱਚ ਜਿਹਦੀ ਰਸਮੁਲ ਖਤ ਅਰਬੀ ਫਾਰਸੀ ਵਾਲੀ ਸੀ ਸਟੈਂਸ ਫਾਰਮੇਸ਼ਨ ਦੇਵਨਾਗਰੀ ਹਿੰਦੀ ਵਾਲੀ ਸੀ ਤਾਂ ਉਹਦੀਆਂ ਵੀ 52 ਹੀ ਧੁਨੀਆਂ ਨੇ ਸਾਡੇ 35 ਅੱਖਰ 5 ਪੈਰ ਬਿੰਦੀ ਵਾਲੇ ਅੱਖਰ ਜਿਹ 'ਚ ਇੱਕ ਸੰਸਕ੍ਰਿਤ 'ਚੋਂ ਹੈ ਸ਼ ਬਾਕੀ ਅਰਬੀ ਫਾਰਸੀ 'ਚੋਂ ਹੈ ਖ ਗ ਜ ਫ ਅਤੇ 12 ਮਾਤਰਾਵਾਂ 52 ਹਿੰਦੀ ਵਿੱਚ ਉਹਨਾਂ ਨੇ ਮਾਤਰਾਵਾਂ ਨੂੰ ਅੱਖਰਾਂ 'ਚ ਕਨਵਰਟ ਕਰ ਲਿਆ ਆਈ ਊ ਏ ਔ ਉਹ 52 ਉਰਦੂ ਵਿੱਚ ਵੀ 52 ਹੁਣ ਅਰਬੀ 'ਚ 26 ਉਰਦੂ 'ਚ 52 ਕਿੰਨੀਆਂ ਹੋ ਗਈਆਂ ਡਬਲ ਅਤੇ ਅੰਗਰੇਜ਼ੀ ਵਿੱਚ ਵੀ 26 ਅੱਖਰ ਨੇ ਅਤੇ ਮੈਂ ਕਈ ਵਾਰੀ ਹੱਸਦਾ ਹੁੰਦਾ ਵੀ ਸੱਤਾ ਨੂੰ ਤਾਂ ਅੱਧੇ ਅੱਖਰਾਂ ਨਾਲ ਕੰਮ ਚੱਲ ਜਾਂਦਾ ਕਿਉਂਕਿ ਸੱਤਾ ਨੇ ਬੋਲਣਾ ਘੱਟ ਹੁੰਦਾ ਕਈ ਬਿਨਾਂ ਸੱਤਾ ਤੋਂ ਵੀ ਸੱਤਾ ਹੁੰਦੇ ਆ ਉਹਨਾਂ ਨੂੰ ਬੁਲਾਉਣ ਵਾਸਤੇ ਮਤਲਬ ਰਿਸ਼ਵਤ ਦੇਣੀ ਪੈਂਦੀ ਬੋਲੋ ਹੁਣ ਲੱਗਦਾ ਵੀ ਜੇ ਨਹੀਂ ਬੋਲਾਂਗੇ ਸਿਆਣੇ ਹੋਵਾਂਗੇ ਜਾ ਕਈ ਤਾਂ ਬੋਲਦੇ ਹੀ ਨਹੀਂ ਮਾਂ ਦੇ ਪੁੱਤ ਪਤਾ ਨਹੀਂ ਕਿਹਨੇ ਸਮਝਾਤਾ ਵੀ ਬੋਲਣ ਦੇ ਨਾਲ ਸਟੇਟਸ ਘੱਟ ਜਾਂਦਾ ਸਾਡਾ ਤਾਂ ਬੋਲਣ ਨਾਲ ਹੀ ਵੱਧਦਾ ਭਾਈ ਹੁਣ ਉਹ 26 ਅੱਖਰਾਂ ਨਾਲ ਇੱਕ ਜ਼ਬਾਨ ਦੁਨੀਆਂ 'ਚ ਕਿਵੇਂ ਰਾਜ ਕਰ ਰਹੀ ਹੈ ਬਈ ਔਰ ਜੀ 'ਚ ਕਿਸੇ ਧੁਨੀ ਲਈ ਅੱਖਰ ਹੈ ਨਹੀਂ ਨਾ ਉੱਥੇ ਢੱਡਾ ਨਾ ਉੱਥੇ ਭੱਬਾ ਨਾ ਉੱਥੇ ਧੱਦਾ ਟੁਮਕਿਡਲ 'ਚ ਨਾ ਤੱਤਾ ਟੁਮਕਿਡਲ ਜੜਾ ਹੈ ਅਤੇ ਸਾਡੇ ਵਾਲੇ ਜਾਂ ਉੱਥੇ ਨਾ ਬਦਲ ਜਾਂਦੇ ਆ ਉਹ ਫਿਰ ਅਸੀਂ ਮਤਲਬ ਧਮਿੰਦਰ ਤੋਂ ਟਿਮ ਬਣ ਜਾਂਦੇ ਹਾਂ ਠਿਮ ਹੋ ਪਲ ਬੜੇ ਖੁਸ਼ ਹੁੰਦੇ ਜੀ ਮੈਂ ਧਮਿੰਦਰ ਤੋਂ ਟਿਮ ਹੋ ਗਿਆ ਅਤੇ ਸਾਡੇ ਇੱਥੇ ਤੁਸੀਂ ਜਿਹੜਾ ਮਰਜ਼ੀ ਸ਼ਬਦ ਦੁਨੀਆਂ ਦਾ ਦੱਸੋ ਅਸੀਂ ਬੋਲ ਕੇ ਵੀ ਦਿਖਾ ਦਾਂਗੇ ਲਿਖ ਕੇ ਵੀ ਦਿਖਾ ਦਾਂਗੇ ਉਸ ਤਾਂ ਕਿੰਗ ਕਰਤਵੇ ਵੀ ਮੂੜ ਵੀ ਲਿਖ ਲਈਦਾ ਹਿੰਦੀ 'ਚ ਚੱਕ ਸਲੋਵਾਕੀਆ ਵੀ ਲਿਖ ਲਈਦਾ ਹਰ ਤਰ੍ਹਾਂ ਦੀ ਧੁਨੀ ਹਰ ਗੱਲ ਵਾਸਤੇ ਤੁਸੀਂ ਆਪਣੀ ਜ਼ਬਾਨ ਨੂੰ ਵਰਤ ਸਕਦੇ ਹੋ ਜਿਹੜੀ ਅਮੀਰ ਜ਼ਬਾਨ ਹੈ ਦੂਸਰੀ ਅਮੀਰੀ ਹੈ ਕਿ ਆਪਣੀ ਜ਼ਬਾਨ ਆਪਣੀ ਮਾਂ ਤੋਂ ਗਾਲਾਂ ਵੀ ਖਾ ਲਓ ਆਪਣੀ ਮਾਂ ਨਾਲ ਪਿਆਰ ਵੀ ਕਰ ਲਓ ਆਪਣੀ ਮਾਂ ਨੂੰ ਟੀਚਰ ਵੀ ਕਰ ਲਓ ਆਪਣੀ ਮਾਂ ਤਾਂ ਰੋਕਦੀ ਨਹੀਂ ਨਾ ਅਤੇ ਮੇਰਾ ਟੀਚਰ ਹੀ ਸੁਭਾਅ ਮੈਨੂੰ ਬਾਅਦ 'ਚ ਬਦਲ ਗਿਆ ਬਚਪਨ ਤੋਂ ਹੀ ਆ ਮੈਂ ਉਦੋਂ ਸੱਤੀ ਮੱਠਿਆਂ 'ਚ ਪੜ੍ਹਦਾ ਸੀ ਮੇਰੇ ਡੈਡ ਦੀ ਟ੍ਰਾਂਸਫਰ ਹੋ ਗਈ ਲੁਧਿਆਣੇ ਅਸੀਂ ਰਹਿੰਦੇ ਸੀ ਪਟਿਆਲੇ
ਇੱਕ ਦਿਨ ਮੇਰੀ ਮਾਂ ਮੈਨੂੰ ਕਹਿੰਦੀ ਵੀ ਮੈਂ ਨਾ ਮੈਨੂੰ ਲੱਗਦਾ ਮੈਨੂੰ ਜਲੰਧਰਵਾਦ ਹੋ ਗਿਆ, ਕੋਈ ਬਿਮਾਰੀ ਦਾ ਨਾ ਹੁੰਦਾ ਨਾ ਜਲੰਧਰਵਾਦ। ਮੈਂ ਕਿਹਾ ਬੀਬੀ ਤੋਂ ਜਲੰਧਰਵਾਦ ਨਹੀਂ ਲੁਧਿਆਣਾਵਾਦ ਹੋਇਆ ਲੱਗਦਾ, ਕਹਿੰਦੀ ਖੜ ਜਾ ਤੇਰੇ ਹੁੰਦੇ ਸੀ। ਸੋ ਤੁਸੀਂ ਜਿਹੜਾ ਮਰਜ਼ੀ ਸ਼ਬਦ ਕਰ ਲਓ, ਆਪਣੀ ਜ਼ਬਾਨ ਤੁਹਾਨੂੰ ਰੋਕ ਨਹੀਂ ਸਕਦਾ। ਕਦੇ ਤੁਹਾਨੂੰ ਪੰਜਾਬੀ ਬੋਲਦੇ ਕਮਿਊਨੀਕੇਸ਼ਨ ਦੀ ਰੁਕਾਵਟ ਆਈ ਹੈ, ਦੱਸੋ ਜਰਾ ਕਦੇ ਰੁਕਾਵਟ ਆਈ? ਇਸ ਤੋਂ ਵੀ ਅਗਲੀ ਗੱਲ, ਕਦੇ ਪੰਜਾਬੀ ਦੇ ਪੇਪਰ ਜਿਹਨੂੰ ਕੁਣੀ ਮਾਰ ਕੇ ਸਪੈਲਿੰਗ ਪੁੱਛਿਆ ਕਿ ਪ੍ਰਚਲਿਤ ਪੈਰ ਚਲਾਣਾ ਪਊ ਕਿ ਪੂਰਾ ਪਊ? ਅੰਗਰੇਜ਼ੀ 'ਚ ਕੇਸ ਹੀ ਇਸ ਗੱਲ 'ਤੇ ਬਣ ਜਾਂਦਾ। ਆਪਣੀ ਜ਼ਬਾਨ 'ਚ ਕਿਉਂ ਨਹੀਂ ਪੁੱਛਣਾ ਪੈਂਦਾ? ਇੱਥੇ ਜੋ ਮਰਜ਼ੀ ਚਲਾਈ ਜਾਓ, ਆਪਣੀ ਜ਼ਬਾਨ ਹੈ ਕਿਉਂਕਿ ਅਸੀਂ ਆਪਣੇ ਆਪ ਸਿੱਖੀ ਹੈ। ਪਰ ਜਿਸ ਕੰਮ ਲਈ ਤੁਸੀਂ ਇੱਥੇ ਆਏ ਹੋ, ਜਿਹੜੀ ਆਪਣੇ ਆਪ ਸਿੱਖੀ ਚੀਜ਼ ਹੁੰਦੀ ਹੈ ਉਹਨੂੰ ਸਿੱਖਣਾ ਪੈਂਦਾ। ਪੰਜਾਬੀ ਜੇ ਨਹੀਂ ਤਰੱਕੀ ਕਰ ਰਹੀ, ਜਿਹੜੇ ਲੋਕ ਕਹਿੰਦੇ ਨਹੀਂ ਤਰੱਕੀ ਕਰ ਰਹੀ, ਜਾਂ ਪੰਜਾਬੀ ਜ਼ਬਾਨ ਪਿੱਛੇ ਹੈ, ਉਸ ਪੱਖੋਂ ਪਿੱਛੇ ਹੈ ਕਿ ਅਸੀਂ ਪੰਜਾਬੀ ਨੂੰ ਟੈਕਨੀਕਲੀ ਐਨਰਿਚ ਕਰਕੇ ਉਹਨੂੰ ਉੱਦਾਂ ਨਹੀਂ ਲਿਖਦੇ ਪੜ੍ਹਦੇ ਜਿਵੇਂ ਲਿਖਣੀ ਪੜ੍ਹਨੀ ਚਾਹੀਦੀ ਹੈ। ਮੈਂ ਤੁਹਾਨੂੰ 10 ਬੰਦਿਆਂ ਦੀ ਲਿਖਤਾਂ ਦਿਖਾ ਦਿੰਦਾ, ਉਹਨਾਂ ਦੇ 10 ਤਰ੍ਹਾਂ ਦੇ ਸ਼ਬਦ ਜੋੜ ਹੋਣਗੇ। ਹਾਲਾਂਕਿ ਸ਼ਬਦ ਜੋੜ ਅਲੱਗ ਅਲੱਗ ਹੋ ਸਕਦੇ ਆ, ਸੱਤਾ ਦੇ ਧੌਂਸ ਨਾਲ ਸ਼ਬਦ ਜੋੜ ਬਦਲ ਜਾਂਦੇ ਆ। ਜਿਹੜੇ ਸਾਨੂੰ ਕਹਿੰਦੇ ਤੁਹਾਡੇ ਸ਼ਬਦ ਜੋੜਾਂ ਦੀ ਸਮੱਸਿਆ ਹੈ, ਉਹਨਾਂ ਨੂੰ ਪੁੱਛੇ ਕਿ ਬ੍ਰਿਟਿਸ਼ ਇੰਗਲਿਸ਼ ਦੇ ਸਪੈਲ ਸਾਨੂੰ ਸਭ ਨੂੰ ਆਉਂਦੇ ਨੇ ਕਿਉਂਕਿ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੈ। ਅਸੀਂ ਨਾਮ ਇੰਗਲੈਂਡ ਦਾ ਇੰਗਲਿਸਤਾਨ ਕਰਤਾ ਸੀ ਹਿੰਦੁਸਤਾਨ ਵਾਂਗੂ, ਜਿਹੜੇ ਸਾਡਾ ਪਾਕਿਸਤਾਨ ਬਣਾ ਗਏ, ਆਪਣਾ ਇੰਗਲਿਸਤਾਨ ਭੁੱਲ ਗਏ। ਜਦੋਂ ਜ਼ਬਾਨ ਕਿਸੇ ਵੀ ਪਾਸੇ ਤੁਸੀਂ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਉਹਨੂੰ ਇੱਕ ਵਾਰੀ ਦੁਬਾਰਾ ਸਿੱਖਣਾ ਪੈਂਦਾ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਕਈ ਬੰਦੇ ਜਮਾਂਦਰੂ ਸਿੰਗਰ ਹੁੰਦੇ ਨੇ, ਬੜੀ ਅੱਛੀ ਆਵਾਜ਼ ਹੁੰਦੀ ਹੈ, ਪਰ ਸੰਗੀਤ ਸਿੱਖਣਾ ਪੈਂਦਾ। ਇੱਦਾਂ ਹੀ ਪੰਜਾਬੀ ਜਿਹੜੀ ਤੁਹਾਨੂੰ ਆਉਂਦੀ ਹੈ, ਆਪਣੇ ਆਪ ਆਈ ਹੈ, ਉਗੜਾੜਾ ਬਾਅਦ 'ਚ ਸਿੱਖਿਆ, ਪਰ ਬੋਲਣਾ ਪਹਿਲਾਂ ਸਿੱਖ ਗਏ। ਮਾਸਟਰ ਮਾਰੇ ਥੱਪੜ, ਉਹ ਉਗੜਾ ਗਲਤ ਪਰ ਮਾਸਟਰ ਜੀ ਮਾਰੋ ਨਾ ਜੀ, ਮੇਰਾ ਉਗੜਾ ਠੀਕ ਹੈ ਜੀ। ਦੱਸੋ ਤੁਹਾਨੂੰ ਕਿਹਨੇ ਸਿਖਾਇਆ ਵਾਕ ਬਣਾਉਣਾ? ਤੁਹਾਨੂੰ ਵਾਕ ਬਣਾਉਣੇ ਆਉਂਦੇ ਆ ਕਿਉਂਕਿ ਮਾਂ ਬੋਲੀ ਹੈ, ਆਪੇ ਸਿੱਖ ਲਏ। ਪਰ ਫਿਰ ਫੱਟੀ 'ਤੇ ਜਾਂ ਦੋ ਲਾਈਨ ਵਾਲੀ ਕਾਪੀ 'ਤੇ ਫਿਰ ਅੱਖਰ ਸਿੱਖੇ। ਸੋ ਤੁਹਾਨੂੰ ਇਸ ਡਿਪਾਰਟਮੈਂਟ 'ਚ ਆ ਕੇ ਪੰਜਾਬੀ ਸਿੱਖਣੀ ਪੈਣੀ ਹੈ। ਹੁਣ ਸਿੱਖ ਸ਼ਬਦ ਵੀ ਸੰਸਕ੍ਰਿਤ ਹੈ, ਉੱਥੇ ਸ਼ਿਸ਼ਾ ਕੱਖਾ ਹੋ ਗਿਆ। ਜਦੋਂ ਤੁਸੀਂ ਸਿੱਖੋਗੇ ਇਹ ਸੋਚ ਲਓ ਵੀ ਤੁਸੀਂ ਐਵੇਂ ਅੰਗਰੇਜ਼ੀ ਕਰਨ ਆਏ ਹੋ, ਅੰਗਰੇਜ਼ੀ ਤੋਂ ਔਖਾ ਕੰਮ ਹੈ ਐਵੇਂ ਪੰਜਾਬੀ ਕਰਨਾ। ਜੇ ਸੱਚਮੁੱਚ ਸਿੱਖਣੀ ਆ, ਤੁਹਾਨੂੰ ਪਤਾ ਹੋਵੇ ਕਿ ਮੈਂ ਕਿਹੜਾ ਸ਼ਬਦ ਵਰਤ ਰਿਹਾ ਜਾਂ ਵਰਤ ਰਹੀ ਹਾਂ, ਇਹ ਸ਼ਬਦ ਦੀ ਐਟਮੋਲੋਜੀ ਕੀ ਹੈ। ਐਟਮੋਲੋਜੀ ਇੱਕ ਵਿਗਿਆਨ ਹੈ ਭਾਸ਼ਾ ਦਾ, ਉਹਨੂੰ ਨਿਰੁਕਤ ਸ਼ਾਸਤਰ ਕਹਿੰਦੇ ਆ। ਨਿਰੁਕਤ ਜੜ੍ਹਾਂ ਕਿੱਥੇ ਨੇ? ਹੁਣ ਜੋ ਤੁਹਾਨੂੰ ਪਤਾ ਕਰਨਾ ਹੋਵੇ ਕਿ ਗਲਤ ਪੰਜਾਬੀ ਲੋਕ ਕਿਵੇਂ ਲਿਖਦੇ ਨੇ, ਤਾਂ ਸ਼ਬਦ ਹੈ ਸੂਖਮ। ਅਸੀਂ ਪੈਰ ਜਮੀਨ ਦੀ ਪਾ ਕਹਿੰਦੇ ਸੂਖਮ, ਸੂਖਮ ਡੈਲੀਕੇਟ, ਸੂਖਮ। ਗਮ ਗੱਗੇ ਪੈਰ ਬਿੰਦੀ ਪਾ ਤੇ ਗਮ, ਕਿਉਂਕਿ ਫਾਰਸੀ 'ਚ ਬਿੰਦੀਆਂ ਨੁਕਤੇ ਕਹਿੰਦੇ, ਨੁਕਤੇ ਸਿਖਾਏ ਜਾਂਦੇ ਆ ਨਾ। ਜੋ ਬੰਦਾ ਫਾਰਸੀ ਸਿੱਖਣ ਗਿਆ ਉਹ ਜ਼ਿਆਦਾ ਹੀ ਸਿੱਖ ਗਿਆ, ਅਤੇ ਦੁਕਾਨਦਾਰ ਕੋਲ ਗਿਆ ਕਹਿੰਦਾ ਬਾਈ ਸਾਹਿਬ ਹੋਰ ਕੰਧ ਹੈ? ਕਹਿੰਦਾ ਹੈਗੀ ਹੈ ਪਰ ਇੰਨੀ ਗਾੜੀ ਨਹੀਂ ਹੈ। ਹੁਣ ਅਸੀਂ ਗਮ ਦੇ ਵਿੱਚ ਬਿੰਦੀ ਪਾ ਤੀ, ਸੁਖਨ ਵਿੱਚ ਧਿਆਨ ਨਾਲ ਸੁਣੋ, ਸੁਖਨ ਮੇਰੇ ਬੇਟੇ ਦਾ ਨਾਂ ਸੁਖਨ ਹੈ, ਪਰ ਉਹਦੇ ਨਾਂ 'ਚੋਂ ਬਿੰਦੀ ਚੱਕੀ ਹੋਈ ਹੈ, ਵੀ ਜੇ ਮੈਂ ਬਿੰਦੀ ਪਾਤੀ ਸਾਰੀ ਉਮਰ ਕਿਸੇ ਨੇ ਹੋਰ ਨੇ ਤਾਂ ਪਾਣੀ ਨਹੀਂ, ਇਸ ਲਈ ਸੁਖਨ ਲਿਖਣਾ ਪੈਂਦਾ। ਸਾਰੇ ਸੁਖਨ ਹਮਾਰੇ, ਸੁਖਨ ਤੋਂ ਬਣਦਾ ਸੁਖਨਵਰ ਲੇਖਕ, ਜੋ ਤੋ ਦੁਨੀਆ ਮੈਂ ਸੁਖਨਵਰ ਔਰ ਬਹੁਤ ਅੱਛੇ ਕਹਿਤੇ ਹੈ ਕਿ ਗਾਲਿਬ ਕਾ ਅੰਦਾਜ਼ੇ ਮੈਂ ਔਰ। ਹੁਣ ਸੂਖਮ ਤੇ ਸੁਖਨ ਇਹ ਦੋਵਾਂ ਨੂੰ ਸਮਝੋ, ਤੁਹਾਨੂੰ ਪਤਾ ਲੱਗ ਜੂ ਪੰਜਾਬੀ ਕੀ ਹੈ। ਸੁਖਨ ਜੇ ਪੈਰ ਬਿੰਦੀ ਨਹੀਂ ਪਾਈ ਤਾਂ ਗਲਤ ਲਿਖਿਆ, ਉਹ ਸ਼ਬਦ ਹੈ ਸੁਖਨ, ਪਰ ਜੇ ਸੂਖਮ 'ਚ ਬਿੰਦੀ ਪਾਤੀ ਉਹ ਜਮਾਂ ਹੀ ਗਲਤ ਲਿਖਿਆ, ਕਿਉਂਕਿ ਸੂਖਮ ਸੰਸਕ੍ਰਿਤ 'ਚੋਂ ਆਇਆ ਹੋਇਆ। ਸੰਸਕ੍ਰਿਤ ਦਾ ਕਸ਼ ਪੰਜਾਬੀ 'ਚ ਆ ਕੇ ਖ ਬਣਦਾ। ਤੁਸੀਂ ਹੁਣ ਸਮੈਸਟਰ ਮੁੱਕਣ ਤੋਂ ਬਾਅਦ ਕੀ ਦੇਣੀ ਹੈ ਐਗਜ਼ਾਮੀਨੇਸ਼ਨ ਨੂੰ ਪੰਜਾਬੀ 'ਚ ਕੀ ਕਹਿੰਦੇ ਆ? ਪ੍ਰੀਖਿਆ, ਉਹ ਸ਼ਬਦ ਹੈ ਪ੍ਰੀਖਿਆ। ਅਤੇ ਮਾਫ਼ੀ ਦਿੰਦਾ ਮੇਰੀ ਯੂਨੀਵਰਸਿਟੀ ਨੂੰ ਕਿ ਸਾਰੇ ਪੈਰ ਚਲਾਣਾ ਪਾ ਕੇ ਪ੍ਰੀਖਿਆ ਲਿਖੀ ਜਾਂਦੀ, ਉਹ ਪ੍ਰੀਖਿਆ ਤੋਂ ਪ੍ਰੀਖਿਆ ਬਣਿਆ, ਉਹ ਪ੍ਰੀ ਥੋੜ੍ਹੀ ਹੈ, ਪੈਰ ਚਲਾਣਾ ਤਾਂ ਪੈ ਗਿਆ ਟੁਕੜਾ।
ਉਹ ਪ੍ਰੀਖਿਆ ਪੂਰਾ ਰਾ ਰਿਹਾ ਕਿਉਂਕਿ ਪ੍ਰੀਖਸ਼ਾ ਪ੍ਰੀਖਿਆ ਬਹੁਤ ਸਾਰੇ ਨਾਊਨ ਐਗਜੈਕਟਿਵ ਬਦਲ ਜਾਂਦੇ ਨੇ ਸ਼ਬਦ ਜੋੜਾਂ ਬਾਰੇ ਇਹੀ ਸਮੱਸਿਆ ਕਿ ਜੀ ਇੱਥੇ ਅਦਕ ਪਾਉਣੀ ਹੈ ਕਿ ਨਹੀਂ ਪਾਉਣੀ ਮੁੱਲ ਤੇ ਅਦਕ ਪਾਉਣੀ ਹੈ ਟੈਕਨੀਕਲੀ ਮੁਲਾਂਕਣ ਤੇ ਨਹੀਂ ਪਾਉਣੀ ਕਿਉਂਕਿ ਜਿਹੜੀ ਮੁੱਲ ਦੀ ਅਦਕ ਹੈ ਉਹ ਕੰਨੇ 'ਚ ਕਨਵਰਟ ਹੋ ਗਈ ਜਦੋਂ ਨਾਊਨ ਦਾ ਵਿਸ਼ੇਸ਼ਣ ਬਣਿਆ ਹੁਣ ਸੂਖਸ਼ਮ ਤੋਂ ਬਣਿਆ ਸੂਖਮ ਉਹ ਸੂਖਮ ਹੈ ਜਿੰਨਾ ਮਰਜ਼ੀ ਡੈਲੀਕੇਟ ਹੋਵੇ ਉਹਦੇ ਪੈਰ 'ਚ ਬਿੰਦੀ ਨਹੀਂ ਆ ਇਸ ਲਈ ਜਦੋਂ ਤੁਸੀਂ ਪੰਜਾਬੀ ਸਿੱਖਣ ਆਏ ਹੋ ਤਾਂ ਤੁਹਾਨੂੰ ਪੰਜਾਬੀ ਦੇ ਨਾਲ ਹਿੰਦੀ ਪੰਜਾ ਉਰਦੂ ਅੰਗਰੇਜ਼ੀ ਥੋੜ੍ਹੀ ਬਹੁਤੀ ਅਰਬੀ ਫਾਰਸੀ ਸੰਸਕ੍ਰਿਤ ਸਾਰੀਆਂ ਸਿੱਖਣੀਆਂ ਪੈਣਗੀਆਂ ਔਰ ਇਸ ਤੋਂ ਇਲਾਵਾ ਤੁਹਾਨੂੰ ਪੁਰਤਗੀਜ਼ ਅਤੇ ਫਰੈਂਚ ਵੀ ਥੋੜ੍ਹੀਆਂ ਬਹੁਤੀਆਂ ਸਿੱਖਣੀਆਂ ਪੈਣਗੀਆਂ ਸ਼ਬਦਾਵਲੀ ਦੇ ਪੱਧਰ 'ਤੇ ਕਿਉਂਕਿ ਤਿੰਨ ਕੌਮਾਂ ਇੱਥੇ ਮੁਗਲਾਂ ਤੋਂ ਬਾਅਦ ਦੇ ਹੁੰਦੇ ਹੁੰਦੇ ਹੀ ਆ ਗਈਆਂ ਸੀ ਕਬਜ਼ਾ ਕਰਨ ਲਈ ਪਹਿਲਾਂ ਈਸਟ ਇੰਡੀਆ ਕੰਪਨੀ ਬ੍ਰਿਟਿਸ਼ ਆਏ ਫਿਰ ਫਰੈਂਚ ਆਏ ਫਿਰ ਪੁਰਤਗੀਜ਼ ਆਏ ਫਰੈਂਚ ਕਾਮਯਾਬ ਨਹੀਂ ਹੋ ਸਕੇ ਇਸ ਲਈ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਸਿਆਣਪ ਕੀਤੀ ਫਰਾਂਸੀਸੀ ਫੌਜੀ ਭਰਤੀ ਕਰ ਲਈ ਅੰਗਰੇਜ਼ਾਂ ਨਾਲ ਲੜਨ ਲਈ ਕਿ ਦੁਸ਼ਮਣ ਦਾ ਦੁਸ਼ਮਣ ਤੁਹਾਡਾ ਦੋਸਤ ਹੁੰਦਾ ਅਤੇ ਪੁਰਤਗੀਜ਼ ਗੋਆ 'ਚ ਜਾ ਕੇ ਕਬਜ਼ਾ ਕਰ ਲਿਆ ਉਹਨਾਂ ਨੇ ਉਹ ਬਾਹਰ 'ਚ ਆਜ਼ਾਦ ਹੋਇਆ ਇਸ ਲਈ ਸਾਡੀ ਭਾਸ਼ਾ ਦੇ ਵਿੱਚ ਪੁਰਤਗੀਜ਼ ਦੇ ਵੀ ਸ਼ਬਦ ਨੇ ਸਾਡੀ ਭਾਸ਼ਾ ਦੇ ਵਿੱਚ ਫਰੈਂਚ ਦੇ ਵੀ ਸ਼ਬਦ ਨੇ ਮਾਈ ਮੇਰਾ ਲਾਮ ਨੂੰ ਗਿਆ ਲਾਮ ਲੱਗੀ ਹੈ ਫਰੈਂਚ ਸ਼ਬਦ ਆ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਬੈਠਕ ਵੀ ਉਧਰੋਂ ਆਇਆ ਹੋਇਆ ਸ਼ਬਦ ਦੋ ਵਿਸ਼ਵ ਜੰਗਾਂ 'ਚ ਪੰਜਾਬੀ ਗਏ ਅਤੇ ਵਿਸ਼ਵ ਜੰਗਾਂ ਅਲੱਗ ਅਲੱਗ ਦੇਸ਼ਾਂ ਦੀਆਂ ਸੀ ਪਤਾ ਨਹੀਂ ਕਿੰਨੀਆਂ ਜ਼ਬਾਨਾਂ ਦੇ ਸ਼ਬਦ ਸਾਡੇ ਕੋਲ ਆਏ ਇਸ ਲਈ ਬੇਟਾ ਐਮ ਏ ਪੰਜਾਬੀ ਸੌਖੀ ਨਹੀਂ ਹੈ ਜੇ ਸੌਖੀ ਸਮਝ ਕੇ ਆਏ ਹੋ ਬਹੁਤ ਔਖੀ ਹੈ ਅਤੇ ਬਹੁਤ ਔਖਾ ਕਰਦੀ ਆ ਪਰ ਜੇ ਤੁਸੀਂ ਔਖੇ ਹੋ ਜਾਓਗੇ ਫਿਰ ਇਹ ਸੌਖੀ ਸੌਖੀ ਹੈ ਹੁਣ ਕਿਸੇ ਦਾ ਜੀ ਕਰਦਾ ਕਿ ਪੰਜਾਬੀ ਲਿਖਾਂ ਦੇ ਗਲਤ ਹੋਵੇ ਕੀ ਹੋਵੇ ਗਲਤ ਤਾਂ ਤਾਂ ਗਲਤ ਨੂੰ ਗਲਤ ਲਿਖਦੇ ਹਾਂ ਕਿੰਨੇ ਬੰਦੇ ਗੱਗੇ 'ਚ ਬਿੰਦੀ ਪਾਉਂਦੇ ਦੱਸੋ ਪੈਰ 'ਚ ਸਾਡਾ ਤਾਂ ਗਲਤ ਹੀ ਗਲਤ ਹੈ ਠੀਕ ਹੈ ਸ਼ਾਬਾਸ਼ ਉਹਨੂੰ ਸਕੂਲ 'ਚ ਪੜ੍ਹੇ ਲੱਗਦੇ ਹੋ ਹੈ ਰਾਜਵੰਤ ਹੋਰਾਂ ਕੋਲ ਪੜ੍ਹੇ ਹੋਵੋਗੇ ਜਿਹੜੇ ਉਰਦੂ ਵਾਲੇ ਸੋ ਜਦੋਂ ਤੁਸੀਂ ਪੰਜਾਬੀ ਸਿੱਖਣ ਆਏ ਹੋ ਪੰਜਾਬੀ 'ਚ ਕੈਰੀਅਰ ਬਣਾਉਣਾ ਹੈ ਹੁਣ ਮੈਂ ਕੈਰੀਅਰ ਤੁਹਾਡੇ ਵਾਲਾ ਕੈਰੀਅਰ ਦੱਸਦਾ ਵੀ ਸਰ ਤਾਂ ਸਾਈਕਲ ਵਾਲਾ ਕੈਰੀਅਰ ਦੱਸੀ ਜਾਂਦੇ ਪਿੱਛੇ ਬਹਿ ਜਾਓ ਪੰਜਾਬੀ ਦੇ ਜਿਹੜਾ ਤੁਹਾਡੇ ਵਾਲਾ ਕੈਰੀਅਰ ਹੈ ਪੈਸੇ ਕਮਾਉਣ ਵਾਲਾ ਕੈਰੀਅਰ ਰੋਟੀ ਕਮਾਉਣ ਵਾਲਾ ਕੈਰੀਅਰ ਉਹ ਵੀ ਪੰਜਾਬੀ 'ਚ ਬਹੁਤ ਹੈ ਹੁਣ ਇਹ ਗੱਲ ਨੂੰ ਧਿਆਨ ਨਾਲ ਸੁਣਿਓ ਇਹ ਆਖਰੀ ਗੱਲ ਹੈ ਕਿਉਂਕਿ ਮੈਨੂੰ ਪਤਾ ਕਿ ਬਹੁਤਾ ਲੰਬਾ ਭਾਸ਼ਣ ਆਪਾਂ ਨਹੀਂ ਕਰਨਾ ਤੁਸੀਂ ਹੁਣ ਸਾਰਾ ਸਾਲ ਇੱਥੇ ਕਿਸੇ ਨੇ ਦੋ ਸਾਲ ਕਿਸੇ ਨੇ ਤਿੰਨ ਸਾਲ ਪੰਜ ਸਾਲ ਭਾਸ਼ਣ ਹੀ ਭਾਸ਼ਣ ਸੁਣਨੇ ਆਪਣੇ ਦੇਸ਼ 'ਚ ਰਾਸ਼ਨ ਨਹੀਂ ਹੈ ਭਾਸ਼ਣ ਬਹੁਤ ਹੈ ਕੋਈ ਪ੍ਰੋਬਲਮ ਨਹੀਂ ਰਾਸ਼ਨ ਬਾਰੇ ਵੀ ਭਾਸ਼ਣ ਹਮ ਇਹ ਕਰ ਦੇਂਗੇ ਹਮ ਉਹ ਕਰ ਦੇਂਗੇ ਉਸ ਕੰਟੈਕਸਟ ਦੇ ਵਿੱਚ ਜਿਹੜੀ ਜਾਣਨ ਵਾਲੀ ਗੱਲ ਇਹ ਹੈ ਕਿ ਤੁਹਾਡੇ ਸਭ ਦੇ ਕੋਲ 195 ਮੁਲਕਾਂ 'ਚ ਰੁਜ਼ਗਾਰ ਹੈ ਟਰਾਈ ਟੂ ਹੀਅਰ ਮਾਈ ਦਿਸ ਸੈਂਟੈਂਸ ਕਿੰਨੇ ਮੁਲਕਾਂ 'ਚ ਰੁਜ਼ਗਾਰ ਹੈ 195 ਮੁਲਕਾਂ 'ਚ ਉਹਦਾ ਕਾਰਨ ਹੈ ਬੜਾ ਇੰਪੋਰਟੈਂਟ ਊੜਾ ਏੜੀ ਸੱਸਾ ਵਾਲਾ ਊੜਾ ਏੜਾ ਸਿੱਸੀ ਹਾਹਾ ਵਾਲਾ ਜਿਹੜਾ ਵਿਦਿਆਰਥੀ ਹੈ ਹਰੀ ਟੀ ਸ਼ਰਟ ਵਾਲਾ ਪਿਆਰੇ ਦੋਸਤ ਮੇਰਾ ਊੜਾ ਏੜਾ ਵੀ ਸੁਣ ਲੈ ਯਾਰ ਬੈਠ ਕੇ ਸੁਣ ਮੈਂ ਤੇਰੀ ਉਹ ਗੱਲ ਕਰਾਂ ਤੂੰ ਤਾਂ ਇੱਕ ਤੇ ਲਾਈ ਫਿਰਦਾ ਮੈਂ ਤਾਂ ਅੰਦਰ ਲੁਕੋਇਆ ਹੋਇਆ ਪੂਰੀ ਦੁਨੀਆ ਦੇ 195 ਮੁਲਕਾਂ 'ਚ ਰੁਜ਼ਗਾਰ ਕੀ ਹੈ ਉਹ ਕਿਵੇਂ ਹੈ ਦੈਟ ਇਜ਼ ਡਿਊ ਟੂ ਗਲੋਬਲਾਈਜੇਸ਼ਨ ਜਿਹੜੀ ਐੱਲ ਪੀ ਜੀ ਗੈਸ ਨਹੀਂ ਆਈ ਚੁੱਲ੍ਹਿਆਂ ਵਾਲੀ ਇੱਕ ਐੱਲ ਪੀ ਜੀ ਗੈਸ ਇਹ ਵੀ ਆਈ ਹੈ ਲਿਬਰੇਸ਼ਨ ਪ੍ਰਾਈਵੇਟਾਈਜੇਸ਼ਨ ਗਲੋਬਲਾਈਜੇਸ਼ਨ ਵਿਸ਼ਵੀਕਰਨ ਨਿੱਜੀਕਰਨ ਉਦਾਰੀਕਰਨ ਉਧਾਰ ਕਿੰਨਾ ਕੁ ਉਧਾਰ ਆਪਾਂ ਨੂੰ ਪਤਾ ਨਿੱਜੀਕਰਨ 'ਚ ਨਿੱਜੀ ਕਿੰਨਾ ਕੁ ਹੋ ਜਾਵੇ ਵੀ ਆਪਾਂ ਨੂੰ ਪਤਾ ਅਤੇ ਵਿਸ਼ਵੀਕਰਨ ਦੇ ਵਿੱਚ ਅਸੀਂ ਕਿੱਥੇ ਖੜ੍ਹੇ ਹਾਂ ਵੀ ਸਾਨੂੰ ਪਤਾ ਪਰ ਇਸ ਗਲੋਬਲਾਈਜੇਸ਼ਨ ਨੇ ਇੱਕ ਕੰਮ ਕਰ ਦਿੱਤਾ ਭਾਸ਼ਾਵਾਂ ਦੀ ਵੁਕਤ ਵਧਾ ਦਿੱਤੀ ਅੱਗੇ ਇੱਕ ਬੰਦਾ ਜਾਂਦਾ ਸੀ ਇੰਗਲੈਂਡ ਉੱਥੇ ਫਿਰ ਜਾ ਕੇ ਅੰਗਰੇਜ਼ੀ ਸਿੱਖਦਾ ਸੀ ਫਿਰ ਆ ਕੇ ਪਿੰਡ 'ਚ ਦੱਸਦਾ ਸੀ ਅਤੇ ਜਾਣ ਲੱਗਿਆ ਸਿੱਖਦਾ ਸੀ ਲਤੀਫੇ ਹੀ ਬਣੇ ਹੋਏ ਨੇ ਸੇ ਬੰਦੇ ਨੇ ਪੰਜਾਬੀ ਨੇ ਇੰਗਲੈਂਡ ਜਾਣਾ ਸੀ ਆਪਣੇ ਦੋਸਤ ਨੂੰ ਕਹਿੰਦਾ ਮੈਂ ਇੰਗਲੈਂਡ ਜਾਣਾ ਮੈਨੂੰ ਅੰਗਰੇਜ਼ੀ ਸਿਖਾ ਕਹਿੰਦਾ ਹੁਣ ਐਂ ਕਿਵੇਂ ਸਿਖਾ ਦਾ ਦੱਸ ਕਿੰਨੀ ਕੁ ਸਿੱਖਣੀ ਆ ਕਹਿੰਦਾ ਮੰਨ ਲਓ ਮੈਂ ਕਿਤੇ ਖੜ੍ਹਾ ਹੁਣ ਜੋ ਪੰਜਾਬੀਆਂ ਦੇ ਅਵਚੇਤਨ 'ਚ ਹੁੰਦਾ ਵੀ ਮੰਨ ਲਓ ਮੈਂ ਖੜ੍ਹਾ ਉੱਥੇ ਮੈਂ ਕਿਸੇ ਗੋਰੀ ਨੂੰ ਬੁਲਾਉਣਾ ਮੈਂ ਕੀ ਕਹਾਂ ਉਹ ਕਹਿੰਦਾ ਕਮ ਹੀਅਰ ਕਹਿੰਦਾ ਓਕੇ ਕਮ ਹੀਅਰ ਕਮ ਹੀਅਰ ਕਮ ਹੀਅਰ ਕਹਿੰਦਾ ਬਸ ਠੀਕ ਹੈ ਉਹ ਕਹਿੰਦਾ ਅੱਗੇ ਤਾਂ ਸੁਣ ਜਾ ਕਹਿੰਦਾ ਬਸ ਬਹੁਤ ਹੈ ਇੱਕ ਸ਼ਬਦ ਸਿੱਖ ਲਿਆ ਉਹ ਕਹਿੰਦਾ ਜੇ ਉਹਨੂੰ ਵਾਪਸ ਭੇਜਣਾ ਪੈ ਗਿਆ ਫਿਰ ਕੀ ਕਹਿਣਾ ਕਹਿੰਦਾ ਮੇਰਾ ਦਿਮਾਗ ਖਰਾਬ ਹੈ ਆਏ ਵਾਪਸ ਭੇਜੂੰਗਾ
ਹੁਣ ਉਦੋਂ ਭਾਸ਼ਾਵਾਂ ਐਂ ਯਾਤਰਾ ਕਰਦੀਆਂ ਸੀ, ਪਰ ਅੱਜ ਤੁਸੀਂ ਕਲਿੱਕ ਦੱਬੋ ਦੁਨੀਆਂ ਦੀ ਹਰ ਭਾਸ਼ਾ ਤੁਹਾਡੇ ਕੋਲ ਪਈ ਹੈ, ਅਤੇ ਜੇ ਪਈ ਹੈ ਫਿਰ ਇਹ ਮੌਕਾ ਤੁਹਾਡਾ ਵੀ ਹੈ ਨਾ, ਤੁਸੀਂ ਪੰਜਾਬੀ ਇਸਤੰਬੂਲ 'ਚ ਵੀ ਪਹੁੰਚਾਓ ਨਾ, ਅਤੇ ਲੋੜ ਤਾਂ ਹਰ ਥਾਂ, ਹੁਣ ਲੋੜ ਕਿਵੇਂ ਇਹ ਵੀ ਸੁਣ ਲਓ ਕਿ 150 ਮੁਲਕਾਂ 'ਚ ਪੰਜਾਬੀਆਂ ਦਾ ਤਾਂ ਰਿਕਾਰਡ ਹੈ, ਜਿੱਥੇ ਪੰਜਾਬੀ ਬੈਠਾ ਉਹਨੇ ਖਾਰੂ ਵੀ ਪਾਉਣਾ, ਖੜਦੁੰਬ ਵੀ ਪਾਉਣਾ, ਬੋਲਣਾ ਵੀ ਹੈ, ਉਹਨੇ ਜਾ ਕੇ ਮਿਹਨਤ ਵੀ ਕਰਨੀ, ਉਹਨੇ ਬਿਜ਼ਨਸ ਵੀ ਕਰਨਾ। ਇਸ ਦਾ ਮਤਲਬ ਕਿ ਬਹੁਤ ਸਾਰਾ ਮਾਹੌਲ ਪੰਜਾਬੀ ਫਲੇਵਰ ਨਾਲ ਰੰਗਿਆ ਜਾਏਗਾ, ਇਸ ਲਈ ਪੰਜਾਬੀ ਦੀ ਹਰ ਥਾਂ ਲੋੜ ਹੈ। ਦੂਸਰੀ ਗੱਲ, ਜਦੋਂ ਜਾਏਗਾ ਤੁਹਾਨੂੰ ਇਸ ਗੱਲ ਦਾ ਪਤਾ ਕਿ ਜਿਹੜੀ ਲਰਨਿੰਗ ਪਾਵਰ ਹੈ, ਰਿਸੈਪਸ਼ਨ ਪਾਵਰ ਹੈ, ਉਹ ਵੀ ਸਾਡੀ ਸਭ ਤੋਂ ਵੱਧ ਹੈ ਪੰਜਾਬੀਆਂ ਦੀ, ਕਿਉਂਕਿ ਸਾਡੀ ਜ਼ਬਾਨ ਟੋਨਲ ਲੈਂਗੁਏਜ ਹੈ, ਸਾਡੇ ਕੋਲ ਗ੍ਰੈਸਪਿੰਗ ਪਾਵਰ ਬਹੁਤ ਹੈ। ਇੱਥੋਂ ਦਸਵੀਂ ਪਾਸ ਬੱਚੇ, 11ਵੀਂ 12ਵੀਂ ਵਾਲੇ, ਮੈਂ ਦੁਨੀਆਂ ਦੇ ਅੱਡ ਅੱਡ ਦੇਸ਼ਾਂ ਦੇਖਿਆ, ਜਰਮਨੀ ਜਾਂਦੇ ਆ ਪੜਾਕ ਦੇ ਕੇ ਜਰਮਨ ਸਿੱਖ ਲੈਂਦੇ। ਮੈਂ ਪਹਿਲੀ ਵਾਰ ਵਿਦੇਸ਼ 1995 ਗਿਆ ਸੀ, ਨਾਰਵੇ, ਸਵੀਡਨ, ਡੈਨਮਾਰਕ, ਆਪਣਾ ਥੀਏਟਰ ਗਰੁੱਪ ਲੈ ਕੇ, ਅਤੇ ਮੇਰੇ ਸਟੂਡੈਂਟਸ ਨੇ ਬੁਲਾਇਆ ਸੀ, ਮੇਰੇ ਉਹ ਪਹਿਲੇ ਬੈਚ ਦੇ ਸਟੂਡੈਂਟ ਸੀ 78-79 ਦੇ, ਅਤੇ ਉਹ ਨੌਸ਼ਕ ਬੋਲ ਰਹੇ ਸੀ ਜਿਹਨੂੰ ਅਸੀਂ ਨੋਰਵੇਜੀਅਨ ਕਹਿੰਦੇ। ਪੰਜਾਬੀ ਬੰਦਾ, ਉਹਦੇ ਵੋਕਲ ਕੋਰਡਸ ਇੰਨੇ ਸਟਰੋਂਗ ਨੇ, ਦੁਨੀਆਂ ਦੀ ਕੋਈ ਵੀ ਜ਼ਬਾਨ ਬੋਲ ਸਕਦਾ, ਅਤੇ ਪੰਜਾਬੀ ਦੇ ਵਿੱਚ ਗੁਰਮੁਖੀ 'ਚ ਕੁਛ ਵੀ ਲਿਖਿਆ ਜਾ ਸਕਦਾ। ਇੱਕ ਬਸ ਬਾਹ ਨਹੀਂ ਹੈ ਸਾਡੇ ਕੋਲ, ਸ਼ਹਿਰ ਬੰਬੋਰ 'ਚ ਵੱਸਦੀ ਹੋ ਕੁੜੀਓ, ਤੁਸੀਂ ਨੱਕ ਵਿੱਚ ਨੱਥਣਾ ਪਾਇਓ, ਬੱਬਾ ਵੀ ਲਿਆਈ, ਬੱਬਾ ਕਿ ਭੱਬਾ, ਉਹ ਫਿਰ ਮੇਰਾ ਜਵਾਬ ਹੁੰਦਾ ਭਾਈ ਤੂੰ ਸਿੱਧੇ ਬੰਦਿਆਂ ਜਾ, ਬੱਬਾ ਜਾ, ਬੱਬਾ ਬੱਬਾ ਦੱਸ ਕੀ ਹੋਇਆ ਵੀ, ਜਾ ਲੱਲਾ ਬੱਬਾ ਜਾਂ ਸਾਡੇ ਕੋਲ ਬੱਬਾ ਜਾ ਬੱਬਾ, ਇਹ ਭਾ ਕਿੱਥੋਂ ਹੋਇਆ। ਪਰ ਬਹੁਤ ਸਾਰੀਆਂ ਟੋਨਸ ਹੁੰਦੀਆਂ, ਅਤੇ ਹਰ ਟੋਨ ਅੱਖਰਾਂ 'ਚ ਆ ਨਹੀਂ ਸਕਦੀ, ਲਿਖੀ ਨਹੀਂ ਜਾ ਸਕਦੀ, ਜਿਵੇਂ ਹਰ ਸੁਰ ਸੰਗੀਤ 'ਚ ਨਹੀਂ ਬੰਨਿਆ ਜਾ ਸਕਦਾ, ਕਈ ਸੱਤ ਸੁਰਾਂ ਤੋਂ ਵੀ ਟੱਪ ਜਾਂਦੇ ਆ, ਵਿਲੰਬਤ ਰਾਗ ਵੀ ਬਣ ਜਾਂਦੇ ਆ। ਦੁਨੀਆਂ 'ਚ ਇਸ ਵੇਲੇ ਸਭ ਤੋਂ ਵੱਧ ਜੇ ਲੋੜ ਹੈ ਉਹ ਹੈ ਟਰਾਂਸਲੇਟਰਸ ਦੀ, ਅਨੁਵਾਦਕਾਂ ਦੀ। ਤੁਸੀਂ ਇੱਕ ਕੰਮ ਕਰੋ, ਮੇਰਾ ਕਹਿਣਾ ਮੰਨ ਕੇ, ਨਹੀਂ ਮੇਰਾ ਕਹਿਣਾ ਮੰਨੋ, ਮੇਰੇ ਸ਼ਾਗਿਰਦਾਂ ਦਾ ਮੰਨ ਲਿਓ, ਕਿ ਪੰਜਾਬੀ ਤੋਂ ਇਲਾਵਾ ਘੱਟੋ ਘੱਟ ਤੁਹਾਨੂੰ 2 ਜ਼ਬਾਨਾਂ ਆਉਣੀਆਂ ਚਾਹੀਦੀਆਂ, ਪਰ ਹਿੰਦੀ ਅੰਗਰੇਜ਼ੀ ਤੋਂ ਬਿਨਾਂ, ਉਹ ਤਾਂ ਤੁਹਾਨੂੰ ਆਉਂਦੀਆਂ ਹੀ ਹੈ, ਉਹ ਆਉਂਦੀਆਂ ਪਰ ਸਿੱਖਣੀਆਂ ਚਾਹੀਦੀਆਂ। ਪੰਜਾਬੀ ਸਾਨੂੰ ਆਉਂਦੀ ਹੈ, ਸਿੱਖਣ ਦੀ ਲੋੜ ਨਹੀਂ ਕੋਈ, ਇਸ ਲਈ ਆਈ ਵੀ ਹੈ, ਸਿੱਖੀ ਵੀ ਹੋਈ ਹੈ, ਪਰ ਸਾਨੂੰ ਵੈਸੇ ਆਉਂਦੀ ਨਹੀਂ ਪੰਜਾਬੀ, ਕਿਉਂਕਿ ਅਸੀਂ ਸਿੱਖੀ ਨਹੀਂ। ਬੰਦਾ ਸਿੱਖ ਕੇ ਸਿੱਖ ਬਣਦਾ। ਜਦੋਂ ਮੈਂ ਫੈਸਲਾ ਕੀਤਾ ਸੀ ਕਿ ਪੰਜਾਬੀ 'ਚ ਆਉਣਾ, 1974 'ਚ ਇੱਥੇ, ਅਗਲੇ ਸਾਲ ਮੇਰੀ ਗੋਲਡਨ ਜੁਬਲੀ ਹੋ ਜਾਣੀ ਹੈ, ਇੱਥੇ MA 'ਚ ਆਏ, 74 'ਚ ਮੈਂ MA ਕਰਨ ਆਇਆ ਸੀ, ਅਤੇ ਉਦੋਂ ਮੇਰੇ ਬਾਊ ਜੀ ਨੇ, ਜਦੋਂ ਮੈਂ ਆਇਆ ਤਾਂ ਨੈਚੁਰਲੀ ਮੈਂ ਸ਼ਹਿਰੀ ਮੁੰਡਾ, ਕੋਟ ਪੈਂਟ ਟਾਈ ਵਾਲਾ, ਇੱਥੇ ਪੰਜਾਬੀ ਡਿਪਾਰਟਮੈਂਟ 'ਚ ਆ ਗਿਆ, ਉਹ ਬਾਕੀ ਸਾਰਿਆਂ 'ਚ ਜਨੌਰ ਹੀ ਲੱਗਦਾ ਸੀ ਉਦੋਂ, ਸਿਰ 'ਤੇ ਐਂ ਚੁੰਨੀਆਂ ਵਾਲੀਆਂ ਕੁੜੀਆਂ ਅਤੇ ਝੱਗੇ ਬਾਹਰ ਕੱਢਣ ਵਾਲੇ ਮੁੰਡੇ ਦੇਸੀ, ਅਤੇ ਮੈਂ ਵਿੱਚ ਸ਼ਹਿਰੀ ਜਿਹਾ ਟੀ ਮੀਮੀ ਟਾਈਪ ਜਿਹਾ ਆਇਆ, ਅਤੇ ਮੈਂ ਸਭ ਤੋਂ ਉੱਪਰਾ ਲੱਗਦਾ ਸੀ। ਤਾਂ ਮੇਰੇ ਬਾਊ ਜੀ ਕਹਿੰਦੇ ਯਾਰ ਤੂੰ MA 'ਚ ਚਲਿਆ ਤਾਂ ਗਿਆ, ਤੈਨੂੰ ਭੇਜਤਾ, ਉਹ ਸਾਰੇ ਕਹੀ ਜਾਂਦੇ ਤੁਹਾਡਾ ਮੁੰਡਾ ਸਿੱਖ ਬਣ ਜੂ। ਮੈਂ ਕਿਹਾ ਬਾਊ ਜੀ ਹੋਰ ਇਸ ਤੋਂ ਬਾਅਦ ਦੱਸੋ ਕੀ ਚਾਹੀਦਾ। ਮੈਂ ਕਿਹਾ ਲੋਕ ਤਾਂ ਜਮਾਂਦਰੂ ਸਿੱਖ ਹੈ, ਮੈਂ ਤਾਂ ਸਿੱਖ ਕੇ ਸਿੱਖ ਬਣਨਾ। ਜਵਿੰਦਰ ਮੈਂ ਲੈਕਚਰ 'ਚ ਹੈ, 1 ਘੰਟੇ ਬਾਅਦ ਕਾਲ ਕਰਾਂ। ਹੁਣ ਇਸੇ ਜਵਾਬ ਦਿੱਤਾ ਨਹੀਂ, ਮੁੜ ਕੇ ਫਿਰ ਟੀ ਹੋਈ ਜਾਣੀ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਸਿੱਖਦੇ ਹੋ, ਇਹ ਗੱਲ ਮੇਰੀ ਪੱਲੇ ਬੰਨ ਲੈਣਾ ਜੇ ਚੰਗੀ ਲੱਗੇ, ਕਿ ਪੰਜਾਬੀ ਸਿੱਖਣੀ ਹੈ ਤੁਸੀਂ, ਤੁਹਾਨੂੰ ਹਾਲੇ ਪਹਿਲੀ ਜਮਾਤ ਵਾਲੀ ਵੀ ਪੰਜਾਬੀ ਆਉਂਦੀ ਨਹੀਂ ਹੈ, ਕਿਉਂਕਿ ਜਿੰਨੀ ਵਿਆਕਰਨ ਪੜ੍ਹੀ ਉਹ ਵਿਆਕਰਨ ਦੇ ਪੇਪਰ ਲਈ ਪੜ੍ਹੀ ਹੈ। ਗੁਰਸੇਵਕ ਆਪਣੇ ਬੰਦ ਕਰ, ਜਿਹੜਾ ਯਾਦ ਕਰੋ ਕਿ ਜਿੰਨੀ ਵਿਆਕਰਨ ਤੁਸੀਂ ਪੇਪਰਾਂ ਲਈ ਪੜ੍ਹੀ ਹੈ, 75-75 ਕਦੇ ਵਰਤਿਆ, ਲਿਖਣ ਲੱਗੇ ਦੇਖਿਆ ਕਿੱਥੇ ਕੀ ਲਾਉਣਾ, ਇਸ ਤਾਂ ਲਿਖਣ ਲੱਗੇ ਇਹ ਨਹੀਂ ਪਤਾ ਕਿ ਮਾਤਰਾ ਕਿਵੇਂ ਪਾਉਣੀ ਹੈ। ਅਸੀਂ ਲਿਖਦੇ ਹਾਂ ਕੰਨਾ ਪੂਰਾ ਪਾ ਦਿੰਦੇ ਹਾਂ, ਜਦੋਂ ਕੰਨਾ ਪੂਰਾ ਪਾਉਂਦੇ ਅਰਥ ਬਦਲ ਜਾਂਦੇ ਆ। ਸਿਖਰ ਦੇ ਬਰਾਬਰ ਕੰਨਾ ਪਾ ਕੇ ਦੇਖੋ, ਤੁਸੀਂ ਲਿਖਿਆ ਰਾਮ ਤੇ ਬਣ ਕੀ ਗਿਆ ਗਮ, ਤੇ ਗਮ ਵੀ 2 ਨੇ, ਜੇ ਤਾਂ ਬਿੰਦੀ ਪਾਤੀ ਫਿਰ ਤਾਂ ਤੋੜਨ ਵਾਲਾ, ਜੇ ਚੱਕਦੀ ਫਿਰ ਅੰਗਰੇਜ਼ੀ ਵਾਲੀ ਗਮ ਜੋੜਨ ਵਾਲੀ। ਹਮ ਦੁਆ ਲਿਖਤੇ ਰਹੇ
वो दगा पढ़ते रहे, एक ही नुक्ते ने महरम से मुजरिम कर दिया। उर्दू अरबी फारसी च जे नुक्ता कहते बिंदी नु, बिंदी हिल जे तो दुआ दगा बन जाती है, तो महरम मुजरम बन जाता। वैसे महरम मुजरम होंगे ही नहीं, कई बार बच के रहना पैदा हो जाए कम च। तो जो तुम अपनी जबान सीखोगे, ट्राई टू लर्न पंजाबी, ट्राई टू स्टडी पंजाबी, थोनू आँदी है, आँदी होवे जिवें साडा कद वैसे ही 6 फुट हो गया, पर बास्केटबॉल हर 6 फुट वाला नहीं खेड सकता, वो सीखनी पवेगी। सो जिहड़ी सानू अपने आप आँदी है, माँ दे दुध राही सानू मिल गई, वो साडी खानदानी जमीन है, तो खानदानी जमीन के सिर पर किन्नियां पीढ़ियां गुजारा करनगियां, अपनी भी तो बनानी पवेगी ना, अगे चलना पवेगा। एक गल मान लो कि पंजाबी बहुत विकसित जबान, टैक्निकली साउंड जबान, जिहड़े बंदे कहिंदे आ ना जी पंजाबी च साइंस नहीं पढ़ाई जा सकदे, उन तो वड्डे अनपढ़ कोई नहीं। ते मैं थोड़ा थोड़ा बदतमीज भी हो जाना जे कदे होना पवे, पर हुंदा मैं पंजाबी दे नाते, या दो बार मैं बदतमीज होया पब्लिकली। बदतमीज एक शब्द है, तमीज बदतमीज, बद ला दो जिन्हों तमीज नहीं, तो बातमीज जिन्हों है ही है। बा ते बे दा फर्क है, बा कमाल तो चंगी होगी। जो तुसी लाओगे एक नुक्ता बदलोगे तो गड़बड़ हो जाऊगी। एक शब्द है बदमाश, एक शब्द है मुआश, मुआश तो बनता मुआशरा, जनता। साढ़े मुआशरे च यह गल हैगी है, एक उर्दू का शेर है, ऐ बेमुआश कुछ किया कर, बेमुआश नकम्मा जो काम नहीं करता, ऐ बेमुआश कुछ किया कर और नहीं तो कपड़े उधेड़ के सिया कर। हूँ जब मुआश दे लग गया तो बेमुआश जरा कम नहीं करता नकम्मा है, पर बद लग गया बदमुआश यानी कि बदमाश। सो जदों असी, मैं बहुत सारे न्याणियों के नाँ रखदा, पर ना रखन लगे मैं इस गल का खास ख्याल रखदा कि उसकी कोई नैगेटिव कनोटेशन ना हो जाए। तो कई बार असी बिना जाने शब्दों ना रख, कई अब ना एक बच्चे ना इबलीस वो मतलब शैतान, शब्द सोहना लग्या। सो शब्द सोहना लग्या, सोहनी तो मतलब जो आप जाने मार्केट के बाहर वो पत्थर के बुत ते ही बड़े सोहने कपड़े पाए होंगे, उन्होंने चक्के घर लिया ही था, देखी दे भी अजे लैके अपने पाने। जबान भी अपनी होंगी है। एक बशीर बदर का शेर है, बात अपनी अपने अंदाज में करो, मीर का शेर तो मीर का शेर। एक जदीद गजल होंगी है, यह जो बहुत सारिया गजलों ने पंजाबी दे भी, तनवीर बुखारी ने उसी पढ़ते उदो जदीद गजल लिखी हुई है कि मर गया तनवीर होई ना किसी नूं वी खबर। आओ जी राजविंदर जी, मेरे एक होर विद्यार्थी आ गए, बेटा ताड़ियां तुड़ियां मार के स्वागत करो मेरे विद्यार्थी का। तनवीर बुखारी का शेर है, मर गया तनवीर होई ना किसी नूं वी खबर, नाल दे कमरे चों वी रेडियो वजदा रहा। भी नाल दे कमरे रेडियो चल रहा सी, बंदा मर गया पता नहीं लग्या, तो हुण तो सुख नाल रेडियो बुझे च दो दो ने, आ मैं हुणे फड़ाए ने, हुण तो पता ही नहीं कि बंदा किन्नी देर अंदर रह सकता। सो जबान जिहड़ी हुंदी है राजे, ये जोड़दी है, जोड़दी है। असी जबान नाल ही संचार करते हैं, पर जे थोड़ू जबानदानी आ जाए, जबान वरतनी आ जाए, कहते जिहदी जबान ते फतेह उहदी मैदान ते फतेह। जबान कहे तू मैनू मूहों कढ, मैं तैनू पिंडों कढ़ा। आलू उतरो है ना छोटी जी, ये जो दो शब्द निकले डांगा, दो शब्द निकले ताड़ियां, गला चौहार, लुदर हो गई एड्डी बेचारी। और साढ़े शरीर का सब तो सेंसिटिव पार्ट है, लुदरो कह के बदनाम करी जाते बेचारी। 32 तलवारां च रहिंदी है, 32 भरा ने, कली भैन है बेचारी, सारे दिन भरावां ही सेवा करती है, चब दे पतंदर उहने बेचारी घूम घूम के साफ कराई जाती है। तो माड़ी जी बेचारी तो गलती हो जाए उस वेले दंदां दे विच आ के कट्टी जाती है, पर दूसरे पासे भी जे खाते भी समान भी अंदर पहुंचाती है, बेचारी डिलीवरी बॉय भी है, वही लुतरो चलती है, जीव थोड़ा रोटी मांगती है, तो कुछ और मांगता है, मेरे नाटक च भी है, गड़प गड़प अंदर सिटी जाओ, वो बेचारी लुतरो होगी। बोलती वह थोड़ी इतों बोलती है, वह तो बेचारी एवं डिलीवरी बॉय है, असं उन्होंने तंग करी जाने,
और एडा सेंसिटिव पार्ट है, एडी साऊ है, एडी शरीफ है बेचारी, बीमार हो जाए आप ठीक हो जाती है, कहते ट्रिंचर एडीन लाई है जीभ ते कट्टी जाती आप ठीक हो जाती है। सो जीभ भर के बनना चाहिए। सो जे तुहानू जबान आउंदी है, जिहड़ी गल मैं तुहानू कही सी हुण सीरीयसली कह रहा कि पंजाबी तुहानू आउंदी है पर सिखो, आउंदी है सिखो। अंग्रेजी चार लाइनां वाली कापी सीखी है ना, साडे वेलियां च पंजाबी पहले तो फट्टी ते हुंदी सी, फिर फट्टी तो कापियां आईयां, साडे वेले ही फट्टी तो बाद कापी इस्तेमाल शुरू हुई, तो कापी पंजाबी सी दो लाइनां वाली कापी। हुण भी आउंदी है दो लाइनां वाली कापी कि नहीं आउंदी? जे दो लाइनां वाली कापी च पढ़ के आए हो फिर तुहाडे अक्खर ठीक होणगे। मेरी एक नज़म है मेरी माँ बोली दे अक्खर, कदे नैट ते पढ़ लैणा, साडी दो लाइनां वाली कापी है जिस असी गुरमुखी सीखी है। दो लाइन वाली क्यों है? क्योंकि साढ़े हर अखर बराबर है, हर बंदा बराबर है, कोई ना दिसे बाहर आ जीओ, कोई वड्डा छोटा है ही नहीं। ये मेरी नज़म है पूरी, इसते सारे अखर बराबर है, ना कोई वड्डा ना कोई छोटा। दूजे पास अंग्रेजी से आ जाओ चार लाइन वाली कापी, कोई दो च कोई तीन च कोई चार च, कोई वड्डा कोई छोटा कोई घट वड्डा, फिर हाले भी सबर नहीं आया समॉल कैपीटल। उर्दू च भी समॉल कैपीटल ने, अरबी तो आए ने। हुण सत्ता की जबान जिहड़ी इहो जी हुंदी आ, सत्ता तां इंज इशारा करदे हुंदे बस, ना समझे तां सस्पेंड हो गए, उह थोड़ी बोलदे आ। सो पंजाबी दे विच बराबर अखर, कोई ना दिसे बाहर आ जीओ। ते मेरी नज़म च फिर मैं शब्दां नाल खेडदा ना, ते मेरी नज़म च आउंदा वी सारे अखर बराबर। एक दिन मजलस कर ली सारे अखरां ने, मीटिंग कर ली, एक दा ध्यान गया उड़े ते, उह कहिंदा तूं मुंडी बाहर कदों कढ़ी आवे, आपां सारे बराबर हैं। उड़ा कहिंदा यार मैथों तां ओंकार बनना ते मैं तां अरशां वल जा रहा। उह बेचारे चुप हो गए। हुण जब बंदा रोह भी वड्डा पाल भी, मेरे तां हैड ना बनदी आ। उह कहिंदे चल ठीक है कोई प्रॉब्लम नहीं। उह मुड़ के मेरे वर्गे लाड़े ते निगाह पै गई। उह कहिंदा तूं दस यादरी शकल ना कोई सूरत ना, सब तो तूं पिछे लगदा, अखरां च पिछे लगदा, ऊं भी तू पिछे है, मूहरे तू लगदा नहीं ना भी राड़ा, तू दस कहना पैर क्यों नीचे कटे। तो कहना यार मैं ऐ दसो भी जे उड़े ने ओंकार बनना है, अरशां वल जाना है, तो फिर धरती कौन सांभूगा? मैं तो पैर थले कटे, मैं तो जमीन फड़ी हुई है, जिमें रस्सा कशी दे विच इक मेरे वर्ग है नहीं टोआ पट के खड़ा आंदे हुंदे बस तू इत्थे अड़ जी। वो कहिंदा भी मैनू तां तां मैं पैर नहीं छड्डे, मैं तां थले गया। वो फिर मैं सारी महफल नूं गुरु साहब को लै गया अपनी कविता च, ते फिर गुरु साहब लाड़े नूं कहिंदे भी कोई नहीं तू चंगे कम लई पैर छड्डिया ना, कोई गल नहीं तू है राड़ा। सतीश कुमार वर्मा शकल नहीं सूरत नहीं वजह नहीं कता नहीं अहीं फूंफा चक्की फिरदा, कहिंदे पर तैनू भी सन्मान मिलेगा, मेरी नज़म दी तैनू भी सन्मान मिलेगा, जब किसी शब्द को सोहना बनाना होएगा उदो तेरी लोड़ पएगी। गणेश पूजा हर चंगे फंक्शन होंदी है, गणेश जी घर के बाहर लगे होंदे है जिन्हां की शकल बहुत अजीब किस्म की है, तो राड़े नूं सन्मान ये मिलेगा कि जिस अखर नूं सोहना बनाउणा उत्थे तूं लगेगा। जे यारी नूं गूढ़ा करना फिर यारड़े दा सानूं सत्थर चंगा पट खेड़ियां दा रहना, ते जे प्यारे नूं ज़्यादा प्यार करना फिर प्यारड़ा। सो जिथे भी किसी शब्द को सोहना बनाना है तो तू लगना, तो जब तू लगेगा तो शब्द होर सोहना सजेगा। सो आखिरी गल बेटा ये, नंबर वन पंजाबी सीखो, नंबर दो जबाना होर सीखो, हिंदी तो अंग्रेजी, ये तिने वो ने जो थोनू विरसे च मिल गई, पंजाबी माँ तो मिल गई, हिंदी अंग्रेजी सर सिस्टम ने देती, पर इन्हां तिन्नां तो इलावा एक जबान सीखो, कोई औखी नहीं सीखी जा सकती है। मैनू अरबी आउंदी नहीं, वोकैबलरी दे पद्धर ते आउंदी है, शब्दावली दे पद्धर ते आउंदी है, ते मैनू एक बार अमेरिकन एम्बैसी तो फोन आ गया, सानू पता लग्या तुहानूं अरबी आउंदी है, सानू अपनी सर्विस दोगे, ते उन्हें पता सी वो कद लई मंगदे आ, मैं जी नहीं मैं तो जमा नहीं आउंदी, क्योंकि जिन्ने अतवादी उधरों आउंदे उन्हां दी अरबी नूं ट्रांसलेट करना हुंदा, हर अंबैसी नूं ट्रांसलेटर की जरूरत है। तुसी इत्थों कनेडा जाओ अमरीका जाओ खबरदार जाके भांडे मांजे, बशर्ते कि मेरी गल मन के जाओ,
ਜਿਸ ਮੁਲਕ ਦੇ ਵਿੱਚ ਜਾਣਾ ਉਹਦੀ ਜ਼ਬਾਨ ਸਿੱਖ ਕੇ ਜਾਓ, ਇੱਥੋਂ ਸਿੱਖ ਕੇ ਜਾਓ। ਰਾਣਾ ਰਣਵੀਰ ਮੇਰਾ ਸ਼ਾਗਿਰਦ ਹੈ, ਉਹਦੀ ਬੱਚੀ ਪਲੱਸ ਟੂ ਕਰਕੇ, ਮੈਂ ਡੀਨ ਸੀ ਉਦੋਂ, ਵਿਦੇਸ਼ੀ ਭਾਸ਼ਾਵਾਂ ਦਾ ਹੈੱਡ ਸੀ, ਉਹਨੇ ਉਦੋਂ ਫਰੈਂਚ ਸਿੱਖੀ ਸੀ। ਸੋ ਤੁਸੀਂ ਇੱਕ ਜ਼ਬਾਨ ਸਿੱਖੋ। ਹੁਣ ਅਸੀਂ ਜੀ ਪੰਜਾਬੀ ਬੜੀ ਤਰੱਕੀ ਕਰ ਗਈ, ਬੜੀ ਤਰੱਕੀ ਕਰ ਗਈ, ਬੜੀ ਤਰੱਕੀ ਕਰ ਗਈ, ਮੈਂ ਵੀ ਕਹਿ ਦਿੰਦਾ, ਪਰ ਕੀ ਤਰੱਕੀ ਕਰ ਗਈ? ਸਾਡੇ ਕੋਲ ਕੋਈ ਐਸਾ ਅਨੁਵਾਦਕ ਹੈ ਜੋ ਬੰਗਾਲੀ ਤੋਂ ਸਿੱਧਾ ਪੰਜਾਬੀ 'ਚ ਅਨੁਵਾਦ ਕਰਦੇ, ਪੰਜਾਬੀ ਨੂੰ ਸਿੱਧਾ ਬੰਗਾਲੀ 'ਚ ਕਰਦੇ, ਮਰਾਠੀ 'ਚ ਕਰਦੇ, ਗੁਜਰਾਤੀ 'ਚ ਕਰਦੇ, ਤਮਿਲ 'ਚ ਕਰਦੇ, ਤੇਲਗੂ 'ਚ ਕਰਦੇ, ਕੰਨੜ 'ਚ ਕਰਦੇ, ਗੁਜਰਾਤੀ 'ਚ ਕਰਦੇ, ਅਸਾਮੀ 'ਚ ਕਰਦੇ? ਹੈ ਕੋਈ? ਸਾਡੇ ਕੋਲ ਕੋਈ ਐਸਾ ਬੰਦਾ ਹੈ ਨਾ ਪੰਜਾਬੀ ਦਾ ਅਨੁਵਾਦ ਸਿੱਧਾ ਫਰੈਂਚ 'ਚ ਕਰਦੇ, ਜਰਮਨ 'ਚ ਕਰਦੇ? ਅਸੀਂ ਹਿੰਦੀ ਅੰਗਰੇਜ਼ੀ ਨਹੀਂ ਅਨੁਵਾਦ ਕਰਦੇ ਹਾਂ, ਉਹ ਪਹਿਲਾਂ ਤਾਂ ਅੰਗਰੇਜ਼ੀ ਵਿੱਚ ਕੱਢ ਦਿੰਦੀ ਹੈ ਕਿਉਂਕਿ ਉਹਨਾਂ ਕੋਲ ਧੁਨੀਆਂ ਹੈ ਨਹੀਂ, ਫਿਰ ਅਸੀਂ ਵਿੱਚ ਕੱਢ ਦਿੰਦੇ ਹਾਂ। ਅਤੇ ਅਸੀਂ ਕਿੰਨੀ ਕੁ ਵੈਸੇ ਤਰੱਕੀ ਕਰ ਗਈ 2023 'ਚ ਆ ਕੇ, ਜਦੋਂ ਕਿ ਸਾਡੀ ਯੂਨੀਵਰਸਿਟੀ ਇਸੇ ਕੰਮ ਲਈ ਬਣੀ ਸੀ, ਇਸ ਕੰਮ ਲਈ ਬੰਦੇ ਵੀ ਭਰਤੀ ਕੀਤੇ ਗਏ ਸੀ, ਬੰਦਿਆਂ ਨੂੰ ਸਪੈਸ਼ਲ ਸਕੋਲਰਸ਼ਿਪ ਦੇ ਕੇ, ਇੱਕ ਨੂੰ ਮਹਾਰਾਸ਼ਟਰ ਭੇਜਿਆ ਸੀ ਮਰਾਠੀ ਸਿੱਖ ਕੇ, ਇੱਕ ਨੂੰ ਬੰਗਾਲ ਭੇਜਿਆ ਸੀ, ਹੁਣ ਉਹ ਸੁੱਖ ਨੌਵੇਂ ਸੁੱਕ ਹੀ ਆ ਗਏ, ਬਸ ਸਾਰੀ ਉਮਰ ਤਨਖਾਹਾਂ ਵੀ ਲੈ ਗਏ। ਸੋ ਇੱਕ ਅੱਧੀ ਜ਼ਬਾਨ ਉਹ ਸਿੱਖੋ ਡਾਇਰੈਕਟ। ਹੁਣ ਮੈਂ ਤੁਹਾਨੂੰ ਰਾਹ ਵੀ ਦੱਸ ਦਿੰਦਾ। ਜਦੋਂ ਮੈਂ ਹੈੱਡ ਸੀ ਤਾਂ ਮੈਂ ਇੱਕ ਡਿਪਲੋਮਾ ਸ਼ੁਰੂ ਕੀਤਾ ਸੀ, ਪੀ ਜੀ ਡਿਪਲੋਮਾ ਇਨ ਟਰਾਂਸਲੇਸ਼ਨ। ਜਾਣਦਾ ਕੋਈ ਤੁਹਾਨੂੰ ਕਿ ਪੰਜਾਬੀ ਯੂਨੀਵਰਸਿਟੀ ਪੀ ਜੀ ਡਿਪਲੋਮਾ ਟਰਾਂਸਲੇਸ਼ਨ ਵੀ ਹੈਗਾ? ਜਾਣਦੇ ਨੇ ਨਾ, ਤਾਂ ਹੀ ਬੰਦ ਕਰਤਾ ਮਹਿਕਮੇ ਨੇ। ਹਰ ਸਾਲ ਮੈਂ 5 ਸਟੂਡੈਂਟ ਭੇਜਦਾ ਕਿ ਮਿਨੀਮਮ 5 ਚਾਹੀਦੇ ਹੁੰਦੇ, ਸ਼ੁਰੂ ਕਰ ਲਓ, ਪਰ ਉਹ ਪਤਾ ਨਹੀਂ 5 ਨਾਲ ਵੀ ਨਹੀਂ ਕਰਦੇ, ਇੱਕ ਵਾਰ 10 ਵੀ ਭੇਜਦੇ ਸੀ। ਪੀ ਜੀ ਡਿਪਲੋਮਾ ਇਨ ਟਰਾਂਸਲੇਸ਼ਨ ਧਿਆਨ ਨਾਲ ਸੁਣਨਾ, ਮੈਂ ਆਪਣੀ ਹੈੱਡਸ਼ਿਪ ਸ਼ੁਰੂ ਕੀਤਾ ਸੀ ਕੋਰਸਪੋਂਡੈਂਸ ਕੋਰਸ ਦੇ ਵਿੱਚ, ਜਿਹਦਾ ਨਾਮ ਪਰ ਮੈਂ ਜਿਹੜੀ ਅਗਲੀ ਗੱਲ ਦੱਸਣ ਲੱਗਿਆ ਕਿ ਤੁਹਾਨੂੰ ਡਿਗਰੀ ਵੀ ਦੇਣ ਲੱਗਿਆ, ਔਨਰ ਸਕੂਲ ਤਾਂ ਪੜ੍ਹ ਲਿਆ, ਡਿਗਰੀ ਵੀ ਰੂੰਗੇ ਦੇਣ ਲੱਗਿਆ ਟਰਾਂਸਲੇਸ਼ਨ ਦੀ। ਜਦੋਂ ਕੋਰਸ ਬਣਾਇਆ ਰਾਜਵੰਤ ਨੂੰ ਯਾਦ ਹੋਣਾ ਕਿਉਂਕਿ ਸ਼ੀ ਵਾਜ਼ ਡੂਇੰਗ ਈਚ ਐਂਡ ਐਵਰੀਥਿੰਗ, ਅਤੇ ਉਹ ਕੋਰਸ ਦਾ ਨਾਂ ਹੈ ਪੀ ਜੀ ਡਿਪਲੋਮਾ ਇਨ ਟਰਾਂਸਲੇਸ਼ਨ। ਉਹ ਬੜੇ ਸਾਲ ਡਿਸਟੈਂਸ ਐਜੂਕੇਸ਼ਨ ਦੇ ਵਿੱਚ ਮੈਂ ਹੀ ਚਲਾਇਆ, ਮੈਂ ਹੀ ਉਹਦਾ ਐਗਜ਼ਾਮੀਨਰ ਸੀ, ਮੈਂ ਹੀ ਲੈਸਨ ਲਿਖੇ ਸੀ, ਅਤੇ ਬੜੇ ਸਾਲ ਚੱਲਦਾ ਰਿਹਾ। ਆਪਣੇ ਡਿਪਾਰਟਮੈਂਟ ਤਾਂ ਨਹੀਂ ਸੀ ਚਲਾਇਆ ਕਿ ਸਾਡਾ ਡਿਪਾਰਟਮੈਂਟ ਹੀ 4:30 ਤੱਕ ਚੱਲਦਾ, ਨਾ 9 ਤੋਂ ਪਹਿਲਾਂ ਕਲਾਸਾਂ ਨੂੰ ਉੱਥੇ ਹੋ ਸਕਦੀਆਂ। ਉਸ ਡਿਪਲੋਮੇ 'ਚ ਜਿਹੜੀ ਵਿਸ਼ੇਸ਼ ਚੀਜ਼ ਪਾਈ ਹੋਈ, ਜਿਹੜੀਆਂ ਉਹਨਾਂ ਦੀਆਂ ਆਰਡੀਨੈਂਸਿਸ ਹੁੰਦੇ ਨੇ, ਸ਼ਰਤਾਂ, ਉਹ 'ਚ ਆਰਡੀਨੈਂਸ 'ਚ ਮੈਂ ਇਹ ਪਾਇਆ ਸੀ ਜਿਹੜਾ ਕਿ ਚੱਲਦਾ, ਕਿ ਪੀ ਜੀ ਡਿਪਲੋਮੇ ਦੇ ਨਾਲ ਦੂਜਾ ਪੀ ਜੀ ਕੋਰਸ ਨਹੀਂ ਹੋ ਸਕਦਾ ਸੀ, ਤੁਸੀਂ 2 ਮਾਸਟਰ ਡਿਗਰੀਆਂ ਨਹੀਂ ਕਰ ਸਕਦੇ, ਪੀ ਜੀ ਡਿਪਲੋਮਾ ਪੋਸਟ ਗ੍ਰੈਜੂਏਸ਼ਨ ਕੋਰਸ ਹੈ। ਉਹ 'ਚ ਇੱਕ ਸ਼ਰਤ ਪਾਈ ਗਈ ਸੀ ਕਿ ਪੰਜਾਬੀ ਦੀ ਡਿਵੈਲਪਮੈਂਟ ਵਾਸਤੇ ਪੀ ਜੀ ਡਿਪਲੋਮੇ ਨੂੰ ਕਿਸੇ ਹੋਰ ਐੱਮ ਏ ਦੇ ਬਰਾਬਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਅਤੇ ਮੇਰੀ ਪਲੈਨ ਕੀ ਸੀ ਜਿਹਨਾਂ ਬੱਚਿਆਂ ਨੇ ਕੀਤਾ, ਕਿ ਐੱਮ ਏ ਪਾਰਟ 1 ਪੰਜਾਬੀ 'ਚ ਕਰੋ, ਉਸ ਤੋਂ ਬਾਅਦ ਨਾਲ ਤੁਸੀਂ ਪੀ ਜੀ ਡਿਪਲੋਮਾ ਟਰਾਂਸਲੇਸ਼ਨ ਸ਼ੁਰੂ ਐੱਮ ਏ ਪਾਰਟ 1 'ਚ ਹੀ ਕਰ ਲਓ। ਉਹਦੀ ਆਰਡੀਨੈਂਸ ਇਹੀ ਬਣਾਇਆ ਕਿ 4 ਪੇਪਰ ਨੇ, 3 ਪੇਪਰ ਦੇਣੇ ਆ, ਚੌਥਾ ਤੁਹਾਡਾ ਪ੍ਰੈਕਟੀਕਲ ਹੈ, ਟਰਾਂਸਲੇਸ਼ਨ ਕਰਕੇ ਦੇਣੀ ਹੈ। ਮੁੜ ਕੇ ਅਸੀਂ ਐੱਮ ਏ 'ਚ ਵੀ ਸ਼ੁਰੂ ਕੀਤਾ, ਮੈਂ ਇੱਥੇ ਪੜ੍ਹਾਈ ਆਊ। ਅਗਲੀ ਗੱਲ, ਉਹ ਆਰਡੀਨੈਂਸ ਇੱਕ ਹੋਰ ਚੀਜ਼ ਪਾਈ ਹੋਈ ਆ ਕਿ ਉਹਦੇ ਵਿੱਚ 50% ਪੇਪਰਾਂ 'ਚ ਰੀਪੇਅਰ ਆ ਸਕਦੀ ਹੈ, ਜਦਕਿ 25 'ਚ ਆਉਂਦੀ ਹੈ। ਸੋ ਤੁਸੀਂ 2 ਪੇਪਰ ਫਸਟ ਈਅਰ ਦਿਓ, ਅਤੇ ਫਸਟ ਈਅਰ ਜਿਹੜਾ ਨਵੇਂ ਨਵੇਂ ਆਏ ਹੋ, ਜੋਸ਼ ਜ਼ਿਆਦਾ ਹੈ। ਸੈਕਿੰਡ ਈਅਰ ਤੁਹਾਨੂੰ ਲੱਗੂਗਾ ਵੀ ਥੋੜ੍ਹਾ ਪ੍ਰੈਸ਼ਰ ਪੈ ਗਿਆ, ਤੀਜਾ ਸੈਕਿੰਡ ਈਅਰ ਦੇ ਦਿਓ, ਅਤੇ ਚੌਥਾ ਭਾਵੇਂ ਸੈਕਿੰਡ ਈਅਰ ਤੋਂ ਬਾਅਦ ਛੁੱਟੀਆਂ 'ਚ ਟਰਾਂਸਲੇਸ਼ਨ ਦਾ ਪ੍ਰੋਜੈਕਟ ਦੇ ਦਿਓ। ਜਦ ਤੁਸੀਂ ਐੱਮ ਏ ਕੀਤੀ, ਤੁਹਾਡੀ ਕੁਆਲੀਫਿਕੇਸ਼ਨ ਹੋ ਗਈ ਐੱਮ ਏ ਪੰਜਾਬੀ ਅਲੋਂਗ ਵਿਦ ਪੀ ਜੀ ਡਿਪਲੋਮਾ ਇਨ ਟਰਾਂਸਲੇਸ਼ਨ, ਅਤੇ ਪੀ ਜੀ ਡਿਪਲੋਮਾ ਇਨ ਟਰਾਂਸਲੇਸ਼ਨ ਦੀ ਐਸੀ ਡਿਗਰੀ ਹੈ ਇਸ ਯੂਨੀਵਰਸਿਟੀ ਦੀ, ਜਿੱਥੇ ਵੀ ਦਵਾਂਗੇ ਮੇਰੇ ਕੋਲ ਡਿਗਰੀ ਹੈ, ਤੁਹਾਨੂੰ ਟਰਾਂਸਲੇਸ਼ਨ ਦਾ ਕੰਮ ਮਿਲ ਜਾਏਗਾ। ਹੁਣ ਮੈਂ ਤੁਹਾਨੂੰ ਇਹਦਾ ਪ੍ਰੈਕਟੀਕਲ ਦੱਸਣ ਲੱਗਿਆ, ਮੈਂ ਕਦੇ ਵੀ ਫੋਕੀਆਂ ਗੱਲਾਂ ਨਹੀਂ ਕਰਦਾ, ਤਲੀ ਤੇ ਸਰੋਂ ਨਹੀਂ ਜਮਾਉਂਦਾ, ਖੇਤ 'ਚ ਹੀ ਜਮਾ ਕੇ ਦਿਖਾਉਂਦਾ। ਟਰਾਂਸਲੇਸ਼ਨ ਐਡੀ ਵੱਡੀ ਜੌਬ ਹੈ, ਉਹਦੇ 'ਚ ਇੰਨਾ ਕੁ ਪੈਸਾ ਤੁਸੀਂ ਰੱਜ ਕੇ ਕਮਾ ਸਕਦੇ। ਮੈਂ ਟਰਾਂਸਲੇਸ਼ਨ ਨੂੰ ਧੰਦਾ ਨਹੀਂ ਬਣਾਇਆ ਹੋਇਆ, ਪ੍ਰੋਫੈਸ਼ਨ ਨਹੀਂ ਬਣਾਇਆ ਹੋਇਆ, ਮੈਂ ਸ਼ੌਕੀਆ ਟਰਾਂਸਲੇਸ਼ਨ ਕਰਦਾ, ਅਤੇ ਮੈਨੂੰ ਸਾਹਿਤ ਅਕੈਡਮੀ ਅਵਾਰਡ ਟਰਾਂਸਲੇਸ਼ਨ ਦਾ ਮਿਲਿਆ ਹੋਇਆ। ਅਤੇ ਮੈਂ ਕਿਉਂਕਿ ਬਹੁਤ ਕੰਮ ਕਰਦਾ, ਬਹੁਤ ਕੰਮ ਕਰ ਸੁਣਿਆ ਹੋਊਗਾ, ਕੰਮ ਮੈਂ ਕੁਛ ਨਹੀਂ ਕਰਦਾ, ਬਸ ਇਹੀ ਕੰਮ ਕਰਦਾ ਕਿ ਦਿਨ ਦੇ 24 ਘੰਟੇ ਹੁੰਦੇ ਆ, ਹਫ਼ਤੇ ਦੇ 168 ਘੰਟੇ ਹੁੰਦੇ ਆ, ਮਹੀਨੇ ਦੇ 720 ਘੰਟੇ ਹੁੰਦੇ ਆ, ਸਾਲ ਦੇ 87-160 ਘੰਟੇ ਹੁੰਦੇ ਆ, ਅਤੇ ਮੈਂ ਨਿੰਬੂ ਵਾਂਗ ਨਿਚੋੜ ਦਿੰਦਾ। ਮੇਰੀ ਜੇਬ 'ਚੋਂ ਕੋਈ 5000 ਰੁਪਏ ਖੋਹ ਕੇ ਲੈ ਜਾਵੇ, ਮੈਨੂੰ ਕੋਈ ਤਕਲੀਫ ਨਹੀਂ, ਪਰ ਜੇ 5 ਮਿੰਟ ਲਈ ਮੇਰੇ ਕੋਈ ਫਾਲਤੂ ਟਾਈਮ ਲੈ ਗਿਆ, ਮੈਨੂੰ ਅੱਗ ਲੱਗ ਜਾਂਦੀ ਹੈ। ਅਤੇ ਮੇਰਾ ਇੱਕ ਜੁਮਲਾ, ਆਈ ਨੈਵਰ ਵੇਸਟ ਈਵਨ ਏ ਸੈਕਿੰਡ ਆਫ ਲਾਈਫ, ਰਾਦਰ ਆਈ ਕੰਜ਼ਿਊਮ ਐਂਡ ਇਨਵੈਸਟ ਐਵਰੀ ਸੈਕਿੰਡ ਆਫ ਲਾਈਫ।
ਹੁਣ ਤੁਸੀਂ ਇਕਨੋਮਿਕਸ ਪੜ੍ਹੀ ਹੋਏਗੀ ਕਿਸੇ ਨੇ, ਮੈਂ ਸਮਾਂ ਕੰਜ਼ਿਊਮ ਕੀਤਾ, ਵੇਸਟ ਨਹੀਂ ਕੀਤਾ, ਅਤੇ ਜਿੱਥੇ ਵੇਸਟੇਜ ਹੋਈ ਪਲੱਕ ਦੇ ਕੇ ਫੋਨ ਉੱਥੇ ਸੁੱਟਤਾ, ਕਿਉਂਕਿ ਬੀਬੀ ਨੇ ਪਹਿਲੇ ਡਾਇਲੋਗ 'ਚ ਮੇਰੀ ਗੱਲ ਸੁਣੀ ਨਹੀਂ ਕਿ ਬਾਅਦ 'ਚ ਗੱਲ ਕਰਾਂ, ਉਹਨੇ ਫਿਰ ਟਰਾਈ ਕਰਤੀ, ਤੁਹਾਨੂੰ ਪਤਾ ਨਹੀਂ ਨਾ ਵਾਰ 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 ਕਰੀ ਜਾਂਦਾ, ਕਿਉਂਕਿ ਵਿਹਲਿਆਂ ਦਾ ਕੌਮ ਹੈ, ਵਿਹਲੇ ਬੰਦੇ ਆ, ਫੋਨ ਤੁਹਾਨੂੰ ਆਊਗਾ, ਡਾਕਟਰ ਸਾਹਿਬ ਕੀ ਹਾਲ ਹੈ, ਠੀਕ ਹੈ, ਸਿਹਤ ਠੀਕ ਰਹਿੰਦੀ ਹੈ, ਮੈਨੂੰ ਕੀ ਗੱਲ, ਮੈਨੂੰ ਘੋੜ ਸੂਲ ਹੋਇਆ, ਰੈਸਟ ਤਾਂ ਨਹੀਂ ਕਰ ਰਹੇ ਸੀ, ਮੈਂ ਕੀ ਗੱਲ, ਮੈਂ ਬਿਮਾਰ ਹਾਂ, ਤੂੰ ਫਟਾਫਟ ਦੱਸ ਤੇਰਾ ਕੰਮ ਕੀ ਆ, ਸਾਡੇ ਬੰਦੇ ਜਾਂ ਰੈਸਟ ਕਰ ਰਹੇ ਆ ਜਾਂ ਸਾਡੀ ਸਿਹਤ ਪੁੱਛ ਲਓ, ਦੱਸੋ ਕਾਹਦੇ ਲਈ ਸਿਹਤ ਪੁੱਛਣੀ ਹੈ, ਜਿਹੜਾ ਬੰਦਾ ਥੋੜ੍ਹਾ ਫੋਨ ਸੁਣ ਰਿਹਾ ਉਹ ਦੱਸ ਕੀ ਹੋਇਆ, ਕੰਮ ਕਰਦਾ ਬੰਦਾ ਕਦੇ ਬਿਮਾਰ ਹੋਇਆ, ਅਤੇ ਮੈਂ ਹੁਣ ਇੰਨੀ ਮੇਰੀ ਪਕੜ ਹੈ, ਮੈਂ ਕਹਿੰਦਾ ਜਦੋਂ ਫੋਨ, ਮੈਂ ਯਾਰ ਮੈਂ ਬਿਲਕੁਲ ਠੀਕ ਠਾਕ ਹੈ, ਕੋਈ ਰੈਸਟ ਨਹੀਂ ਕਰ ਰਿਹਾ, ਤੰਦਰੁਸਤ ਹੈ, ਮੈਨੂੰ ਕੁਛ ਨਹੀਂ ਹੋਇਆ, ਬਿਮਾਰ ਮੈਂ ਇੱਕੋ ਦਿਨ ਹੋਣਾ, ਜੋ ਚਾਰ ਮੋਢਿਆਂ ਚੜਾਂਗੇ ਉਹ ਵੀ ਚੜ੍ਹਨ ਨਹੀਂ ਦੇਣਾ, ਪਹਿਲਾਂ ਹੀ ਹਸਪਤਾਲ ਜਾ ਕੇ ਨਿਬੜ ਜਾਣਾ। ਜੇ ਤੁਸੀਂ ਆਪਣੇ ਵਕਤ ਨੂੰ ਪੈਸੇ ਸਮਝ ਲਏ, ਫਿਰ ਪੈਸਾ ਕਮਾਉਣ ਦੀ ਲੋੜ ਹੀ ਨਹੀਂ ਪੈਣੀ। ਐਵਰੀ ਸੈਕਿੰਡ ਇਜ਼ ਵੈਲਿਊਏਬਲ। ਕਿਉਂ? ਜੇ ਤੁਹਾਨੂੰ ਕੋਈ ਇਹ ਕਹੇ ਕਿ ਹਰ ਰੋਜ਼ ਤੁਹਾਡੇ ਬੈਂਕ 'ਚ ਤੁਹਾਡੇ 1464 ਰੁਪਏ ਜਮ੍ਹਾਂ ਹੋ ਜਾਣਗੇ, ਅਤੇ ਪਰ ਤੁਸੀਂ 24 ਘੰਟੇ ਦੇ ਵਿੱਚ ਵਿੱਚ ਖਰਚਣੇ ਆ, ਇਹ ਮੈਨੂੰ ਫਿਗਰ ਮੈਂ ਬਾਅਦ ਦੱਸੂਗਾ, ਸ਼ਾਇਦ ਮੈਂ ਕਿਤੇ ਜੋੜ ਗਲਤ ਨਾ ਕਰਕੇ ਹੋਊਂ, ਠੀਕ ਕਰਕੇ ਵੀ ਦੱਸ ਦੂੰਗਾ। ਤੁਸੀਂ 24 ਘੰਟੇ 'ਚ ਪੈਸੇ ਖਰਚਣੇ ਆ, ਵਰਨਾ ਬੈਂਕ ਕੋਲ ਰਹਿ ਜਾਣਗੇ, ਅਗਲੇ ਦਿਨ ਫੇਰ ਪੈਣਗੇ, ਤੁਸੀਂ ਕੀ ਕਰੋਗੇ? ਉਹ ਹੈਗੇ, ਤੁਸੀਂ 24 ਨੂੰ 60 ਨਾਲ ਗੁਣਾ ਕਰੋ, ਠੀਕ ਹੈ, 1440 ਮਿੰਟ, ਤੁਹਾਨੂੰ 1440 ਮਿੰਟ ਰੋਜ਼ ਮਿਲਦੇ ਆ ਰੱਬ ਵੱਲੋਂ, ਅਤੇ ਅਸੀਂ 10 ਵਜੇ ਤੱਕ ਉਬਾਸੀਆਂ ਲਈ ਜਾਂਦੇ ਹਾਂ, ਉਹਨੂੰ ਨਿਚੋੜੋ ਨਿੰਬੂ ਵਾਂਗ, ਅਤੇ ਮੈਂ ਕੁਛ ਨਹੀਂ ਕਰਦਾ, ਮੈਂ ਨਿੰਬੂ ਵਾਂਗ ਨਿਚੋੜਦਾ, ਪਰ ਮੈਂ ਸਿੱਖ ਤਾਂ ਆਮ ਬੰਦਿਆਂ ਤੋਂ ਹਾਂ, ਇਹ ਨਿੰਬੂ ਨਿਚੋੜ ਮੈਂ ਕਿੱਥੋਂ ਸਿੱਖਿਆ? ਰਾਜ ਬੱਬਰ ਦੀ ਘਰਵਾਲੀ ਨਾਦਰਾ ਬੱਬਰ ਤੋਂ, ਉਹ ਸਾਡੀ ਥੀਏਟਰ ਦੀ ਆਰਟਿਸਟ ਹੈ, ਮੇਰੀ ਫਰੈਂਡ ਹੈ, ਬੜੀ ਚੰਗੀ ਦੇਹ ਹੈ ਸੁੱਖ ਨਾਲ, ਉੱਥੇ ਪਲੇਅ ਕਰਨ ਆਏ ਸਾਡੇ ਘਰ, ਲੰਚ ਕਰ ਰਹੇ ਸੀ, 30-35 ਸਾਲ ਪੁਰਾਣੀ ਗੱਲ ਹੈ, ਉਹ ਬੈਠੇ, ਨਵਾਂ ਨਵਾਂ ਮੇਰਾ ਵਿਆਹ ਹੋਇਆ ਸੀ, ਅਤੇ ਉਹ ਆਪਣੇ ਥੀਏਟਰ ਵਾਲੇ ਬੰਦੇ ਆਪ ਕੰਮ ਕਰਨ ਲੱਗ ਜਾਂਦੇ ਹੁੰਦੇ ਆ, ਉਹਨਾਂ ਜਾ ਕੇ ਨਿੰਬੂ ਨਿਚੋੜਨਾ ਸ਼ੁਰੂ ਕਰਤਾ ਸੈਲਡ 'ਤੇ, ਉਹ ਜਦ ਦੱਬਿਆ ਪੂਰੀ ਪਰਸਨੈਲਿਟੀ, ਐਡਾ ਵੱਡਾ ਉਹਨੇ ਖੁੱਸਾ ਪਾਇਆ ਹੋਇਆ, ਮੈਂ ਕਿਹਾ ਨਾਦਰਾ ਜੀ ਖੁੱਸਾ ਬੜਾ ਸੋਹਣਾ, ਉਹ ਰਾਜ ਕੌਰ ਮੇਰਾ ਪੈਰ ਕਾ ਨਾ ਪੇ ਕੀ ਹੈ ਨਾ, ਉਸ ਕਿਸੇ ਨੇ ਉਸੇ ਗਿਫਟ ਕੀਆ ਥਾ ਮੁਕਤਸਰ ਸੇ ਮੈਨੇ ਪਹਿਨ ਲਿਆ, ਮੈਂ ਉਹਨੂੰ ਨਿੰਬੂ ਨਿਚੋੜਦੇ ਦੇਖ ਰਿਹਾ, ਤੁਸੀਂ ਇਮੈਜਿਨ ਕਰੋਗੇ ਜਿਵੇਂ ਨਿੰਬੂ ਨਿਚੋੜਿਆ, ਮੈਨੂੰ ਪਤਾ ਵੀ ਨਹੀਂ ਦਿਖਿਆ ਉਹਦੇ ਹੱਥ 'ਚ ਕਿਤੇ। ਸੋ ਵਕਤ ਨੂੰ ਨਿੰਬੂ ਵਾਂਗ ਨਿਚੋੜੋ, ਤੁਹਾਡੇ ਕੋਲ ਲੈ ਦੇ ਕੇ ਕੁਛ ਹੈ ਤਾਂ ਸਿਰਫ ਵਕਤ ਹੀ ਹੈ, ਅਤੇ ਸਾਡੇ ਪ੍ਰੋਬਲਮ ਕੀ ਹੈ ਵੀ ਅਸੀਂ ਇਕੱਲੇ ਕਿਤੇ ਜਾਂਦੇ ਹੀ ਨਹੀਂ, ਆਈ ਪ੍ਰੀਤੀ ਜਰਾ ਮਾਰਕੀਟ 'ਚ ਆਈਏ, ਆਈ ਮੇਰੇ ਨਾਲ ਚੱਲੀਏ, ਦੂਜਾ ਬੰਦਾ 10 ਕਾਹਦੇ ਨਹੀਂ ਟੰਗਿਆ, ਯਾਨੀ ਕੰਮ ਇੱਕ ਜਣਾ ਕਰਕੇ ਆ ਸਕਦਾ, ਅਤੇ ਤੁਸੀਂ ਦੂਸਰਾ ਬੰਦਾ ਵੈਸੇ ਨਾਲ ਲਾ ਲਿਆ, ਕੰਪਨੀ ਸੇਖ ਵੱਡ ਆ ਸੀ, ਜੰਗਲ ਚੱਲੇ ਹੋ ਕੰਪਨੀ ਸੇਖ, ਬਲਕਿ ਇਹ ਕਹੋ ਕਿ ਮੈਂ ਚੱਲਿਆ ਤੇਰੇ 10 ਕਿਹੜੇ ਕਿਹੜੇ ਕੰਮ ਹੈ, ਮੈਂ ਤਾਂ ਸਿਨੇਮੇ ਆ ਕੇ ਮੈਨੂੰ 2.5 ਘੰਟੇ ਬਹਿਣਾ ਪੈ ਜਾਵੇ, ਬੇਚੈਨੀ ਹੋ ਜਾਂਦੀ ਹੈ, ਜਿਹੜਾ ਨਿਆਣਾ ਰੋਂਦਾ ਮੇਰਾ ਜੀ ਕਰਦਾ, ਕਹੋ ਜੀ ਲਿਆਓ ਜੀ ਮੈਂ ਉਹਨੂੰ ਖੜਾ ਲੈਂਦਾ, ਹੁਣ ਉਹ ਫਿਲਮ ਪਤਾ ਅਲੱਗ ਰੈਫਰ ਕਰਦੀ ਜਾ ਰਹੀ ਹੈ। ਸੋ ਡੋਂਟ ਵੇਸਟ ਟਾਈਮ, ਰਾਦਰ ਕੰਜ਼ਿਊਮ ਐਂਡ ਇਨਵੈਸਟ ਟਾਈਮ, ਪੈਸੇ ਨਾ ਜੋੜੋ, ਸਮਾਂ ਜੋੜੋ, ਪੈਸੇ ਆਪੇ ਆ ਜਾਣਗੇ। ਹੁਣ ਅਨੁਵਾਦ 'ਚ ਕਿੰਨਾ ਕੁ ਪੈਸਾ, ਤੁਹਾਨੂੰ ਹਲਕੀ ਜਿਹੀ ਇਗਜ਼ੈਂਪਲ ਦੇਣ ਲੱਗਿਆ, ਬੜੀ ਸਿੰਪਲ ਇਗਜ਼ੈਂਪਲ, ਮੈਂ 2012 'ਚ ਆਸਟ੍ਰੇਲੀਆ ਗਿਆ ਸੀ ਮੈਲਬਰਨ, ਅਤੇ ਮਿਸ ਵਰਲਡ ਪੰਜਾਬਨ ਦਾ ਜੂਰੀ ਮੈਂਬਰ ਅਤੇ ਚੀਫ ਗੈਸਟ ਬਣ ਕੇ, ਅਤੇ ਮੇਰੇ ਵੀਜ਼ੇ 'ਤੇ ਇਤਰਾਜ਼ ਆ ਗਿਆ, ਜੀ ਤੁਸੀਂ ਮਿਸ ਵਰਲਡ ਪੰਜਾਬਨ ਬਿਊਟੀ ਕੰਟੈਸਟ ਦੇ ਤੁਸੀਂ ਕਿਵੇਂ ਜੂਰੀ 'ਤੇ ਪ੍ਰਧਾਨਗੀ ਕਰ ਰਹੇ ਹੋ, ਵੀ ਤੁਸੀਂ ਤਾਂ ਪੰਜਾਬੀ ਦੇ ਪ੍ਰੋਫੈਸਰ ਹੋ, ਅਤੇ ਮੈਂ ਜਵਾਬ ਦਿੱਤਾ ਪੰਜਾਬੀ ਦਾ ਪ੍ਰੋਫੈਸਰ ਬਹੁਤ ਕੁਛ ਹੁੰਦਾ, ਵੀ ਮੈਂ ਇਹ ਸਾਰੇ ਕੰਮ ਕਰਦਾ, ਥੀਏਟਰ, ਟੀ ਵੀ, ਰੇਡੀਓ, ਸਿਨੇਮਾ, ਉਹ ਕਹਿੰਦੇ ਜੀ ਹਾਓ ਵੀ ਕਮ ਟੂ ਨੋ, ਮੈਂ ਕਿਹਾ ਡਿਊ ਨੋ ਪੰਜਾਬੀ, ਕਹਿੰਦੇ ਡੋਂਟ ਨੋ, ਮੈਂ ਦੈਨ ਹਾਓ ਕੈਨ ਯੂ ਨੋ, ਯੂ ਡੋਂਟ ਨੋ ਮਾਈ ਲੈਂਗੁਏਜ, ਆਈ ਐਮ ਏ ਸੈਲੀਬ੍ਰਿਟੀ ਇਨ ਮਾਈ ਲੈਂਗੁਏਜ, ਮਾਈ ਕਲਚਰ, ਉਹ ਕਹਿੰਦੇ ਗਿਵ ਮੀ ਸਮ ਐਗਜ਼ੈਂਪਲ, ਮੈਂ ਕਿਹਾ ਲੋਟ ਆਫ ਐਗਜ਼ੈਂਪਲਸ ਆਰ ਦੇਅਰ, ਸ਼ੁਡ ਆਈ ਸੈਂਡ ਦਾ ਲਿਸਟ ਆਫ ਮਾਈ ਬੁੱਕਸ ਔਰ ਲਿਸਟ ਆਫ ਮਾਈ ਮੋਮੈਂਟੋਸ, ਉਹ ਕਹਿੰਦੇ ਐਨੀਥਿੰਗ ਸਮਥਿੰਗ, ਅਤੇ ਮੈਂ ਉਦੋਂ ਯੂਥ ਫੈਕਟ ਦਾ ਡਾਇਰੈਕਟਰ ਸੀ, ਅਤੇ ਮੇਰਾ ਨਵਾਂ ਨਵਾਂ ਮੋਬਾਈਲ ਚੱਲ ਰਹੀ ਸੀ, ਮੇਰਾ ਅਸਿਸਟੈਂਟ ਗਿਆ, ਉਹਨੇ ਮੇਰੀਆਂ ਕਿਤਾਬਾਂ ਦੀ ਫੋਟੋ ਖਿੱਚੀ, ਮੋਮੈਂਟਾਂ ਦੀ ਫੋਟੋ ਖਿੱਚੀ ਕਰਕੇ ਕੈਟੇਗਰੀ ਜੀ ਬਣਾਤੀ ਸੀ, ਸੈਲੀਬ੍ਰਿਟੀ ਸਟੇਟਸ ਇਨ ਕੈਨੇਡਾ, ਸੈਲੀਬ੍ਰਿਟੀ ਸਟੇਟਸ ਇਨ ਆਸਟ੍ਰੇਲੀਆ, ਨਾਰਵੇ, ਸਵੀਡਨ, ਲਟਰਮ ਪਟਰਮ। ਉਹ ਬਾਅਦ 'ਚੋਂ ਫੋਨ ਆਇਆ ਜੀ, ਕਹਿੰਦੇ ਤੁਹਾਡੀ ਫਾਈਲ ਨਹੀਂ ਖੁੱਲ ਰਹੀ, ਮੈਂ ਜੀ ਹਾਲੇ ਤਾਂ ਨਹੀਂ, ਤਾਂ ਉੱਥੇ ਮੈਂ ਗਿਆ ਹੋਇਆ ਸੀ, ਮੇਰੇ ਨਾਲ ਇੱਕ ਘਟਨਾ ਵਾਪਰੀ ਹੈ, ਤੁਹਾਨੂੰ ਮੈਂ ਸੁਣਾਉਣ ਲੱਗਿਆ,
ਕਿ ਜਿਹੜਾ ਕੰਮ ਮੈਂ ਤੁਹਾਨੂੰ ਕਰਨ ਨੂੰ ਕਹਿ ਰਿਹਾ ਉਹ ਕਿੰਨਾ ਕੁ ਮੁੱਲਵਾਨ ਹੈ। ਜਦੋਂ ਮੈਂ ਫੰਕਸ਼ਨ ਤੋਂ ਸਟੇਜ ਤੋਂ ਥੱਲੇ ਉਤਰਿਆ ਮੇਰੇ ਕੋਲ ਦੋ ਨੌਜਵਾਨ ਆਏ, ਮੈਨੂੰ ਉੱਥੇ ਸਪੋਂਸਰ ਕੀਤਾ ਸੀ ਕੋਈ ਫੁਲਕਾਰੀ ਰੈਸਟੋਰੈਂਟ ਹੈ, ਕਦੇ ਮੈਲਬਰਨ ਗਏ, ਉਹ ਬਜ਼ੁਰਗ ਹੈ ਕੋਈ, ਉਹ ਮੁੰਡਾ ਕਹਿੰਦਾ ਜੀ ਵੀ ਸਾਡੇ ਬਜ਼ੁਰਗ ਪੰਗਾ ਪਾਈ ਰੱਖਦੇ ਆ ਅਤੇ ਸਾਡੇ ਕੇਸ ਚੱਲ ਰਿਹਾ 15 ਸਾਲਾਂ ਤੋਂ। ਮੈਂ ਕਿਹਾ ਮੈਂ ਕੀ ਭੂਮਿਕਾ ਨਿਭਾ ਸਕਦਾ? ਉਹਦਾ ਬਜ਼ੁਰਗਾਂ ਦਾ ਕੋਈ ਮੁੰਡਾ ਨਹੀਂ ਸੀ, ਕੁਝ ਭਤੀਜਾ ਸੀ ਕਿ ਜਵਾਈ ਸੀ। ਉਹ ਕਹਿੰਦੇ ਜੀ ਇੱਥੇ ਕਮਿਊਨਿਟੀ 'ਚ ਕਿਤੇ ਝਗੜਾ ਝੁਗੜਾ ਹੋ ਗਿਆ ਅਤੇ ਸਾਡੇ ਬਜ਼ੁਰਗਾਂ ਨੇ ਉਹਨਾਂ ਦੇ ਕਾਲਜ 'ਤੇ ਕਮੈਂਟ ਕਰਤਾ, ਇੱਕ ਬੰਦਿਆਂ 'ਤੇ ਕਮੈਂਟ ਕਰਤਾ। ਹੁਣ ਕਹਿੰਦਾ ਗੋਰਾ ਵਕੀਲ ਕਹਿੰਦਾ ਬਾਕੀ ਤਾਂ ਮੈਂ ਸਭ ਕੁਝ ਸਮਝ ਗਿਆ, ਮੈਨੂੰ ਦੋ ਸ਼ਬਦ ਨਹੀਂ ਸਮਝ ਆ ਰਹੇ ਤਾਂ ਕੀ ਜਵਾਬ ਦੇਵਾਂ? ਕਹਿੰਦੇ ਉਹਦੀ ਟਰਾਂਸਲੇਸ਼ਨ ਚਾਹੀਦੀ ਹੈ, ਮੈਂ ਕਰ ਦਿੰਦੇ। ਕਹਿੰਦੇ ਜੀ ਅਸੀਂ ਤੁਹਾਡੇ ਹੋਟਲ ਕਿੰਨੇ ਵਜੇ ਆਏ? ਹੋਟਲ ਕੋਈ ਨਹੀਂ ਯਾਰ, ਹੁਣੇ ਖੜੋ, ਮੈਂ ਫੋਟੋਆਂ ਜੇ ਖਿਚਾ ਕੇ ਹੁਣੇ ਕਰ ਦਿੰਦਾ। ਅਤੇ ਮੈਂ ਕਿਹਾ ਦੱਸੋ ਕੀ? ਕਹਿੰਦੇ ਜੀ ਇੱਕ ਤਾਂ ਉਹ ਕਹਿੰਦੇ ਵੀ ਸਾਡੇ ਬੁੜੇ ਨੇ ਸ਼ਬਦ ਵਰਤਾ ਵੀ ਲੀਡਰਾਂ ਤੋਂ ਪੈਂਦੀਆਂ ਹੁੰਦੀਆਂ। ਕਹਿੰਦਾ ਵਿਰੋਧੀ ਕਹਿੰਦੇ ਵੀ ਇਹਨਾਂ ਨੇ ਸਾਨੂੰ ਹਰਟ ਕੀਤਾ, ਹੀ ਹੈ ਹਰਟਿਡ, ਲੀਡਰਾਂ ਪੈਂਦੀਆਂ ਹੁੰਦੀਆਂ। ਦੂਸਰਾ ਕਹਿੰਦੇ ਕਾਲਜ ਗੜਬੜ ਹੋ ਗਈ, ਮੁੰਡਿਆਂ ਨੇ ਸ਼ੀਸ਼ੇ ਤੋੜਤੇ, ਕਹਿੰਦੇ ਮੁੰਡੇ ਹੁਣੇ ਕਰਦੇ ਹੁੰਦੇ ਆ। ਕਹਿੰਦਾ ਜੀ ਗੋਰਾ ਬੰਦਾ ਕਹਿੰਦਾ ਵੀ ਇਹਦਾ ਅਨੁਵਾਦ ਕਰੋ। ਮੈਂ ਕਿਹਾ ਯਾਰ ਹੁਣੇ ਨੋਟ ਕਰ, ਮੈਂ ਉਹਨੂੰ ਅਨੁਵਾਦ ਕਰਿਆ ਕਿ ਲੀਡਰਾਂ 'ਤੇ ਪੈਂਦੀਆਂ ਹੁੰਦੀਆਂ। ਮੈਂ ਗੋਰੇ ਵਕੀਲ ਨੂੰ ਕਹੋ ਇਹਦਾ ਅਨੁਵਾਦ ਹੈ ਲੀਡਰ ਹੈਜ਼ ਟੂ ਫੇਸ ਦਾ ਮਿਊਜ਼ਿਕ, ਲੀਡਰ ਹੈਜ਼ ਟੂ ਫੇਸ ਦਾ ਮਿਊਜ਼ਿਕ। ਇਹ ਅੰਗਰੇਜ਼ ਦਾ ਮੁਹਾਵਰਾ ਹੈ ਕਿ ਜੇ ਮੈਂ ਕੋਈ ਗਲਤ ਗੱਲ ਕਹਿ ਗਿਆ, ਹੈਵ ਟੂ ਫੇਸ ਦਾ ਮਿਊਜ਼ਿਕ ਜੀ। ਸ਼ੀ ਸੈਡ ਇਨ ਪੋਜ਼ਿਟਿਵ ਸੈਂਸ, ਯੂ ਸਿੰਸ ਯੂ ਆਰ ਲੀਡਰ ਯੂ ਹੈਵ ਟੂ ਫੇਸ ਦਾ ਮਿਊਜ਼ਿਕ, ਲੀਡਰ ਨੂੰ ਹਰ ਗੱਲ ਬਰਦਾਸ਼ਤ ਕਰਨੀ ਪਏਗੀ। ਅਤੇ ਦੂਜਾ ਸ਼ਬਦ ਮੁੰਡੇ ਹੁਣੇ ਕਰਦੇ ਹੁੰਦੇ ਆ। ਮੈਂ ਕਿਹਾ ਇਹਦਾ ਅਨੁਵਾਦ ਇਹ ਹੈ ਕਿ ਯੰਗਸਟਰਸ ਬੀਂਗ ਯੰਗ ਬਲੱਡ ਯੂਜ਼ਲੀ ਹੈਵ ਏ ਸਿਲਵਰ ਲਾਈਨ ਡਿਫਰੈਂਸ ਬਿਟਵੀਨ ਦੇਅਰ ਡੀਡਸ ਐਂਡ ਦੇਅਰ ਟਾਕਸ, ਜੇ ਉਹਦੀਆਂ ਗੱਲਾਂ ਅਤੇ ਕੰਮਾਂ 'ਚ ਮਾੜਾ ਮੋਟਾ ਫਰਕ ਹੁੰਦਾ, ਨੌਜਵਾਨ ਹੈ, ਨਵਾਂ ਖੂਨ ਹੈ। ਉਹ ਨੈਕਸਟ ਡੇ ਜੀ ਸ਼ਾਮ ਨੂੰ ਘੰਟੀ ਖੜਕੀ, ਬੁੱਕੇ ਸੁੱਕੇ ਫੜੇ ਹੋਏ। ਮੈਂ ਕਿਹਾ ਕਿ ਕਹਿੰਦਾ ਜੀ 14 ਸਾਲ ਵਾਲਾ ਕੇਸ ਜਿੱਤ ਗਏ। ਅਤੇ ਮੈਂ ਉਹਨੂੰ ਇਹ ਕਹਿਤਾ ਸੀ ਵੀ ਜੇ ਉਹ ਗੋਰੇ ਵਕੀਲ ਨੂੰ ਇਤਰਾਜ਼ ਕਰਨ ਬੰਦੇ ਤਾਂ ਮੇਰਾ ਨਾਂ ਲੈ ਦਿਓ ਵੀ ਇਟਸ ਟਰਾਂਸਲੇਟਿਡ ਬਾਈ ਡਾਕਟਰ ਸਤੀਸ਼ ਵਰਮਾ ਹੂ ਹੈਜ਼ ਡਨ ਲਾਈਵ ਟਰਾਂਸਲੇਸ਼ਨ ਆਫ ਪ੍ਰਿੰਸ ਚਾਰਲਸ। ਮੈਂ ਉਦੋਂ ਤਾਜ਼ੀ ਤਾਜ਼ੀ ਕਰਕੇ ਗਿਆ ਸੀ। ਕਹਿੰਦਾ ਜੀ ਕੇਸ ਜਿੱਤ ਗਏ। ਕਹਿੰਦਾ ਬਾਬਾ ਜੀ ਨੇ ਕਿਹਾ ਫੀਸ ਪੁੱਛ ਕੇ ਆਓ। ਮੈਂ ਕਿਹਾ ਮੇਰੀ ਕਾਹਦੀ ਫੀਸ ਹੈ, ਮੈਂ ਖੜੇ ਖੜੇ ਤੁਹਾਨੂੰ ਦੋ ਸ਼ਬਦ ਦੱਸਦੇ, ਮੇਰੀ ਕੋਈ ਫੀਸ ਨਹੀਂ ਅਤੇ ਮੈਂ ਹੱਕ 'ਤੇ ਹੋ। ਅਗਲੀ ਸਵੇਰ ਫਿਰ ਆ ਗਏ, ਨਹੀਂ ਜੀ ਕਹਿੰਦੇ ਬਾਬਾ ਜੀ ਕਹਿੰਦੇ ਇਹ ਥੋੜ੍ਹੀ ਹੋ ਸਕਦਾ, ਫੀਸ ਤਾਂ ਲੈਣੀ ਆ। ਮੈਂ ਕਿਹਾ ਨਹੀਂ ਮੇਰੀ ਕੋਈ ਫੀਸ ਹੈ ਹੀ ਨਹੀਂ, ਮੈਂ ਤਾਂ ਪੰਜਾਬੀ ਦਾ ਕੰਮ ਕਰਦਾ, ਤੁਰਦਾ ਫਿਰਦਾ ਦੱਸ ਦਿੰਦਾ, ਜਿਹੜਾ ਮਰਜ਼ੀ ਪੁੱਛ ਲਿਆ। ਉਹ ਤਾਂ ਇੱਕ ਮੇਰਾ ਪਿੰਡ ਕਿਤਾਬ ਦਾ ਨਾਂ ਸੁਣਿਆ ਹੋਏਗਾ ਤੁਸੀਂ, ਉਹਦੇ 'ਚ ਕਰਮ ਸਿੰਘ ਜੋਗੀ ਨਾਂ ਦਾ ਕਰੈਕਟਰ ਹੈ ਜਿਹੜਾ ਲਾਵਾਂ ਕਰਾਉਂਦਾ ਸੀ। ਉਹ ਕਹਿੰਦੇ ਜਦੋਂ ਪਿੰਡ ਰਹਿਣਾ ਵੀ ਕੋਈ ਆਨੰਦ ਪੜਾ ਲਓ ਜੀ, ਕਰਮ ਸਿੰਘ ਜੋਗੀ ਚੱਲਿਆ, ਕਰਮ ਸਿੰਘ ਜੋਗੀ ਚੱਲਿਆ। ਮੈਂ ਜੀ ਮੇਰਾ ਤਾਂ ਜੋਗੀਆਂ ਵਾਲਾ ਕੰਮ ਹੈ। ਕਹਿੰਦੇ ਨਹੀਂ ਜੀ, ਉਹ ਕਹਿੰਦੇ ਫੀਸ ਤਾਂ ਦੇਣੀ ਹੈ। ਅਤੇ ਉਹ ਕਹਿੰਦੇ ਨਹੀਂ ਫਿਰ ਮੈਨੂੰ ਸ਼ੋਪਿੰਗ ਕਰਾ ਕੇ ਆਓ। ਮੈਂ ਕਿਹਾ ਸ਼ੋਪਿੰਗ ਮੈਂ ਕਰਦਾ ਹੀ ਨਹੀਂ, ਮੈਂ ਤਾਂ ਕਿਤਾਬਾਂ ਹੀ ਸ਼ੋਪਿੰਗ ਕਰਦਾ, ਮੈਂ ਕਿਤਾਬਾਂ ਤੋਂ ਬਿਨਾਂ ਕਦੇ ਸ਼ੋਪ ਹੀ ਨਹੀਂ ਕੁਛ ਕੀਤਾ, ਸਿਰਫ ਕਿਤਾਬਾਂ ਹੀ ਸ਼ੋਪਿੰਗ। ਉਹ ਜ਼ਬਰਦਸਤੀ ਜੀ ਮੈਨੂੰ ਮਾਰਕੀਟ 'ਚ ਲੈ ਗਿਆ। ਸਰ ਤੁਸੀਂ ਜੀ ਇੱਥੋਂ ਕੋਈ ਸੂਟ ਪਸੰਦ ਕਰੋ। ਮੈਂ ਕਿਹਾ ਮੈਨੂੰ ਪਸੰਦ ਨਹੀਂ ਕਰਨੇ ਆਉਂਦੇ, ਮੇਰੀ ਘਰਵਾਲੀ ਪਸੰਦ ਕਰਦੀ, ਮੈਨੂੰ ਕੀ ਪਤਾ ਮੈਂ ਕਿਹੜਾ ਪਾਉਣਾ। ਕਹਿੰਦੀ ਐਵੇਂ ਹੀ ਦੇਖ ਲਵੋ। ਅਤੇ ਮੈਂ ਜੋ ਅੰਦਰ ਬਣਾ ਉਹ ਸਲਿੱਪ 'ਤੇ ਐਂ ਉਂਗਲੀ ਰੱਖ ਲਿਆ ਕਰਨ ਵੀ ਪੈਸੇ ਨਾ ਪਤਾ ਲੱਗ ਜਾਣ, ਵੀ ਤਾਂ ਕਿ ਇਹਨਾਂ ਕਹਿੰਦਾ ਸਸਤਾ ਲੈਣਾ। ਮੈਂ ਦੋ ਸੂਟ, ਇੱਕ ਕਰੋ ਜੀ, ਦੋ ਕਰੋ ਜੀ, ਇੱਕ ਕੋਈ ਸ਼ਰਟ ਸੂਟ ਕਰ ਲਏ। ਜੋ ਮੈਂ ਘਰ ਆ ਕੇ ਦੇਖਿਆ, ਇੱਕ $500 ਦਾ ਸੀ, ਇੱਕ $400 ਦਾ ਸੀ, ਜਿਹੜੇ ਉਹਨਾਂ ਨੇ ਬੰਦ ਕੀਤੇ ਕੀਤੇ। ਅਤੇ $900 ਉਦੋਂ 50 ਰੁਪਏ 40 ਰੁਪਏ ਦਾ ਡਾਲਰ ਸੀ, 36,000 ਰੁਪਏ ਮੇਰੇ ਦੋ ਸ਼ਬਦਾਂ ਦੀ ਅਨੁਵਾਦ ਦੀ ਫੀਸ 2012 ਹੈ। ਇਹ ਤੁਹਾਨੂੰ ਇਸ ਲਈ ਦੱਸ ਰਿਹਾ ਕਿ ਪੰਜਾਬੀ ਇਜ਼ ਅ ਪੇਇੰਗ ਜੋਬ, ਪੇਇੰਗ ਸਬਜੈਕਟ। ਤੁਹਾਡੀ ਇੰਨੀ ਅਮੀਰ ਜ਼ਬਾਨ ਆ, ਅੱਧੀ ਦੁਨੀਆ ਅਸੀਂ ਫਤਿਹ ਕਰੀ ਫਿਰਦੇ ਹਾਂ। ਅਤੇ ਦੂਜੀ ਗੱਲ ਜਿਹੜੀ ਹੁਣ ਰਿਕਾਰਡਿੰਗ, ਪਤਾ ਨਹੀਂ ਕਹਿਣੀ ਚਾਹੀਦੀ ਕਿ ਨਹੀਂ ਕਹਿਣੀ ਚਾਹੀਦੀ, ਵਕੀਲਾਂ ਦੀ ਲੋੜ ਬੜੀ ਹੈ ਕਿ ਸਾਡੇ ਬੰਦੇ ਇਹੋ ਜਿਹੇ ਕਾਗਜ਼ਾਂ ਜਾਂਦੇ ਨੇ, ਇਹੋ ਜਿਹੇ ਕਾਗਜ਼ ਪਾੜ ਦਿੰਦੇ, ਇਹੋ ਜਿਹੇ ਕਾਗਜ਼ ਹੋਰ ਬਣਾਉਂਦੇ ਆ, ਇੱਧਰੋਂ ਛਾਲ ਮਾਰ ਲੈਂਦੇ ਆ, ਇੱਧਰੋਂ ਇੱਧਰ ਆ ਜਾਂਦੇ, ਵਗੈਰਾ ਵਗੈਰਾ। ਸਮਝ ਗਏ ਨਾ ਮੈਂ ਕੀ ਕਹਿ ਰਿਹਾ? ਅਤੇ ਫਿਰ ਉੱਥੇ ਕੇਸ ਚੱਲਦੇ ਆ, ਪੋਲੀਟੀਕਲ ਅਸੈਲਮ ਦਾ ਕੇਸ ਆਪ ਲੈ ਲਓ, ਉੱਥੇ ਰਹਿ ਲਓਗੇ। ਬਹੁਤ ਸਾਰੇ ਕੇਸ ਪੰਜਾਬੀਆਂ ਦੇ ਚੱਲਦੇ ਆ। ਹੁਣ ਉਹਨਾਂ ਕੇਸਾਂ ਦੇ ਲਈ ਅਨੁਵਾਦਕ ਚਾਹੀਦੇ ਹੁੰਦੇ ਆ, ਇੰਟਰਪ੍ਰੀਟਰ ਚਾਹੀਦੇ ਹੁੰਦੇ ਆ, ਜਿਹੜੇ ਦੱਸ ਸਕਣ ਗੋਰੇ ਜੱਜ ਨੂੰ, ਗੋਰੇ ਵਕੀਲ ਨੂੰ ਕਿ ਕੀ ਮਸਲਾ ਹੈ। ਇਸ ਲਈ ਸਾਡੇ ਜਿਹੜੇ ਪੜ੍ਹੇ ਲਿਖੇ ਬੰਦੇ ਉੱਥੇ ਜਾਂਦੇ ਆ, ਉਹ ਟਰਾਂਸਲੇਸ਼ਨ ਦੀ ਜੋਬ ਕਰਦੇ ਆ। ਸਾਡੇ ਇੱਕ ਰਾਈਟਰ ਦੋਸਤ ਹੈ, ਉੱਥੇ ਟਰਾਂਸਲੇਟਰ ਹੈ, ਅਤੇ ਮੇਰਾ ਇੱਕ ਸ਼ਾਗਿਰਦ, ਉਹ ਆਪਣਾ ਮੁੰਡਾ ਯੂਥ ਫੈਸਟੀਵਲ ਵਾਲਾ, ਕੀ ਉਹਦਾ ਨਾਂ ਹੈ, ਹਾਂ ਰਮਨ, ਮੈਂ ਉਹਦੇ ਨਾਲ ਜਾ ਰਿਹਾ ਕਾਰ 'ਚ,
ਤੇ ਮੈਂ ਖੈਰ ਇੱਕ ਮਿੰਟ ਰੁਕ ਆਹ ਨੇਮ ਪਲੇਟ ਆ, ਇਹ ਤਾਂ ਮੇਰੇ ਦੋਸਤ ਦਾ ਘਰ ਹੈ, ਇਹ ਤਾਂ ਰਾਈਟਰ ਹੈ, ਹੁਣ ਮੈਂ ਨਾਂ ਨਹੀਂ ਲੈ ਰਿਹਾ, ਰਾਈਟਰ ਤੁਸੀਂ ਵੀ ਜਾਣਦੇ ਹੋ। ਨਹੀਂ ਜੀ, ਕਹਿੰਦਾ ਇਹ ਦਿਨ ਜਾਣਾ। ਮੈਂ ਕੀ ਗੱਲ, ਤੈਨੂੰ ਕੀ ਹੋ ਗਿਆ? ਮੇਰਾ ਜੀ ਕਹਿੰਦਾ ਕੇਸ ਨੇ ਲੜਿਆ ਸੀ। ਤੇ ਮੈਂ ਫਿਰ ਕੀ ਕੀਤਾ, ਚੰਗਾ ਹੀ ਕੀਤਾ। ਕਹਿੰਦਾ ਜੀ ਫੀਸ ਵੀ ਲੈ ਲਈ ਨਾਲ, ਕਹਿੰਦਾ ਦੋ ਘੜੇ ਵੀ ਦੇ ਕੇ ਜਾ। ਮੈਨੂੰ ਤਾਂ ਪਤਾ ਸੀ ਘੜੇ ਕੀ ਹੁੰਦੇ, ਪਰ ਉਹ ਦੱਸਿਆ ਵੀ ਘੜੇ ਦਾ ਮਤਲਬ ਸ਼ਰਾਬ ਦੀਆਂ ਬੋਤਲਾਂ। ਕਹਿੰਦਾ ਜੀ ਨਾਲੇ ਘੜੇ ਵੀ ਲੈ ਲਏ, ਨਾਲੇ ਪੈਸੇ ਵੀ ਲੈ ਲਏ। ਸੋ ਤੁਸੀਂ ਅਨੁਵਾਦ ਦੇ ਕੰਮ ਲਈ ਤੁਹਾਡੀ ਪੂਰੀ ਥਾਂ 'ਤੇ ਡਿਮਾਂਡ ਹੈ, ਨੌਕਰੀਆਂ ਹੈਗੀਆਂ। ਨੈਸ਼ਨਲ ਟਰਾਂਸਲੇਸ਼ਨ ਮਿਸ਼ਨ ਇੰਡੀਆ ਦੇ ਵਿੱਚ ਕੰਮ ਕਰਦਾ। ਮੈਂ ਇੱਕ ਪ੍ਰਾਈਵੇਟ ਆਰਗਨਾਈਜੇਸ਼ਨ ਦਾ ਨਾਂ ਨਹੀਂ ਇੱਥੇ ਲੈ ਸਕਦਾ, ਕਿਉਂਕਿ ਉਹ ਪੇਪਰ ਬਣਾਉਂਦੇ ਆ ਹਿੰਦੁਸਤਾਨ ਦੀਆਂ ਸਾਰੀਆਂ ਜ਼ਬਾਨਾਂ ਦੇ। ਉਹਨਾਂ ਦਾ ਮੈਂ ਕੰਮ ਕਰਦਾ, ਹੁਣ ਮੈਂ ਛੱਡਤਾ, ਆਪਣੇ ਸ਼ਾਗਿਰਦਾਂ ਨੂੰ ਵੀ ਜੋੜਿਆ ਹੋਇਆ। ਉਹਦੇ ਸਵਾਲ ਬਣਾਉਣੇ ਹੁੰਦੇ ਆ ਪੇਪਰ ਲਈ, ਪੇਪਰ ਬਣਾਉਣਾ, ਸਵਾਲ ਬਣਾਉਣੇ ਆ ਪੰਜਾਬੀ ਦੇ, ਅਤੇ ਇੱਕ ਸਵਾਲ ਦੇ ਬਣਾਉਣ ਦਾ 400 ਰੁਪਈਆ ਮਿਲਦਾ। ਅਤੇ ਬਹੁਤ ਸਾਰੇ ਮੇਰੇ ਸਟੂਡੈਂਟ ਸਵਾਲ ਬਣਾਉਂਦੇ ਆ, ਜਿਹਨਾਂ ਨੇ ਮੈਨੂੰ ਕੰਟੈਕਟ ਕੀਤਾ ਜੀ ਤੁਸੀਂ ਵੀ ਸਵਾਲ ਬਣਾ ਦੋਗੇ, ਉਦੋਂ ਮੈਂ ਜਾਣਦੇ ਨਹੀਂ ਸੀ ਕੌਣ ਆ। ਮੈਂ ਜੀ ਸਵਾਲ ਬਣਾ ਦੂੰਗਾ, ਪਰ ਇਹ ਦੱਸੋ ਜੀ ਮੇਰੇ ਸਵਾਲਾਂ ਨੂੰ ਸੋਧੂਗਾ ਕੌਣ? ਉਹ ਕਹਿੰਦੇ ਜੀ ਸੋਧਣ ਲਈ ਕੋਈ ਹੋਰ ਸੀਨੀਅਰ ਬੰਦਾ ਲੱਭਾਂਗੇ। ਮੈਂ ਕਿਹਾ ਮੇਰੇ ਕੌਣ ਸੋਧੂਗਾ, ਮੈਂ ਸੀਨੀਅਰ ਹਾਂ। ਮੈਂ ਕਿਹਾ ਐਂ ਕਰੋ ਸੀ, ਮੈਥੋਂ ਸਵਾਲ ਨਾ ਬਣਾਓ, ਮੈਨੂੰ ਸੁਧਾਈ ਦਾ ਕੰਮ ਦੇ ਦਿਓ, ਸਵਾਲ ਦੂਜਿਆਂ ਤੋਂ ਬਣਾਓ, ਅਤੇ ਮੈਂ ਓਥੈਂਟਿਕ ਬੰਦਾ। ਕਹਿਣ ਜੀ ਸੁਧਾਈ ਦੇ ਪੈਸੇ ਘੱਟ ਹੈ, ਇਹ 300 ਰੁਪਏ ਸਵਾਲ ਹੋਇਆ, 400 ਰੁਪਏ ਸਵਾਲ ਹੋਣ। ਮੈਂ ਮਹਾਜਨਾਂ ਦਾ ਮੁੰਡਾ, ਮੈਨੂੰ ਪਤਾ ਜੀ ਪੇਪਰ ਤਾਂ ਇੱਕ ਵਾਰੀ ਸੈੱਟ ਕਰਨਾ ਹੋਊਗਾ, ਸੁਧਾਈ ਤਾਂ ਸਾਰੀ ਉਮਰ ਕਰੀ ਜਾਵਾਂਗੇ, ਅਤੇ ਨਾਲੇ ਆਪਣੇ ਜਵਾਕਾਂ ਨੂੰ ਕੰਮ ਦਵਾਈ ਜਾਵਾਂਗੇ। ਸੋ ਹੁਣ ਸਾਰੇ ਜਵਾਕ ਸਵਾਲ ਬਣਾਉਂਦੇ ਆ, ਉਸ ਤੋਂ ਬਾਅਦ ਸੁਧਾਈ ਮੈਂ ਕਰ ਦਿੰਦਾ। ਕਈ ਵਾਰੀ ਪੇਪਰ ਕਿਤੋਂ ਹੋਰ ਬਣਾਇਆ ਹੁੰਦਾ, ਉਹ ਜੋ ਸੁਧਾਈ ਲਈ ਆਉਂਦਾ, ਫਿਰ ਉਹ ਨੀਚੇ ਲਿਖਦੇ ਨੇ ਜੀ, ਮੈਂ ਲਿਖਦਾ ਵੀ ਇਹ ਸਵਾਲ ਗਲਤ ਹੈ, ਇੰਜ ਕਰੋ। ਉਹ ਫਿਰ ਉਹ ਬੰਦੇ ਨੂੰ ਪੁੱਛਦਾ ਜਿਹਨੇ ਬਣਾਇਆ ਹੁੰਦਾ, ਕਹਿੰਦਾ ਜੀ ਮੈਂ ਤਾਂ ਠੀਕ ਲਿਖਿਆ। ਇੱਕੋ ਨੇ ਸਵਾਲ ਬਣਾਇਆ ਕਿ ਪੰਜਾਬੀ ਦਾ ਸਭ ਤੋਂ ਪਹਿਲਾਂ ਅਖਬਾਰ ਕਿਹੜਾ ਹੈ, ਪੇਪਰ ਹੋ ਚੁੱਕਾ ਇਸ ਲਈ ਤਾਂ ਦੱਸ ਰਿਹਾ, ਅਤੇ ਮੈਂ ਉਹ ਕੱਟਤਾ, ਕੋਈ ਹੋਰ ਲਿਖਤਾ। ਉਹਨੇ ਉਹਨੂੰ ਪੁੱਛਿਆ, ਯਾਰ ਇੱਕ ਮਿੰਟ ਬੰਦ ਕਰ ਦੀ, ਇਹ ਨਾ ਕਰੇ, ਬੰਦ ਕਰ ਦੀ। ਅਤੇ ਉਹਨੇ ਉਹ ਕਹਿੰਦੇ ਜੀ ਉਹ ਬੰਦਾ ਕਹਿੰਦਾ ਵੀ ਬਿਲਕੁਲ ਠੀਕ ਹੈ। ਅੱਛਾ, ਉਹ ਸੋਰਸ ਪੁੱਛਦੇ ਨੇ ਕਿੱਥੋਂ ਲਿਖਿਆ? ਉਹ ਬੰਦਾ ਕਹਿੰਦਾ ਫਲਾਣੀ ਥਾਂ ਤੋਂ, ਫਲਾਣੀ ਕਿਤਾਬ ਢਿੰਗੀ ਥਾਂ। ਉਹਨੇ ਲਿਖਿਆ ਜੀ ਗੂਗਲ ਤੋਂ ਸਟੱਡੀ ਕੀਤਾ। ਮੈਂ ਤੂੰ ਗੂਗਲ ਤੋਂ ਕੀਤਾ? ਮੈਂ ਮਹਾਂ ਗੂਗਲ ਹਾਂ, ਅਖਬਾਰ ਮੇਰੇ ਘਰ ਪਿਆ, ਆ ਜਾ ਮੈਂ ਤੈਨੂੰ ਦਿਖਾ ਦਿੰਦਾ। ਉੱਥੇ ਬਹੁਤ ਸਾਰੇ ਪੈਸੇ, ਉਹੀ ਕੰਪਨੀ ਟਰਾਂਸਲੇਸ਼ਨ ਦਾ ਕੰਮ ਕਰਾਉਂਦੀ ਹੈ। ਅਜੇ ਮੈਂ ਤੇ ਗੁਰਸੇਵਕ ਨੇ ਜਾਣਾ, ਉਹ 5 ਦਿਨ ਤੇ ਵਰਕਸ਼ਾਪ ਲਾਉਂਦੇ ਆ, 5-star ਹੋਟਲ ਠਹਿਰਾਉਂਦੇ ਆ, ਖਾਣਾ ਪੀਣਾ ਫ੍ਰੀ, ਰਹਿਣਾ ਫ੍ਰੀ, ਬੰਦੇ ਦੋ ਜਾਓ ਤਾਂ ਕਿ ਡਿਸਕਸ ਕਰਕੇ ਟਰਾਂਸਲੇਸ਼ਨ ਕਰੋ, 6,000 ਰੁਪਏ ਰੋਜ਼ ਦਿੰਦੇ ਆ। ਹੁਣ ਦੱਸੋ ਪੰਜਾਬੀ ਦੇ ਐਵੇਂ ਚੰਗੀ ਆ ਕਿ ਮਾੜੀ ਆ? ਖੁੱਲ ਕੇ ਬੋਲੋ, ਹਾਂ ਚੰਗੀ ਆ। ਬੇਟਾ ਗੁਰਬਖਸ਼ ਸਿੰਘ ਪੀਤੜੀ ਦੀ ਇੱਕ ਲਾਈਨ ਹੈ ਕਿ ਬੜੀ ਸੋਹਣੀ ਹੈ ਇਹ ਜ਼ਿੰਦਗੀ ਜੇ ਕਿਸੇ ਨੂੰ ਜੀਣ ਦੀ ਜਾਚ ਆ ਜਾਵੇ। ਜੇ ਜੀਣ ਦੀ ਜਾਚ ਆ ਜਾਵੇ ਜ਼ਿੰਦਗੀ ਸੋਹਣੀ ਹੈ, ਅਤੇ ਜੇ ਪੰਜਾਬੀ ਲਿਖਣ ਪੜ੍ਹਨ ਦੀ ਜਾਚ ਆ ਜਾਵੇ ਤਾਂ ਫਿਰ ਇਹ ਪ੍ਰੋਫੈਸ਼ਨ ਬੜਾ ਜ਼ਬਰਦਸਤ। ਇਹ ਤਾਂ ਨੋਟ ਨੇ ਸਿੱਧੇ ਆਏ, ਸ਼ਬਦਾਂ ਤੋਂ ਕਮਾਈ ਕਰਨਾ ਬੜਾ ਵੱਡਾ ਕੰਮ ਹੈ, ਕਿਉਂਕਿ ਇੱਧਰ ਕੰਮ ਆਲ ਉਧਰ ਹੀ ਕਰਨਾ, ਹਵਾ 'ਚੋਂ ਸ਼ਬਦ ਫੜਨੇ, ਹਵਾ ਛੱਡ ਦੇਣੇ ਬਸ, ਬਸ਼ਰਤੇ ਸਾਨੂੰ ਆਉਂਦੇ ਹੋ। ਹੁਣ ਸੱਚਮੁੱਚ ਆਖਰੀ ਗੱਲ, ਰਾਜਵੰਤ ਨੇ ਕਿਹਾ ਸੀ ਕਿ ਸਰ ਲਗਾਤਾਰ ਬੋਲ ਲੈਂਦੇ ਆ, ਇਹਨਾਂ ਦੀ ਕਪੈਸਿਟੀ ਬੜੀ ਹੈ। ਮੈਨੂੰ ਇਹ ਦੱਸੋ ਵੀ ਜੇ ਤੁਹਾਡਾ ਕੋਠਾ ਦਾਣਿਆਂ ਨਾਲ ਭਰਿਆ ਹੋਇਆ ਹੈ, ਫਿਰ ਰੋਟੀ ਸਾਰਾ ਸਾਲ ਵਧੀਆ ਪੱਕੂਗੀ ਜਾਂ ਹਰ ਵਾਰੀ 5 ਕਿਲੋ ਦੀ ਥੈਲੀ ਲੈ ਕੇ ਖਾਵਾਂਗੇ ਫਿਰ ਪੱਕੂਗੀ? ਪਹਿਲੀ ਗੱਲ ਠੀਕ ਹੈ ਕਿ ਦੂਜੀ? ਇਸ ਲਈ 1350 ਗ੍ਰਾਮ ਦਾ ਜਿਹੜਾ ਕੋਠਾ, ਇਹਨਾਂ ਨੂੰ ਭਰਨਾ ਪੈਂਦਾ, ਭਰਨਾ ਪੈਂਦਾ। ਮੈਂ 24 ਘੰਟੇ ਪੜ੍ਹਦਾ, ਪੜ੍ਹਨ ਤੋਂ ਬਿਨਾਂ ਮੈਨੂੰ ਕੋਈ ਕੰਮ ਨਹੀਂ ਆਉਂਦਾ। ਮੈਨੂੰ 2 ਕੰਮ ਆਉਂਦੇ ਆ, ਕਿਤਾਬਾਂ ਪੜ੍ਹਨਾ ਅਤੇ ਮੁਹੱਬਤ ਕਰਨਾ, ਜਾਂ ਮੈਂ ਪਿਆਰ ਕਰਦਾ ਜਾਂ ਮੈਂ ਕਿਤਾਬਾਂ ਪੜ੍ਹਦਾ। ਇਸ ਲਈ ਮੇਰੀ ਬੜੀ ਪਾਪੂਲਰ ਕੋਟੇਸ਼ਨ ਹੈ ਕਿ ਮੈਂ ਕਿਤਾਬਾਂ ਨੂੰ ਬੰਦਿਆਂ ਵਾਂਗ ਅਤੇ ਬੰਦਿਆਂ ਵਾਂਗ ਕਿਤਾਬਾਂ ਨੂੰ ਬੰਦਿਆਂ ਵਾਂਗ ਬੰਦਿਆਂ ਨੂੰ ਕਿਤਾਬਾਂ ਵਾਂਗ ਪੜ੍ਹਦਾ। ਹਰ ਬੰਦਾ ਇੱਕ ਜਿਉਂਦੀ ਜਾਗਦੀ ਕਿਤਾਬ ਹੈ, ਤੁਸੀਂ ਬੰਦਿਆਂ ਨੂੰ ਪੜ੍ਹਨਾ ਸਿੱਖ ਜਾਓ, ਤੁਹਾਨੂੰ ਆਪਣੇ ਆਪ ਹੀ ਭਾਸ਼ਾ ਆ ਜੂ। ਤੁਸੀਂ ਚਿਹਰਾ ਪੜ੍ਹਨਾ ਸਿੱਖ ਜਾਓ, ਮੈਂ ਜਿਹਨੂੰ ਪਹਿਲੀ ਵਾਰ ਦੇਖਾਂ, 2 ਮਿੰਟ ਲਈ ਦੇਖਾਂ, ਅਤੇ ਮੈਂ 1 ਘੰਟੇ ਦਾ ਭਾਸ਼ਣ ਦੇ ਸਕਦਾ ਉਹਦੀ ਪਰਸਨੈਲਿਟੀ 'ਤੇ, ਸਿਰਫ ਉਹਦਾ ਚਿਹਰਾ ਦੇਖਣ ਤੋਂ ਬਾਅਦ, ਕਿਉਂਕਿ ਚਿਹਰਾ ਦਰਪਣ ਹੈ ਤੁਹਾਡਾ, ਸਾਰਾ ਕੁਛ ਹੀ ਦੱਸ ਰਿਹਾ ਤੁਸੀਂ ਕੀ ਸੋਚ ਰਹੇ ਹੋ, ਕੀ ਨਹੀਂ ਕਰ ਰਹੇ। ਤੁਹਾਨੂੰ ਇੱਥੇ ਬੈਠੇ ਪਤਾ ਲੱਗ ਰਿਹਾ ਕੌਣ ਲੈਕਚਰ ਕਿੰਨਾ ਕੁ ਸੁਣ ਰਿਹਾ, ਘੱਟ ਕੌਣ ਸੁਣ ਰਿਹਾ, ਵੱਧ ਕੌਣ ਸੁਣ ਰਿਹਾ। ਜਿਹੜਾ ਧਿਆਨ ਉੱਧਰ ਗਿਆ ਉਹਨੂੰ ਫਿਰ ਮੈਂ ਬੁਲਾ ਕੇ ਵੀ ਕਹਿ ਤਾਂ ਮੈਨੂੰ ਪਤਾ ਮੇਰੇ ਕਹੇ ਦਾ ਗੁੱਸਾ ਕੋਈ ਨਹੀਂ ਕਰਦਾ, ਨਾ ਜਿਹਨੇ ਉਗੜਾੜਾ ਹਿੱਕ 'ਤੇ ਲਿਖਿਆ ਉਹ ਤਾਂ ਗੁੱਸਾ ਕਰ ਨਹੀਂ ਸਕਦਾ ਨਾ। ਜੇ ਮੇਰੀ ਇਹ ਕੋਟੇਸ਼ਨ ਹੈ ਕਿ ਮੈਂ ਕਿਤਾਬਾਂ ਨੂੰ ਬੰਦਿਆਂ ਵਾਂਗ ਅਤੇ ਬੰਦਿਆਂ ਅੱਗੇ ਬੰਦਿਆਂ ਨੂੰ ਕਿਤਾਬਾਂ ਵਾਂਗ ਕਰਦਾ, ਉੱਦਾਂ ਹੀ ਮੇਰੀ ਇੱਕ ਹੋਰ ਕੋਟੇਸ਼ਨ ਆ, ਉਹ ਥੋੜ੍ਹੀ ਜ਼ਿਆਦਾ ਕੰਮ ਆਏਗੀ।
ਕਿ ਜਿਹਨਾਂ ਨੂੰ ਅਕਲ ਲੜਦੀ ਹੋਵੇ ਉਹਨਾਂ ਕੋਲ ਹੁੰਦੀ ਨਹੀਂ, ਜਿਹਨਾਂ ਕੋਲ ਹੋਵੇ ਉਹ ਲੜਦੀ ਨਹੀਂ। ਸੋ ਮੈਨੂੰ ਲੜਦੀ ਨਹੀਂ ਹੋ ਸਕਦਾ ਮੇਰੇ ਕੋਲ ਹੋਵੇ। ਅਤੇ ਇੱਕ ਮੈਂ ਦੋ ਸਤਰੀ ਕਵਿਤਾ ਦੀ ਇੱਕ ਨਵੀਂ ਫੋਰਮ ਚਲਾਈ ਆ। ਇੱਕ ਮੇਰੀ ਮੈਂ ਕੋਟੇਸ਼ਨਾਂ ਮੇਰੇ ਤੁਰਦੇ ਫਿਰਦੇ ਵਿਚਾਰ ਉਹਨਾਂ ਨਾਲ ਰੱਖਿਆ ਵਿਚਾਰ ਪ੍ਰਵਾਹ, ਇੱਕ ਕਿਤਾਬ ਜੀਣਾ ਥੀਣਾ ਛਪੀ ਹੋਈ ਆ, ਉਹ ਵਿਚਾਰ ਪ੍ਰਵਾਹ ਹੈ। ਤੁਰਦੇ ਫਿਰਦੇ ਕੋਈ ਲਾਈਨ ਆ ਮੈਂ ਲਿਖ ਲੈਂਦਾ ਹਰ ਚੀਜ਼। ਇੱਕ ਮੈਂ ਦੋ ਸਤਰੀ ਕਵਿਤਾ ਦੀ ਨਵੀਂ ਫੋਰਮ ਚਲਾਈ, ਹਾਲਾਂਕਿ ਦੋਹਾ ਵੀ ਦੋ ਸਤਰੀ ਹੁੰਦਾ, ਸ਼ਲੋਕ ਵੀ ਦੋ ਸਤਰੀ ਹੁੰਦਾ, ਬੋਲੀ ਵੀ ਦੋ ਸਤਰੀ ਹੁੰਦੀ ਹੈ, ਪਰ ਮੈਂ ਉਹ ਵਜਨ ਵੁਜਨ ਦੇ ਚੱਕਰ 'ਚੋਂ ਨਾ ਹੀ ਨਵਾਂ ਕਰਦਾ ਦੋ ਸਤਰੀ ਕਵਿਤਾ। ਅਤੇ ਮੇਰੀ ਪਹਿਲੀ ਦੋ ਸਤਰੀ ਕਵਿਤਾ ਬਹੁਤ ਮਸ਼ਹੂਰ ਹੋਈ, ਟਰੱਕਾਂ 'ਤੇ ਵੀ ਲਿਖੀ ਹੋਈ ਆ, ਸੋਸ਼ਲ ਮੀਡੀਆ 'ਤੇ ਪੜ੍ਹੀ ਹੋਏਗੀ, ਹਿੰਦੀ ਪੰਜਾਬੀ ਉਰਦੂ ਮੇਰੇ ਨਾਂ ਤੋਂ ਬਿਨਾਂ ਚੱਲ ਰਹੀ ਆ। ਉਹ ਹੈ ਕਿ ਬੱਚੇ ਸਾਂ ਤਾਂ ਲੜਦੇ ਸਾਂ, ਮਾਂ ਮੇਰੀ ਹੈ ਮਾਂ ਮੇਰੀ ਹੈ, ਬੱਚੇ ਸਾਂ ਤਾਂ ਲੜਦੇ ਸਾਂ, ਮਾਂ ਮੇਰੀ ਹੈ ਮਾਂ ਮੇਰੀ ਹੈ, ਵੱਡੇ ਹੋਏ ਤਾਂ ਲੜਦੇ ਹਾਂ, ਮਾਂ ਤੇਰੀ ਹੈ ਮਾਂ ਤੇਰੀ ਹੈ। ਐੱਮ ਏ ਤੱਕ ਪੰਜਾਬੀ ਸਾਡੀ ਹੈ, ਪਰ ਜਦ ਕੰਮ ਕਰਨਾ ਪੈ ਜੇ ਨਹੀਂ ਇਹ ਤੂੰ ਕਰ ਯਾਰ, ਮੈਂ ਨਹੀਂ ਕਰ ਸਕਦਾ ਇਹ, ਕਿਉਂਕਿ ਕੁਝ ਪੈਸੇ ਨਹੀਂ ਮਿਲਣੇ। ਅਤੇ ਦੋ ਸਤਰੀ ਕਵਿਤਾਵਾਂ ਤੁਹਾਨੂੰ ਲਾਸਟ ਸੁਣਾ ਕੇ ਕੰਕਲੂਡ ਕਰ ਰਿਹਾ। ਇੱਕ ਦੋ ਸਤਰੀ ਕਵਿਤਾ ਮੇਰੀ, ਉਹ ਮੇਰੀ ਆਟੋਬਾਇਓਗ੍ਰਾਫੀ, ਦੋਏ ਦੋ ਕਾਵਿ ਅਤੇ ਦੋ ਸਤਰੀ ਦੋ ਕਵਿਤਾਵਾਂ 'ਚ ਮੇਰੀ ਆਟੋਬਾਇਓਗ੍ਰਾਫੀ। ਪਹਿਲੀ ਹੈ ਜੋ ਜੀ ਮੈਂ ਜ਼ਿੰਦਗੀ ਜਿਉਣਾ, ਸਹਿਣਾ ਖਹਿਣਾ ਖਹਿ ਕੇ ਕਹਿਣਾ, ਸਹਿਣਾ ਖਹਿਣਾ ਖਹਿ ਕੇ ਕਹਿਣਾ, ਇਹੀ ਕੰਮ ਦੇ ਕੰਮ ਬੰਦੇ ਆ, ਬਾਕੀ ਤਾਂ ਬਸ ਰਹਿਣਾ ਰਹਿਣਾ। ਤੁਸੀਂ ਦੇਖ ਲਓ ਵੀ ਰਹਿਣਾ ਰਹਿਣਾ ਕਰਨਾ ਜਾਂ ਸਹਿ ਕੇ ਫਿਰ ਕਹਿ ਕੇ ਕੁਛ ਕਹਿਣਾ। ਸਹਿਣਾ ਜਦੋਂ ਮੈਂ ਕਹਿੰਦਾ ਨਾ, ਉਹ ਇਸ ਲਈ ਸਹਿਣਾ ਕਹਿੰਦਾ ਕਿ ਸ਼ੇਰ ਨੂੰ ਕਦੇ ਵਾਰ ਕਰਦੇ ਦੇਖੋ, ਸ਼ੇਰ ਪਹਿਲਾਂ ਦੋ ਕਦਮ ਪਿੱਛੇ ਤੁਰਦਾ ਫਿਰ ਜਾਂਦਾ। ਸੋ ਪਹਿਲਾਂ ਸਹੋਂਗੇ ਫਿਰ ਕਹੋਂਗੇ, ਜੇ ਨਾਲ ਦੇ ਨਾਲ ਫੜਕ ਦੇ ਕੇ ਡਾਇਲੋਗ ਬੋਲਤਾ ਫਿਰ ਸੱਸ ਨਾਲ ਕਦੇ ਨਹੀਂ ਬਣੂਗੀ ਸਹੁਰੇ ਜਾ ਕੇ, ਪਹਿਲਾਂ ਸੁਣਨਾ ਪਊ ਬੁੜੀ ਬੋਲਦੀ ਕਿੱਥੋਂ ਆ, ਥੋੜ੍ਹਾ ਜਿਹਾ ਸਹਿ ਕੇ ਫਿਰ ਕਹਿਣਾ, ਫਿਰ ਕੁਛ ਐਸਾ ਕਹਿਣਾ ਵੀ ਉਹਦੀ ਬੋਲਦੀ ਬੰਦ ਹੋ ਜਾਵੇ। ਅਤੇ ਇੱਕ ਮੇਰੀ ਹੋਰ ਦੋ ਸਤਰੀ ਕਵਿਤਾ ਹੈ, ਉਹ ਵੀ ਮੇਰੀ ਆਟੋਬਾਇਓਗ੍ਰਾਫੀ ਹੈ, ਕਿ ਮੈਨੂੰ ਬੜੇ ਕੰਮ ਆਉਂਦੇ ਬੜੇ ਕੰਮ ਆਉਂਦੇ ਬੜੇ ਕੰਮ ਆਉਂਦੇ, ਮੈਨੂੰ ਸਿਰਫ ਇੱਕੋ ਹੀ ਕੰਮ ਆਉਂਦਾ ਉਹ ਇਸ ਕਵਿਤਾ 'ਚ ਹੈ। ਉਹ ਹੈ ਕਿ ਕਾਗਜ਼ ਕਲਮ ਕਿਤਾਬ ਦਾ ਰਿਸ਼ਤਾ, ਕਾਗਜ਼ ਕਲਮ ਕਿਤਾਬ ਦਾ ਰਿਸ਼ਤਾ, ਜੀਕੂ ਕਿਸੇ ਖਿਤਾਬ ਦਾ ਰਿਸ਼ਤਾ, ਕਾਗਜ਼ ਕਲਮ ਕਿਤਾਬ ਦਾ ਰਿਸ਼ਤਾ, ਜੀਕੂ ਕਿਸੇ ਖਿਤਾਬ ਦਾ ਰਿਸ਼ਤਾ, ਬਸ ਤਿੰਨ ਤੱਕ ਗਿਣਤੀ ਆਉਂਦੀ ਹੈ, ਇਹੋ ਮੇਰੇ ਹਿਸਾਬ ਦਾ ਰਿਸ਼ਤਾ। ਥੈਂਕ ਯੂ ਵੈਰੀ ਮਚ।